ਜਿੰਨਾ ਚਿਰ ਰਾਜ ਕਰੇਗਾ ਖਾਲਸਾ ਦਾ ਕਨਸੈਪਟ ਜਿੰਦਾ ਹੈ, ਉਹਨਾਂ ਚਿਰ ਸਿੱਖ ਨੂੰ ਕੋਈ ਗੁਲਾਮ ਨਹੀਂ ਕਰ ਸਕਦਾ। ਇਹ ਕੌਮ ਕਿਸੇ ਬੰਦੇ ਦੀ ਬਣਾਈ ਹੋਈ ਥੋੜੀ ਹੈ, ਇਹ ਕਲਗੀਆਂ ਵਾਲੇ ਦੀ ਕੌਮ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੌਮ ਹੈ। ਇਹਨੂੰ ਕੋਈ ਬੰਦਾ ਨਹੀਂ ਮਾਰ ਸਕਦਾ। ਜਿੱਥੇ 5 ਬੰਦੇ ਇਕੱਠੇ ਹੋਣ ਦੀ ਮਨਾਹੀ ਸੀ, ਉੱਥੇ ਥਾਵਾਂ ਤੇ ਨਗਰ ਕੀਰਤਨ ਕਰਕੇ ਮਹਾਪੁਰਸ਼ਾਂ ਨੇ ਇੱਕ ਨਗਰ ਕੀਰਤਨ ਕਈ ਮੀਲ ਦਾ ਕੱਢਿਆ। 36 ਨਗਰ ਕੀਰਤਨ ਪੂਰੇ ਪੰਜਾਬ ਦੇ ਵਿੱਚ ਕੋਨੇ ਤੋਂ ਸੰਗਤਾਂ ਨੇ ਜਾਗਰੂਕ ਕੀਤਾ। ਔਰ ਇਟ ਵਾਜ਼ ਅ ਡਾਇਰੈਕਟ ਚੈਲੰਜ ਟੂ ਇੰਦਰਾ ਗਾਂਧੀ ਕਿ ਤੇਰੇ ਫਰਮਾਨ ਸਿੱਖਾਂ ਤੇ ਨਹੀਂ ਚੱਲਣੇ। ਪਹਿਲਾਂ ਪੰਜਾਬ 'ਚ ਲਲਕਾਰਿਆ ਇੰਦਰਾ ਗਾਂਧੀ ਨੂੰ, ਫਿਰ ਕਿਹਾ ਵੀ ਤੇਰੇ ਘਰੇ ਆਵਾਂਗੇ। ਤੂੰ ਕਹਿੰਦੀ 5 ਬੰਦੇ ਨਹੀਂ ਇਕੱਠੇ ਹੋਣ ਦੇਣੇ, ਪੂਰੀ ਖਾਲਸਾਈ ਜਾਹੋ ਜਲਾਲ ਦੇ ਨਾਲ ਆਵਾਂਗੇ ਔਰ ਤੇਰੇ ਘਰ ਆਵਾਂਗੇ, ਫਿਰ ਦੇਖਦੇ ਆ ਤੂੰ ਕਿਵੇਂ ਰੋਕਦੀ ਹੈ। ਸੰਤਾਂ ਨੇ ਫਿਰ ਮਾਈਕ ਫੜ ਲਿਆ, ਕਹਿੰਦੇ ਬੀਬੀ ਬਹਿ ਜਾ, ਹੁਣ ਸੁਣ ਕੇ ਜਾਈ, ਤੂੰ ਤਾਂ ਸੁਣਾ ਲਈ ਆ। ਤੁਸੀਂ ਕਹਿੰਦੇ ਹੋ ਦਿੱਲੀ ਦਾ ਤਖਤ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਨਤਮਸਤਕ ਹੋਣ ਆਇਆ, ਤੇ ਬੀਬੀ ਜੀ ਇਹ ਦਿੱਲੀ ਦਾ ਤਖਤ ਦੇਣ ਕਿਹਦੀ ਹੈ? ਜੇ ਗੁਰੂ ਤੇਗ ਬਹਾਦਰ ਸਾਹਿਬ ਆਪਣਾ ਸੀਸ ਭੇਟ ਨਾ ਕਰਦੇ ਤਾਂ ਅੱਜ ਤੁਸੀਂ ਬੁਰਕੇ ਵਿੱਚ ਆਉਣਾ ਸੀ, ਤੁਸੀਂ ਮੁਸਲਮਾਨ ਹੋਣਾ ਸੀ, ਹਿੰਦੂ ਬਚਨੇ ਨਹੀਂ ਸੀ। ਸੋ ਤੁਹਾਨੂੰ ਰਿਣੀ ਹੋਣਾ ਚਾਹੀਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਦੌਲਤ ਤੁਹਾਡਾ ਇਹ ਤਖਤ ਤਾਜ। ਤੁਹਾਡੇ ਸਰੀਰ ਤੇ ਜਿੰਨੇ ਰੋਮ ਨੇ, ਤੁਸੀਂ ਓਨੀ ਵਾਰ ਵੀ ਆਪਣਾ ਸੀਸ ਕੱਟ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਭੇਟ ਕਰ ਦੇਵੋ, ਤਾਂ ਵੀ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਦੇਣਾ ਨਹੀਂ ਦੇ ਸਕਦੇ। ਅਸਲ 'ਚ ਉੱਥੋਂ ਹੀ ਜੂਨ 1984 ਦਾ ਮੁੱਢ ਵੱਜ ਗਿਆ ਸੀ। ਇਹ ਗੱਲ ਨਹੀਂ ਹੈ ਕਿ ਸੰਤ ਜਰਨੈਲ ਸਿੰਘ ਨੂੰ ਜਾਂ ਭਾਈ ਅਮਰੀਕ ਸਿੰਘ ਨੂੰ ਜਾਂ ਬਾਬਾ ਠਾਰਾ ਸਿੰਘ ਨੂੰ ਇਹ ਪਤਾ ਨਹੀਂ ਸੀ ਕਿ ਸਾਡੇ ਤੇ ਹਮਲਾ ਹੋਣਾ। ਉਹਨਾਂ ਨੂੰ ਪਤਾ ਸੀ ਔਰ ਉਹ ਤਿਆਰ ਬੈਠੇ ਸੀ। ਐਂਡ ਦੇ ਵੇਟ ਫॉर द ਡੇ ਕਿ ਸਰਕਾਰ ਹਮਲਾ ਕਰੇ ਤੇ ਅਸੀਂ ਸ਼ਹਾਦਤਾਂ ਪਾਈਏ। ਪਰ ਹੁਣ ਸਰਕਾਰ ਨੂੰ ਇਹ ਕੀ ਪਤਾ ਸੀਗਾ ਕਿ ਅੱਗੇ ਜਿਹੜੇ ਸਿੱਖ ਬੈਠੇ ਆ ਉਹ ਤਾਂ ਪਹਿਲਾਂ ਹੀ ਮਰਨ ਨੂੰ ਤਿਆਰ ਬੈਠੇ ਨੇ। ਉਹ ਮਰਨ ਤੋਂ ਨਹੀਂ ਡਰਦੇ ਹਨ। ਉਹਨਾਂ ਨੂੰ ਤਾਂ ਚਾਅ ਚੜਿਆ ਸੀ ਕਿ ਉਹਨਾਂ ਦਿਨਾਂ ਵਿੱਚ ਜਦੋਂ ਪਤਾ ਲੱਗ ਗਿਆ ਨਾ ਵੀ ਹੁਣ ਹਮਲਾ ਹੋ ਗਿਆ ਤੇ ਕੰਮ ਹੋ ਗਿਆ ਸ਼ੁਰੂ, ਸਿੰਘਾਂ ਨੇ ਆਪਣੇ ਨਵੇਂ ਚੋਲੇ ਕੱਢ ਕੇ ਪਾਏ। ਇੰਨਾ ਜਜ਼ਬਾ, ਇੰਨਾ ਚਾਅ, ਇੰਨਾ ਜਾਹੋ ਜਲਾਲ। ਉਦੋਂ ਐ ਲੱਗਦਾ ਸੀਗਾ ਕਿ ਕੋਈ ਕਲਾ ਵਰਤ ਰਹੀ ਹੈ ਪ੍ਰਕਰਮਾਂ ਦੇ ਵਿੱਚ, ਤੇ ਸਾਖਸ਼ਾਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਮਕੌਰ ਦੀ ਗੜੀ ਦਾ ਸੀਨ ਦੁਹਰਾ ਰਹੇ ਆ। ਵਾਕਈ ਐਵੇਂ ਲੱਗਦਾ ਸੀ। ਸੰਤ ਕਹਿੰਦੇ ਪਹਿਲੇ ਮੁਖੀ ਬਾਬਾ ਦੀਪ ਸਿੰਘ ਜੀ ਨੇ ਸ਼ਹਾਦਤ ਪਾਈ ਇਸ ਸਥਾਨ ਦੀ ਮਰਜ਼ਾਦਾ ਨੂੰ ਕਾਇਮ ਰੱਖਣ ਵਾਸਤੇ, ਤੇ ਮੈਂ ਵੀ ਉਸੇ ਗੱਦੀ ਦਾ 14ਵੇਂ ਮੁਖੀ ਵਜੋਂ ਬੈਠਾ, ਤੇ ਮੇਰਾ ਵੀ ਹੁਣ ਸਮਾਂ ਸ਼ਹਾਦਤ ਪਾਉਣ ਦਾ। ਮੈਂ ਬਾਹਰ ਨਹੀਂ ਜਾਣਾ। ਮੇਰੇ ਪਿਤਾ ਜੀ ਨੇ ਵੀ ਹੱਥ ਜੋੜ ਕੇ ਕਿਹਾ, ਮਹਾਂਪੁਰਸ਼ੋ ਮੈਂ ਬਾਹਰ ਜਾ ਕੇ ਮੈਂ ਕੀ ਖਵਾਉਂਗਾ ਕਿ ਸੰਤ ਕਰਤਾਰ ਸਿੰਘ ਦਾ ਪੁੱਤ ਸ਼ਹੀਦੀ ਛੱਡ ਕੇ ਬਾਹਰ ਆ ਗਿਆ। ਹੁਣ ਤਾਂ ਜਿਹੜਾ ਵਾਅਦਾ ਕੀਤਾ ਸੀ ਨਾਲ ਨਿਭੰਦਾ। ਜੇ ਸਾਰੀ ਉਮਰ ਇੱਥੇ ਇਕੱਠੇ ਰਹੇ ਹਾਂ ਤਾਂ ਵੀ ਇਕੱਠੇ ਰਵਾਂਗੇ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਹੈ, ਤੇ ਅਰਦਾਸ ਕੀ ਕੀਤੀ? ਸੱਚੇ ਪਾਤਸ਼ਾਹ ਸ਼ਹੀਦ ਹੋਣ ਲੱਗੇ ਆ, ਕਿਰਪਾ ਕਰਿਓ ਸ਼ਹਾਦਤ ਦਾ, ਪਰ ਅਸੀਂ ਮੁਕਤੀ ਨਹੀਂ ਚਾਹੁੰਦੇ। ਕਿਰਪਾ ਕਰਿਓ ਅਸੀਂ ਵਾਰ-ਵਾਰ ਜਨਮ ਲਈਏ ਇਸ ਧਰਤੀ ਤੇ ਜਿੰਨਾ ਚਿਰ ਕੌਮ ਦਾ ਘਰ ਨਹੀਂ ਬਣ ਜਾਂਦਾ ਵਾਰ-ਵਾਰ ਸ਼ਹਾਦਤਾਂ ਪਾਈਏ। ਤੁਹਾਡੇ ਲਈ ਸ਼ਹਾਦਤਾਂ ਦਿੱਤੀਆਂ, ਸਾਡੇ ਲਈ ਪਰਿਵਾਰ ਉਹਨਾਂ ਲਈ ਪ੍ਰਮੁੱਖ ਨਹੀਂ ਸੀ, ਉਹ ਰਿਸ਼ਤਿਆਂ 'ਚ ਬੰਨੇ ਹੋਏ ਨਹੀਂ ਸੀ, ਉਹ ਸਾਰੀ ਕੌਮ ਦੇ ਸੀ। ਉਹ ਜਿੰਨੇ ਮੇਰੇ ਆ ਉਹਨੇ ਤੁਹਾਡੇ ਵੀ ਸੀ, ਤੇ ਉਹ ਇਹੀ ਐਕਸਪੈਕਟ ਕਰਦੇ ਸੀ ਵੀ ਸਾਡੇ ਜਾਣ ਤੋਂ ਬਾਅਦ ਸਾਡੀ ਕੌਮ ਜਾਗ ਜਾਵੇ, ਸਾਡੀ ਕੌਮ ਦਾ ਘਰ ਬਣੇ, ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆ ਇਹ ਗੁਰਮਤ ਦੀ ਧਾਰਨੀ ਹੋਵੇ। ਹੁਣ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਹੈ, ਤੇ ਤੁਸੀਂ ਸਾਰੇ ਉਹਨਾਂ ਦੇ ਸਾਹਿਬਜ਼ਾਦੇ ਹੋ, ਉਹਨਾਂ ਦੇ ਬੱਚੇ ਹੋ। ਅਸੀਂ ਉਦੋਂ ਮਰਾਂਗੇ ਜਦੋਂ ਅਸੀਂ ਆਪਣਾ ਨਿਆਰਾਪਣ ਖਤਮ ਕਰ ਲਿਆ, ਜਦੋਂ ਅਸੀਂ ਆਇਡੈਂਟੀਟੀ ਆਪਣੀ ਖਤਮ ਕਰ ਲਈ, ਆਪਣੀ ਭਾਸ਼ਾ ਛੱਡਿਆ, ਆਪਣਾ ਇਤਿਹਾਸ ਨਹੀਂ ਪੜ੍ਹਿਆ, ਆਪਣੇ ਬੱਚਿਆਂ ਨੂੰ ਨਾਲ ਗੁਰਮਤ ਦੇ ਪੰਧ ਹੀ ਨਹੀਂ ਬਣਾਇਆ, ਸੰਗਤ ਨਹੀਂ ਕੀਤੀ, ਆਪਣੇ ਇਤਿਹਾਸ ਤੋਂ, ਆਪਣੇ ਸਿਧਾਂਤਾਂ ਤੋਂ, ਆਪਣੇ ਸ਼ਹੀਦਾਂ ਤੋਂ, ਆਪਣੇ ਆਗੂਆਂ ਤੋਂ ਬੇਮੁਖ ਹੋ ਕੇ ਦੁਬਦਾ ਵਿੱਚ ਪੈ ਕੇ ਆਪਸੀ ਭਰਾ ਮਾਰੂ ਜੰਗ ਵਿੱਚ ਪੈ ਗਏ ਨਾ, ਫਿਰ ਅਸੀਂ ਖਤਮ ਹੋਵਾਂਗੇ। ਤੁਹਾਡੇ ਐਕਸਪੀਰੀਅੰਸ 84 ਦੇ ਵਿੱਚ ਕਿਵੇਂ ਸੀਗਾ, ਜਿੱਥੇ ਤੱਕ ਤੁਹਾਨੂੰ ਯਾਦ ਆ? ਜਾਂ ਅਸਲ 'ਚ ਜਿਹੜੀ ਜੂਨ 1984 ਦੀ ਗੱਲ ਹੈ ਨਾ, ਇਹ ਕਾਫੀ ਸਾਲ ਪਹਿਲਾਂ ਸ਼ੁਰੂ ਹੁੰਦੀ ਹੈ। 84 ਦੀ ਗੱਲ 84 ਤੋਂ ਸ਼ੁਰੂ ਕਰਕੇ ਆਪਾਂ 6 ਜੂਨ ਤੇ ਖਤਮ ਨਹੀਂ ਕਰ ਸਕਦੇ। ਸੋ ਮੈਂ ਥੋੜਾ ਜਿਹਾ ਪਿੱਛੋਂ ਜੂਨ 1984 ਜਿਹੜਾ ਬਲੂ ਸਟਾਰ ਆਪਰੇਸ਼ਨ ਹੈ, ਉਹ ਕੋਈ ਮਹੀਨਾ, 15 ਦਿਨ, 10 ਦਿਨ ਦੀ ਗੱਲ ਨਹੀਂ ਸੀ। ਹੁੰਦਾ ਤਾਂ ਉਹੀ ਹੈ ਜੋ ਅਕਾਲ ਪੁਰਖ ਵਾਹਿਗੁਰੂ ਨੇ ਪਹਿਲਾਂ ਹੀ ਤੈਅ ਕੀਤਾ ਹੁੰਦਾ। ਪਰ ਜੂਨ 1984 ਦਾ ਜਿਹੜਾ ਘੱਲੂ ਘਰ ਹੈ, ਇਹਦੀਆਂ ਮਲਟੀ ਲੇਅਰਡ ਫੈਕਟਰਸ ਸੀਗੇ ਜਿਹੜੇ ਪਿੱਛੇ ਕੰਮ ਕੀਤੇ। ਅਖੀਰ ਤੇ ਜਿਹੜੀ ਇਹ ਸਟੇਟ ਗਵਰਨਮੈਂਟ ਦੇ ਨਾਲ ਜੰਗ ਹੋਈ ਸਿੰਘਾਂ ਦੀ ਮੁੱਠੀ ਭਰ, ਇਹ ਬੜੀ ਪਲੈਨਡ ਵੇ ਦੇ ਨਾਲ ਗਵਰਨਮੈਂਟ ਨੇ ਕੀਤਾ ਸੀ। ਇਹਦੀ ਬੜੇ ਪਹਿਲਾਂ ਤੋਂ ਤਿਆਰੀ ਚੱਲ ਰਹੀ ਸੀ।
ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਤਾਬਦੀ ਦਿਵਸ 70s ਦੇ ਵਿੱਚ ਇੰਡੀਅਨ ਗਵਰਨਮੈਂਟ, ਇੰਦਰਾ ਗਾਂਧੀ ਪ੍ਰਾਈਮ ਮਿਨਿਸਟਰ ਸੀ ਇੰਡੀਆ ਦੀ, ਉਹਨੇ ਐਮਰਜੈਂਸੀ ਲਾਤੀ ਸੀ ਸਾਰੀ ਕੰਟਰੀ ਵਿੱਚ, ਇੰਡੀਆ ਵਿੱਚ। ਸ਼ੀ ਅਨਾਊਂਸਡ ਐਮਰਜੈਂਸੀ। ਐਮਰਜੈਂਸੀ ਤੋਂ ਭਾਵ ਇਹ ਹੈ ਕਿ ਪੂਰੀ ਕੰਟਰੀ ਵਿੱਚ ਕਿਤੇ ਵੀ ਸਟੇਟ ਲੈਵਲ ਦਾ ਰਾਜ ਨਹੀਂ ਰਹਿੰਦਾ, ਸਿੱਧਾ ਸੈਂਟਰ ਗਵਰਨਮੈਂਟ ਦੇ ਅੰਡਰ ਸਾਰੇ ਰਾਜ ਆ ਜਾਂਦੇ। ਕੋਈ ਵੀ ਜਿਹੜੀ ਲੋਕਲ ਗਵਰਨਮੈਂਟਸ ਉਹ ਸਾਰੀਆਂ ਖਤਮ ਹੋ ਜਾਂਦੀਆਂ, ਉਹਨਾਂ ਦੀ ਪਾਵਰ ਫਿਨਿਸ਼ ਹੋ ਜਾਂਦੀ ਹੈ। ਦੇਸ਼ ਦੇ ਕਿਸੇ ਵੀ ਕੋਨੇ 'ਤੇ ਕਿਤੇ ਵੀ 5 ਬੰਦੇ ਵੀ ਖੜੇ ਹੋ ਕੇ ਕੋਈ ਡਿਸਕਸ ਨਹੀਂ ਕਰ ਸਕਦੇ, ਕੋਈ ਆਪਣੀ ਗੱਲ ਨਹੀਂ ਕਰ ਸਕਦੇ, ਕੋਈ ਪ੍ਰੋਗਰਾਮ ਨਹੀਂ ਉਲੀਕ ਸਕਦੇ, ਕੋਈ ਡਿਸਕਸ਼ਨ ਨਹੀਂ ਕਰ ਸਕਦੇ। all type of media was totally banned by Indira Gandhi government at that time in 70s ਦੀ ਇਹ ਗੱਲ ਹੈ। all type of media means print media, social media, audio aids, ਜਿਹੜੀਆਂ radio transmitters, everything was banned because she was a very arrogant lady। ਤਾਂ ਉਹਨੇ ਬੜੀ ਸਖਤੀ ਨਾਲ ਇੱਕ ਕਾਨੂੰਨ ਦੇਸ਼ ਦੇ ਵਿੱਚ ਐਮਰਜੈਂਸੀ ਲਾਗੂ ਕੀਤੀ ਸੀ। ਪਰ ਪੰਥ ਕਿਉਂਕਿ ਬਾਜਾਂ ਵਾਲੇ ਦਾ, ਇਹ ਕਿਸੇ ਦਾ ਦਬਾਇਆ ਰਹਿ ਨਹੀਂ ਸਕਦਾ। ਉਹਨਾਂ ਦਿਨਾਂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਸ਼ਤਾਬਦੀ, ਜਿਹੜੀ ਜੋਤੀ ਜੋਤ ਦੀ ਸ਼ਹੀਦੀ ਸ਼ਤਾਬਦੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਆਈ। ਇੰਦਰਾ ਗਾਂਧੀ ਨੇ ਕੀ ਕੀਤਾ ਕਿ ਜਿੰਨੀ ਪੰਜਾਬ ਦੀ ਲੀਡਰਸ਼ਿਪ ਸੀ, ਸਿੱਖ ਲੀਡਰਸ਼ਿਪ ਜਾਂ ਦੂਸਰੀ ਲੀਡਰਸ਼ਿਪ, ਸਾਰੀ ਸਰਕਾਰ ਭੰਗ ਕਰਕੇ ਜੇਲ੍ਹਾਂ ਵਿੱਚ ਸੁੱਟ ਦਿੱਤੀ ਸਾਰੀ ਲੀਡਰਸ਼ਿਪ। ਉਸ ਟਾਈਮ 'ਤੇ ਦਮਦਮੀ ਟਕਸਾਲ ਦੇ ਮੁਖੀ ਮੇਰੇ ਸਤਿਕਾਰਯੋਗ ਦਾਦਾ ਜੀ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਸੀ, 13ਵੇਂ ਮੁਖੀ ਦਮਦਮੀ ਟਕਸਾਲ ਦੇ। ਇੰਦਰਾ ਗਾਂਧੀ ਚਾਹੁੰਦੀ ਸੀ ਵੀ ਜੇ ਮੈਂ ਕਹਿ ਦੇਵਾਂ ਵੀ ਖੜੇ ਹੋ ਜਾਓ, ਉਸ 'ਤੇ ਸਾਰਾ ਦੇਸ਼ ਚੁੱਪਚਾਪ ਗੂੰਗਾ ਬਹਿਰਾ ਹੋ ਕੇ ਖੜਾ ਹੋ ਜੇ। ਜੇ ਮੈਂ ਕਹਾਂ ਬੈਠੋ ਤਾਂ ਉਹ ਬੈਠ ਜੇ। ਜਿਵੇਂ ਗੁਲਾਮਾਂ ਨਾਲ ਵਿਹਾਰ ਕਰੀਦਾ, ਐਵੇਂ ਉਹ ਸੋਚਦੀ ਸੀ ਵੀ ਇਸ ਤਰ੍ਹਾਂ ਦੀ ਮੇਰਾ ਹੁਕਮ ਚੱਲੇ। ਪਰ ਬਾਬਾ ਦੀਪ ਸਿੰਘ ਦੀ ਟਕਸਾਲ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੌਮ ਹੈ, ਇਹ ਕਿਸੇ ਦੀ ਗੁਲਾਮ ਕਿਵੇਂ ਰਹਿ ਸਕਦੀ ਹੈ? ਤਾਂ ਗੁਲਾਮੀਆਂ ਤੜਾਉਣ ਵਾਲੀ ਹੈ, ਲੋਕਾਂ ਨੂੰ ਆਜ਼ਾਦ ਕਰਾਉਣ ਵਾਲੀ ਸੀ। ਤਾਂ ਉਸ ਸਮੇਂ 'ਤੇ ਕੀ ਹੋਇਆ ਕਿ ਸੰਤਾਂ ਨੇ ਇੱਕ ਪ੍ਰੋਗਰਾਮ ਉਲੀਕਿਆ ਸਾਰੇ ਪੰਜਾਬ ਵਿੱਚ, ਸਾਰੇ ਹਿੰਦੁਸਤਾਨ ਦੇ ਵਿੱਚ, ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਤਾਬਦੀ ਜਿਹੜੀ ਹੈ ਉਹ ਬੜੀ ਧੂਮ-ਧਾਮ ਨਾਲ, ਬੜੀ ਸ਼ਰਧਾ ਭਾਵਨਾ ਨਾਲ, ਪੂਰੇ ਪੰਥਕ ਜਾਹੋ ਜਲਾਲ ਨਾਲ ਮਨਾਈ ਜਾਏਗੀ। ਹੁਣ ਇੱਕ ਬੰਨੇ ਦੇਸ਼ ਦੀ ਪ੍ਰਾਈਮ ਮਿਨਿਸਟਰ ਦਾ ਹੁਕਮ ਹੈ ਵੀ 5 ਬੰਦੇ ਵੀ ਇਕੱਠੇ ਨਹੀਂ ਹੋ ਸਕਦੇ, ਤੇ ਦੂਸਰੇ ਬੰਨੇ ਮਹਾਂਪੁਰਸ਼ਾਂ ਨੇ ਕਹਿ ਦਿੱਤਾ ਵੀ ਪੂਰੇ ਜਾਹੋ ਜਲਾਲ ਦੇ ਨਾਲ, ਖਾਲਸਾਈ ਜਾਹੋ ਜਲਾਲ ਨਾਲ ਜਿਹੜੀ ਹੈ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਤਾਬਦੀ ਮਨਾਈ ਜਾਊਗੀ। ਪਰ ਮਹਾਂਪੁਰਸ਼ ਤਾਂ ਨੇ ਧੜਕ ਸੀ ਆਪਣੇ ਬਚਨਾਂ ਦੇ, ਸੂਰਬੀਰ ਬਚਨ ਕੇ ਬਲੀ। ਉਹਨਾਂ ਨੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਲਈ ਨਗਰ ਕੀਰਤਨ ਆਰੰਭ ਕਰ ਦਿੱਤੇ। ਐਂਡ ਯੂ ਕੈਂਟ ਇਮੈਜਿਨ, ਤੁਸੀਂ ਸ਼ਾਇਦ ਪੜ੍ਹਿਆ ਹੋਣਾ, ਜਿੱਥੇ 5 ਬੰਦੇ ਇਕੱਠੇ ਹੋਣ ਦੀ ਮਨਾਹੀ ਸੀ, ਉੱਥੇ ਥਾਵਾਂ ਤੇ ਨਗਰ ਕੀਰਤਨ ਕਰਕੇ ਮਹਾਂਪੁਰਸ਼ਾਂ ਨੇ ਆਲਮੋਸਟ ਸਾਰੇ ਪੰਜਾਬ ਤੇ ਨਾਲ ਲੱਗਦੀਆਂ ਸਟੇਟਾਂ ਨੂੰ ਕਵਰ ਕਰਕੇ ਇੱਕ ਨਗਰ ਕੀਰਤਨ ਕਈ ਮੀਲ ਦਾ ਕੱਢਿਆ। ਧੱਜੀਆਂ ਉਡਾ ਦਿੱਤੀਆਂ ਐਮਰਜੈਂਸੀ ਦੀਆਂ, ਇੰਦਰਾ ਗਾਂਧੀ ਦੇ ਉਸ ਜਿਹੜੇ ਫਰਮਾਨ ਦੀਆਂ, ਜਿਹੜਾ ਉਹਨੇ ਕਿਹਾ ਸੀਗਾ ਕਿ ਵੀ ਐਮਰਜੈਂਸੀ ਟੋਟਲੀ ਬੈਂਡ ਐਵਰੀਥਿੰਗ। ਮਹਾਂਪੁਰਸ਼ਾਂ ਨੇ ਰਾਤ ਦਿਨ 14 ਘੰਟੇ ਖੜ ਕੇ ਗੁਰੂ ਸਾਹਿਬ ਦੀ ਤਾਬਿਆ ਮਹਾਂਪੁਰਸ਼ਾਂ ਨੇ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੀਵਨੀ ਦਾ, ਸ਼ਤਾਬਦੀ ਦਾ ਸੰਗਤਾਂ ਨੂੰ ਜਾਣਕਾਰੀ ਦਿੱਤੀ। ਔਰ ਜਿਹੜਾ ਐਮਰਜੈਂਸੀ ਦੇ ਖਿਲਾਫ ਜਿਹੜਾ ਇਹ ਸ਼ਾਹੀ ਫਰਮਾਨ ਸੀ, ਇਹਦੀ ਡਟ ਕੇ ਸ਼ਰੇਆਮ ਵਿਰੋਧਤਾ ਕੀਤੀ ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਭਿੰਡਰਾਂਵਾਲਿਆਂ ਨੇ। ਜਦੋਂ 36 ਨਗਰ ਕੀਰਤਨ ਪੂਰੇ ਪੰਜਾਬ ਦੇ ਵਿੱਚ, 1 ਨਹੀਂ 2 ਨਹੀਂ 3 ਨਹੀਂ, ਪੂਰੇ 36 ਨਗਰ ਕੀਰਤਨ ਕੱਢੇ, ਕੋਨੇ ਤੋਂ ਸੰਗਤਾਂ ਨੇ ਜਾਗਰੂਕ ਕੀਤਾ। ਤੇ ਫਿਰ ਜਦੋਂ 37ਵਾਂ ਨਗਰ ਕੀਰਤਨ ਸੀ, ਮਹਾਂਪੁਰਸ਼ਾਂ ਨੇ ਐਲਾਨ ਕੀਤਾ ਕਿ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਸ਼ਹੀਦੀ ਸਥਾਨ ਹੈ ਦਿੱਲੀ, ਜਿੱਥੇ ਮਹਾਰਾਜ ਦਾ ਸੀਸ ਧੜ ਨਾਲੋਂ ਅਲੱਗ ਕੀਤਾ ਸੀ, ਅਸੀਂ 37ਵਾਂ ਨਗਰ ਕੀਰਤਨ ਉੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਵਿੱਚ ਲੈ ਕੇ ਜਾਵਾਂਗੇ ਪੰਜਾਬ ਦੀ ਧਰਤੀ ਤੋਂ। ਪਹਿਲਾਂ ਪੰਜਾਬ 'ਚ ਲਲਕਾਰਿਆ ਇੰਦਰਾ ਗਾਂਧੀ ਨੂੰ, ਫਿਰ ਕਿਹਾ ਵੀ ਤੇਰੇ ਘਰੇ ਆਵਾਂਗੇ,
ਤੂੰ ਕਹਿੰਦੀ 5 ਬੰਦੇ ਨਹੀਂ ਇਕੱਠੇ ਹੋਣ ਦੇਣੇ। ਪੂਰੀ ਖਾਲਸਾਈ ਜਾਹੋ ਜਲਾਲ ਦੇ ਨਾਲ ਆਵਾਂਗੇ ਔਰ ਤੇਰੇ ਘਰ ਆਵਾਂਗੇ, ਫਿਰ ਦੇਖਦੇ ਆ ਤੂੰ ਕਿਵੇਂ ਰੋਕਦੀ ਹੈ। ਐਂਡ ਤੁਸੀਂ ਕਿਤੇ ਇਤਿਹਾਸ ਫਰੋਲੋ, ਜੇ ਕਿਤੇ ਉਸ ਨਗਰ ਕੀਰਤਨ ਦਾ ਲਿਖਿਆ ਹੋਵੇ, ਇੰਨਾ ਲੰਬਾ ਨਗਰ ਕੀਰਤਨ ਸੀ, ਉਹਦੀ ਲੈਂਥ ਇੰਨੀ ਲੰਬੀ ਸੀ ਕਿ ਇੱਕ ਸਿੱਖ ਖੜ ਕੇ ਇੱਕ ਥਾਂ ਤੋਂ ਦਰਸ਼ਨ ਕਰਦਾ ਸੀ, ਉਹਨੂੰ ਸ਼ਾਮ ਪੈ ਜਾਂਦੀ ਸੀ, ਦੂਜਾ ਸਿਰਾ ਨਹੀਂ ਸੀ ਆਉਂਦਾ ਨਗਰ ਕੀਰਤਨ ਦਾ। ਐਡੀ ਕਿੰਨੇ ਮੀਲ ਲੰਬਾ ਉਹ ਨਗਰ ਕੀਰਤਨ ਸੀ, ਜਿਹੜਾ ਪੰਜਾਬ ਦੀ ਧਰਤੀ ਤੋਂ ਤੁਰਿਆ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਤਾਬਦੀ ਮਨਾਉਣ ਦਿੱਲੀ। ਔਰ ਇਟ ਵਾਜ਼ ਅ ਡਾਇਰੈਕਟ ਚੈਲੰਜ ਟੂ ਇੰਦਰਾ ਗਾਂਧੀ ਕਿ ਤੇਰੇ ਫਰਮਾਨ ਸਿੱਖਾਂ ਤੇ ਨਹੀਂ ਚੱਲਣੇ, ਇਹ ਗਲਤ ਆ, ਇਟ ਇਜ਼ ਅਗੇਂਸਟ ਦਾ ਹਿਊਮਨ ਰਾਈਟਸ। ਰਸਤੇ ਦੇ ਵਿੱਚ ਜਦੋਂ ਪਤਾ ਲੱਗਿਆ ਕਿ ਇੰਨੀ ਲੰਬੀ ਨਗਰ ਕੀਰਤਨ, ਇੰਨਾ ਸੰਗਤਾਂ ਦਾ ਹੜ੍ਹ ਪੰਜਾਬ ਤੋਂ ਦਿੱਲੀ ਵੱਲ ਨੂੰ ਜਾ ਰਿਹਾ, ਤਾਂ ਪੰਜਾਬ ਦਾ ਮੁੱਖ ਮੰਤਰੀ ਆਪਣੇ ਨੰਬਰ ਬਣਾਉਣ ਲਈ ਉਸ ਸਮੇਂ ਦਾ ਹਾਥੀ ਦੀ ਸਵਾਰੀ ਕਰਕੇ ਨਗਰ ਕੀਰਤਨ ਦੇ ਨਾਲ ਅੱਗੇ ਆ ਕੇ ਰਲ ਗਿਆ। ਇਟ ਇਜ਼ ਅ ਫੈਕਟ। ਮੈਂ ਸੁਣਿਆ ਜਾਂ ਮੈਂ ਮਿਥਿਹਾਸ ਨਹੀਂ ਕਰ ਰਹੀ, ਇਟ ਇਜ਼ ਅ ਫੈਕਟ। ਗੱਲਾਂ ਜਿਹੜੀਆਂ ਨੇ ਔਨ ਰਿਕਾਰਡ। ਸੀਐਮ ਪੰਜਾਬ ਦਾ, ਚੀਫ ਮਿਨਿਸਟਰ ਸੋ ਕਾਲਡ, ਭਾਵੇਂ ਕਿ ਸ਼ਕਤੀਆਂ ਭੰਗੀ ਸੀ, ਪਰ ਸੀਐਮ ਤਾਂ ਸੀਐਮ ਹੀ ਹੁੰਦਾ, ਹਾਥੀ ਤੇ ਚੜ੍ਹ ਕੇ ਆਪਣੇ ਨੰਬਰ ਬਣਾਉਣ ਲਈ ਨਗਰ ਕੀਰਤਨ ਦੇ ਨਾਲ ਆ ਰਲਿਆ। ਮਹਾਂਪੁਰਸ਼ਾਂ ਨੂੰ ਅੱਗੇ ਕਿਸੇ ਨੇ ਦੱਸਤਾ, ਮਹਾਂਪੁਰਸ਼ ਸਾਰਾ ਮੈਨੇਜ ਕਰਦੇ ਸੀ, ਟੀਮਾਂ ਬਣਾਈਆਂ ਸੀ ਕਵੀਸ਼ਰਾਂ ਦੀਆਂ, ਢਾਡੀਆਂ ਦੀਆਂ, ਕੀਰਤਨ ਦੀਆਂ। ਜਿੱਥੇ ਜਿੱਥੇ ਪੜਾਅ ਹੁੰਦੇ ਸੀ ਰਸਤੇ ਵਿੱਚ, ਉਹ ਅੱਗੇ ਜਾ ਕੇ ਪਹਿਲਾਂ ਕੀਰਤਨ ਹੁੰਦਾ ਸੀ, ਫਿਰ ਢਾਡੀ ਵਾਰਾਂ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਵੀਸ਼ਰੀ ਸੰਗਤਾਂ ਨੂੰ ਇਤਿਹਾਸ ਤੋਂ ਜਾਣੂ ਕਰਾਉਂਦੀਆਂ ਸੀ। ਫਿਰ ਜਦੋਂ ਉੱਥੇ ਨਗਰ ਕੀਰਤਨ ਪਹੁੰਚਦਾ ਸੀ ਤਾਂ ਮਹਾਂਪੁਰਸ਼ ਜਾ ਕੇ ਜ਼ੋਰਦਾਰ ਸ਼ਬਦਾਂ ਦੇ ਵਿੱਚ ਸੰਗਤਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੰਦੇਸ਼ ਦੱਸਦੇ ਸੀ, ਉਹਨਾਂ ਦੇ ਜੀਵਨ ਦੀਆਂ ਕਥਾਵਾਂ, ਕਹਾਣੀਆਂ ਸੰਗਤਾਂ ਨੂੰ ਦੱਸਦੇ ਸੀ, ਇਤਿਹਾਸ ਬਾਰੇ ਜਾਣੂ ਕਰਾਉਂਦੇ ਸੀ। ਇਹ ਤਰੀਕਾ ਸੀ ਉਹਨਾਂ ਦਾ ਨਗਰ ਕੀਰਤਨ ਕੱਢਣ ਦਾ। ਔਰ ਉਸ ਫਿਰ ਬਾਅਦ ਵਿੱਚ ਨਗਰ ਕੀਰਤਨ ਤੋਂ ਬਾਅਦ 'ਚ ਫਿਰ ਉੱਥੇ ਅੰਮ੍ਰਿਤ ਸੰਚਾਰ ਹੁੰਦਾ ਸੀ। ਔਰ ਹਜ਼ਾਰਾਂ ਪੁਰਾਣੀ ਉਦੋਂ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਨੇ ਇੱਕ ਲਹਿਰ ਐਸੀ ਚਲਾਤੀ ਸੀ ਪੰਜਾਬ ਦੇ ਵਿੱਚ। ਕੇਵਲ 8 ਕੁ ਸਾਲ ਦਾ ਸਮਾਂ ਉਹਨਾਂ ਨੂੰ ਮਿਲਿਆ ਦਮਦਮੀ ਟਕਸਾਲ ਦੀ ਸੇਵਾ ਦਾ। ਔਰ ਇੰਨੇ ਕੁ ਸਮੇਂ ਦੇ ਵਿੱਚ ਜਿਹੜਾ ਉਹਨਾਂ ਨੇ ਪਲੇਟਫਾਰਮ ਤਿਆਰ ਕੀਤਾ, ਉਹਦਾ ਰਿਜ਼ਲਟ ਜੂਨ 1984 ਵਿੱਚ ਨਿਕਲਿਆ। ਜਿਹੜਾ ਪਲੇਟਫਾਰਮ ਸੰਤਾਂ ਨੇ ਤਿਆਰ ਕਰ ਦਿੱਤਾ ਸੀ। ਜਦੋਂ ਸੀਐਮ ਨਗਰ ਕੀਰਤਨ ਦੇ ਵਿੱਚ ਆਪਣੇ ਆਪ ਬਿਨ ਬੁਲਾਏ ਆ ਗਿਆ ਤਾਂ ਸਿੰਘਾਂ ਨੇ ਜਾ ਕੇ ਦੱਸਤਾ, ਕਹਿੰਦੇ ਮਹਾਂਪੁਰਸ਼ੋ ਅੱਗੇ ਸੀਐਮ ਆ ਗਿਆ ਤੇ ਉਹ ਤਾਂ ਹਾਥੀ ਤੇ ਚੜਿਆ। ਮਹਾਂਪੁਰਸ਼ਾਂ ਦਾ ਚਿਹਰਾ ਲਾਲ ਹੋ ਗਿਆ, ਤੀਰ ਹੱਥ 'ਚ ਫੜਿਆ ਹੈ, ਪੂਰੀ ਭਬਕ ਹੁੰਦੀ ਸੀ ਸ਼ੇਰ ਵਾਲੀ। ਮਹਾਂਪੁਰਸ਼ ਆਪ ਗਏ, ਜਾ ਕੇ ਵੇਖਿਆ ਵੀ ਹਾਥੀ ਤੇ ਚੜਿਆ ਸੀਐਮ। ਉਹਨੇ ਅੱਗੋਂ ਹੱਥ ਜੋੜ ਕੇ ਫਤਿਹ ਬੁਲਾਉਣ, ਸਤਿ ਸ੍ਰੀ ਅਕਾਲ ਜਾਂ ਜੋ ਵੀ ਉਹਨੇ ਕਹਿਣ ਲਈ ਹੱਥ ਜੋੜੇ। ਉੱਪਰ ਮਹਾਂਪੁਰਸ਼ ਕਹਿੰਦੇ ਉੱਤਰ ਥੱਲੇ, ਤੈਨੂੰ ਕਿਹਨੇ ਚੜਾਇਆ ਹੱਥ ਤੇ, ਤੇਰੀ ਜੁਰਤ ਕਿੱਦਾਂ ਪਈ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਹੱਥ ਦੇ ਉੱਤੇ ਚੜਨ ਦੀ, ਥੱਲੇ ਉੱਤਰ। ਉਹ ਇੰਨਾ ਜ਼ਿਆਦਾ ਘਬਰਾ ਗਿਆ, ਇੰਨਾ ਡਰ ਗਿਆ, ਉਹ ਆਪਣੀ ਚੀਕਾ ਮਾਰੇ ਉੱਤੇ ਬੈਠਾ ਵੀ ਮੇਰਾ ਹਾਥੀ ਕਿਤੇ ਬਿਠਾ ਨਾ ਦਿਓ, ਨਹੀਂ ਤਾਂ ਮਹਾਂਪੁਰਸ਼ਾਂ ਨੇ ਮੈਨੂੰ ਤੀਰ ਮਾਰ ਮਾਰ ਕੇ ਮਾਰ ਦੇਣਾ। ਇੰਨੀ ਦਹਿਸ਼ਤ, ਇੰਨਾ ਉਹ ਡਰ ਗਿਆ। ਫਿਰ ਉਹਦੀ ਸਿਕਿਉਰਿਟੀ ਉਹਨੂੰ ਪਾਸੇ ਕੱਢ ਕੇ ਸੜਕ ਤੋਂ, ਨਗਰ ਕੀਰਤਨ ਤੋਂ ਪਰਾਂ ਲਿਜਾ ਕੇ ਖੇਤਾਂ ਖੂਤਾਂ 'ਚ ਲਿਜਾ ਕੇ ਹਾਥੀ ਥੱਲੇ ਬਿਠਾਇਆ, ਉਹਨੂੰ ਤਾਰਿਆ ਤਾਂ ਉਹਨੂੰ ਭਜਾ ਕੇ ਲੈ ਗਏ। ਇਸੇ ਤਰ੍ਹਾਂ ਚੱਲਦਾ ਚੱਲਦਾ ਨਗਰ ਕੀਰਤਨ ਜਦੋਂ ਦਿੱਲੀ ਦੀ ਜੂਹ ਵਿੱਚ ਪਹੁੰਚਿਆ, ਉਸ ਵੇਲੇ ਦਾ ਪ੍ਰੈਜ਼ੀਡੈਂਟ ਆਫ ਇੰਡੀਆ ਸੀ ਗਿਆਨੀ ਜੈਲ ਸਿੰਘ। ਉਹਨੂੰ ਜਦੋਂ ਪਤਾ ਲੱਗਿਆ ਕਿ ਸਿੱਖਾਂ ਦਾ ਨਗਰ ਕੀਰਤਨ ਇੰਨਾ ਵੱਡਾ ਕਾਫਲਾ, ਇਹਨਾਂ ਨੇ ਤਾਂ ਐਮਰਜੈਂਸੀ ਦੀਆਂ ਧੱਜੀਆਂ ਉਡਾ ਦਿੱਤੀਆਂ ਤੇ ਇਹ ਦਿੱਲੀ ਦੀ ਧਰਤੀ ਵੱਲ ਆ ਰਿਹਾ, ਉਹਨੇ ਕਿਹਾ ਮੈਂ ਵੀ ਨੰਬਰ ਬਣਾ ਲਾ, ਮੈਂ ਨਾ ਕਿਤੇ ਪਿੱਛੇ ਰਹਿ ਜਾ। ਉਹਨੇ ਮਹਾਂਪੁਰਸ਼ਾਂ ਨੂੰ ਸੁਨੇਹਾ ਭੇਜਿਆ ਕਿ ਦਿੱਲੀ ਤੋਂ ਅੱਗੇ ਨਗਰ ਕੀਰਤਨ ਦੀ ਅਗਵਾਈ ਮੈਂ ਕਰੂੰਗਾ, ਕਿਉਂਕਿ ਮੈਂ ਪ੍ਰੈਜ਼ੀਡੈਂਟ ਆਫ ਇੰਡੀਆ ਆ। ਮਹਾਂਪੁਰਸ਼ਾਂ ਨੂੰ ਆ ਕੇ ਜਦੋਂ ਉਹਦੇ ਅਹਿਲਕਾਰਾਂ ਨੇ, ਉਹਦੇ ਮਿਨਿਸਟਰਾਂ ਨੇ ਜਾਂ ਦੱਸਿਆ, ਜਿਹੜਾ ਵੀ ਸੁਨੇਹਾ ਲੈ ਕੇ ਆਇਆ, ਮਹਾਂਪੁਰਸ਼ ਕਹਿੰਦੇ ਵੀ ਮੇਰਾ ਜਾ ਕੇ ਉਹਨੂੰ ਸੁਨੇਹਾ ਦੇ ਦੀ ਵੀ ਨਗਰ ਕੀਰਤਨ ਦੀ ਅਗਵਾਈ ਪੰਥਕ ਰਵਾਇਤਾਂ ਅਨੁਸਾਰ ਕੇਵਲ ਤੇ ਕੇਵਲ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਕਰ ਸਕਦੇ ਆ, ਤੇ ਨਾਲ 5 ਪਿਆਰੇ। ਨਗਰ ਕੀਰਤਨ ਦੀ ਅਗਵਾਈ ਕੋਈ ਬੰਦਾ ਨਹੀਂ ਕਰ ਸਕਦਾ। ਜੇ ਤੂੰ ਨਗਰ ਕੀਰਤਨ ਵਿੱਚ ਸ਼ਾਮਲ ਹੋਣਾ ਚਾਹੁੰਦਾ ਤਾਂ ਬੰਦੇ ਦਾ ਪੁੱਤ ਬਣ ਕੇ ਜੋੜੇ ਲਾ ਕੇ ਮਗਰ ਲੱਗ ਜਾ। ਤੇ ਗਿਆਨੀ ਜੈਲ ਸਿੰਘ ਕੰਬ ਗਿਆ ਸੰਤਾਂ ਦਾ ਇਹ ਜਵਾਬ ਸੁਣ ਕੇ। ਫਿਰ ਜਦੋਂ ਦਿੱਲੀ ਵਿੱਚ ਜਾਣਾ ਸੀ ਤਾਂ ਰਾਮਲੀਲਾ ਗਰਾਊਂਡ ਸਭ ਤੋਂ ਵੱਡੀ ਗਰਾਊਂਡ ਹੈ, ਸਪੇਸ, ਇੰਨੀ ਸੰਗਤ ਆ ਰਹੀ ਸੀ। ਉਹ ਫਿਰ ਸਰਕਾਰ ਨੇ ਦਿੱਤੀ ਕਿ ਤੁਸੀਂ ਇੱਥੇ ਆਪਣੀ ਸ਼ਤਾਬਦੀ, ਇੱਥੇ ਆਪਣੇ ਸਮਾਗਮ ਕਰ ਸਕਦੇ ਹੋ। ਗਰਾਊਂਡ ਅਲਾਟ ਕਰ ਦਿੱਤੀ ਸਰਕਾਰ ਨੇ। ਉੱਥੇ ਮਹਾਂਪੁਰਸ਼ਾਂ ਨੇ ਜਿਹੜਾ ਸ਼ਤਾਬਦੀ ਦਿਹਾੜੇ ਜਿਹੜੇ ਉਹ ਸਾਰੇ ਮਨਾਏ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ।
ਜਿਸ ਦਿਨ ਸਮਾਗਮ ਚੱਲ ਰਹੇ ਸੀ ਅੰਤਮ, ਉਸ ਦਿਨ ਪ੍ਰਧਾਨ ਮੰਤਰੀ ਨੇ ਸੁਨੇਹਾ ਭੇਜਿਆ ਇੰਦਰਾ ਗਾਂਧੀ ਨੇ ਕਿ ਮੈਂ ਆਉਣਾ। ਜਦੋਂ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਚੱਲਦੇ ਸਮਾਗਮ ਵਿੱਚ ਆਈ ਤਾਂ ਮਹਾਂਪੁਰਸ਼ ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਭਿੰਡਰਾਂਵਾਲੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਬੈਠੇ ਚੌਰ ਸਾਹਿਬ ਦੀ ਸੇਵਾ ਕਰ ਰਹੇ ਸੀ। ਇੰਦਰਾ ਗਾਂਧੀ ਜਦੋਂ ਆਈ, ਆਪਣੀ ਕਾਲੀ ਸਾੜੀ ਇਹਨੇ ਪਹਿਨੀ ਹੋਈ ਸੀ, ਤਾਂ ਇਹਦੇ ਚਮਚੇ ਜਿਹੜੇ ਬੈਠੇ ਸੀਗੇ ਸਟੇਜ ਦੇ ਉੱਪਰ, ਉਹ ਇੰਦਰਾ ਗਾਂਧੀ ਦੇ ਸਵਾਗਤ ਵਿੱਚ ਉੱਠ ਕੇ ਖੜੇ ਹੋ ਗਏ, ਅੱਗੋਂ ਲੈਣ ਨੂੰ ਤੁਰ ਪਏ। ਮਹਾਂਪੁਰਸ਼ਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠਿਆਂ ਸਾਰਿਆਂ ਨੂੰ ਚੰਗੀ ਝਾੜ ਪਾਈ। ਸਣੇ ਗਿਆਨੀ ਜੈਲ ਸਿੰਘ ਰਾਸ਼ਟਰਪਤੀ ਤੇ ਜਿੰਨੇ ਵੀ ਮਿਨਿਸਟਰ ਉੱਥੇ ਬੈਠੇ ਸੀਗੇ, ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ, ਰਾਜ ਭਾਗ ਦੇਣ ਵਾਲੇ, ਕਈ ਪ੍ਰਾਈਮ ਮਿਨਿਸਟਰਾਂ ਦੇ ਮਾਲਕ, ਸਿਰਜਣਹਾਰ, ਰਾਜ ਭਾਗ ਗੁਰਗੱਦੀ ਦੇ ਮਾਲਕ, ਤੇ ਉਹਨਾਂ ਦੇ ਹੁੰਦਿਆਂ ਤੁਸੀਂ ਕਿਸੇ ਬੀਬੀ ਦੀ ਸ਼ਾਨ ਵਿੱਚ ਉੱਠ ਕੇ ਖੜੇ ਹੋ ਜਾਓ। ਲਾਹਨਤ ਆ ਤੁਹਾਨੂੰ ਇਹੋ ਜਿਹੇ ਸਿੱਖਾਂ ਨੂੰ। ਬੈਠਿਆਂ ਝਾੜ ਪਾਈ ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਨੇ। ਇੰਦਰਾ ਗਾਂਧੀ ਨੇ ਉਦੋਂ ਹੀ ਨੋਟ ਕਰ ਲਿਆ ਸੀ ਵੀ ਇੱਥੇ ਕੋਈ ਨਾ ਕੋਈ ਚਿੰਗ ਮੌਜੂਦ ਹੈ। ਉਸ ਤੋਂ ਬਾਅਦ ਵਿੱਚ 2-3 ਲੈਕਚਰ ਹੋਏ। ਉਹਨਾਂ ਨੇ ਖੂਬ ਬੀਬੀ ਦੀ ਤਾਰੀਫ ਕੀਤੀ, ਕਿਉਂਕਿ ਮੌਕੇ ਦੀ ਪ੍ਰਧਾਨ ਮੰਤਰੀ ਸੀ ਤਾਂ ਉਹਨਾਂ ਨੇ ਆਪਣੇ ਨੰਬਰ ਵੀ ਬਣਾਉਣੇ ਸੀ। ਇੱਥੋਂ ਤੱਕ ਵੀ ਕਈ ਲੀਡਰਾਂ ਨੇ ਕਹਿ ਦਿੱਤਾ ਕਿ ਅਸੀਂ ਇੰਦਰਾ ਗਾਂਧੀ ਦਾ ਇਸ ਸਟੇਜ ਤੇ ਪਹੁੰਚਣ ਤੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਤਾਬਦੀ ਤੇ ਪਹੁੰਚਣ ਤੇ ਸਵਾਗਤ ਕਰਦੇ ਹਾਂ, ਔਰ ਅਸੀਂ ਬੜੇ ਭਾਗਾਂ ਵਾਲੇ ਹਾਂ ਕਿ ਬੀਬੀ ਨੇ ਆਪਣਾ ਇੱਕ ਬੇਟਾ ਪੰਜਾਬ ਦੀ ਧਰਤੀ ਤੇ ਵਿਆਹਿਆ ਤੇ ਸਾਡੇ ਨਾਲ ਸਾਂਝ ਪਾਈ ਹੈ, ਔਰ ਅਸੀਂ ਇਹਨਾਂ ਦੇ ਬੜੇ ঋਣੀ ਆ। ਹੋਰ ਵੀ ਬੜੀਆਂ ਬੀਬੀ ਦੀਆਂ ਸਿਫਤਾਂ ਕੀਤੀਆਂ। ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਭਿੰਡਰਾਂਵਾਲਿਆਂ ਨੇ ਕਿਹਾ ਵੀ, ਇੰਦਰਾ ਗਾਂਧੀ ਵੀ ਬੋਲੀ ਕਿ ਮੈਂ ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਆਪਣਾ ਸੀਸ ਜਿਹੜਾ ਨਵਾਉਣ ਆਈ ਹੈ ਇੱਥੇ। ਦਿੱਲੀ ਦਾ ਤਖਤ ਅੱਜ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅੱਗੇ ਜਿਹੜਾ ਸਿਰ ਝੁਕਾਉਣ ਆਇਆ। ਸੰਤ ਕਰਤਾਰ ਸਿੰਘ ਜੀ ਨੇ ਫਿਰ ਕਿਹਾ ਵੀ ਮੈਨੂੰ ਇਸ ਤੋਂ ਅੱਗੇ ਮਾਈਕ ਮੈਨੂੰ ਫੜਾਓ ਜਰਾ। ਉਹਨਾਂ ਨੇ ਮਹਾਰਾਜ ਸਾਹਿਬ ਦੀ ਹਜ਼ੂਰੀ ਵਿੱਚ ਜਿਹੜੀ ਚੌਰ ਸਾਹਿਬ ਦੀ ਸੇਵਾ ਸੀ ਉਹ ਲਾਗੇ ਬੈਠੇ ਮਹਾਂਪੁਰਸ਼ਾਂ ਨੂੰ ਸੌਂਪ ਕੇ ਸੰਤਾਂ ਨੇ ਫਿਰ ਮਾਈਕ ਫੜ ਲਿਆ। ਕਹਿੰਦੇ ਬੀਬੀ ਬਹਿ ਜਾ, ਹੁਣ ਸੁਣ ਕੇ ਜਾਈ, ਤੂੰ ਤਾਂ ਸੁਣਾ ਲਈਆਂ। ਸੰਤ ਕਰਤਾਰ ਸਿੰਘ ਨੇ ਪਹਿਲਾਂ ਤਾਂ ਉਹਨਾਂ ਸਿੱਖਾਂ ਨੂੰ ਲਾਹਨਤ ਪਾਈ ਜਿਨ੍ਹਾਂ ਨੇ ਬੀਬੀ ਦਾ ਧੰਨਵਾਦ ਕੀਤਾ ਸੀ ਵੀ ਇਹਨਾਂ ਨੇ ਆਪਣਾ ਬੇਟਾ ਪੰਜਾਬ ਵਿਆਹਿਆ। ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਕਹਿਣ ਲੱਗੇ, ਇਹ ਤਾਂ ਮੁਗਲਾਂ ਵਾਲੀਆਂ ਗੱਲਾਂ ਨੇ, ਇਹ ਕੋਈ ਸਿੱਖਾਂ ਦੇ ਕੰਮ ਨਹੀਂ ਹਨ। ਕਿ ਪਹਿਲੇ ਸਮਿਆਂ ਦੇ ਵਿੱਚ ਜਿਹੜੇ ਰਾਜੇ ਸੀਗੇ ਉਹ ਮੁਗਲਾਂ ਨੂੰ ਆਪਣੀਆਂ ਬੇਟੀਆਂ ਦੇ ਆਨੰਦ ਕਾਰਜ ਕਰਕੇ, ਉਹਨਾਂ ਦੀਆਂ ਡੋਲੀਆਂ ਦੇ ਕੇ ਆਪਣੇ ਰਾਜ ਭਾਗ ਬਚਾਉਂਦੇ ਸੀ, ਜਿਹੜੇ ਪਹਿਲਾਂ ਰਜਵਾੜੇ ਹੁੰਦੇ ਸੀ ਪੰਜਾਬ ਦੇ ਵਿੱਚ। ਸਿੱਖਾਂ ਦਾ ਇਸ ਤਰ੍ਹਾਂ ਦਾ ਇਤਿਹਾਸ ਨਹੀਂ ਹੈ, ਨਾ ਕੋਈ ਸਿੱਖਾਂ ਦਾ ਇਸ ਤਰ੍ਹਾਂ ਦਾ ਸਿਧਾਂਤ ਹੈ। ਚੰਗਾ ਹੁੰਦਾ ਜੇ ਬੀਬੀ ਦੇ ਘਰ ਕੋਈ ਬੇਟੀ ਹੁੰਦੀ ਤੇ ਉਹ ਪੰਜਾਬ ਦੇ ਵਿੱਚ ਵਿਆਹੀ ਜਾਂਦੀ ਤਾਂ ਸਾਨੂੰ ਹੋਰ ਵੀ ਖੁਸ਼ੀ ਹੋਣੀ ਸੀ। ਦੂਸਰਾ ਉਹਨਾਂ ਨੇ ਕਿਹਾ ਬੀਬੀ ਨੂੰ ਕਿ ਤੁਸੀਂ ਕਹਿੰਦੇ ਹੋ ਦਿੱਲੀ ਦਾ ਤਖਤ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਨਤਮਸਤਕ ਹੋਣ ਆਇਆ, ਤੇ ਬੀਬੀ ਜੀ ਇਹ ਦਿੱਲੀ ਦਾ ਤਖਤ ਦੇਣ ਕਿਹਦੀ ਹੈ? ਜੇ ਗੁਰੂ ਤੇਗ ਬਹਾਦਰ ਸਾਹਿਬ ਆਪਣਾ ਸੀਸ ਭੇਟ ਨਾ ਕਰਦੇ ਤਾਂ ਅੱਜ ਤੁਸੀਂ ਬੁਰਕੇ ਵਿੱਚ ਆਉਣਾ ਸੀ, ਤੁਸੀਂ ਮੁਸਲਮਾਨ ਹੋਣਾ ਸੀ, ਹਿੰਦੂ ਬਚਨੇ ਨਹੀਂ ਸੀ। ਸੋ ਤੁਹਾਨੂੰ ऋणी ਹੋਣਾ ਚਾਹੀਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਦੌਲਤ ਤੁਹਾਡਾ ਇਹ ਤਖਤ ਤਾਜ ਆ। ਤੁਹਾਡੇ ਸਰੀਰ ਤੇ ਜਿੰਨੇ ਰੋਮ ਨੇ, ਤੁਸੀਂ ਓਨੀ ਵਾਰ ਵੀ ਆਪਣਾ ਸੀਸ ਕੱਟ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਭੇਟ ਕਰ ਦੇਵੋ ਤਾਂ ਵੀ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਦੇਣਾ ਨਹੀਂ ਦੇ ਸਕਦੇ। ਬੋਲੇ ਸੋ ਨਿਹਾਲ। ਸੋ ਇੰਦਰਾ ਗਾਂਧੀ ਤਾਂ ਸ਼ੀ ਵਾਜ਼ ਨਾਟ ਯੂਜ਼ਡ ਟੂ ਲਿਸਨ ਟੂ ਸੱਚ ਇੰਨੇ ਜ਼ਬਰਦਸਤ ਸ਼ਬਦ, ਉਹਨੂੰ ਉਹ ਤਾਂ ਸੁਣਨ ਦੀ ਆਦੀ ਨਹੀਂ ਸੀ। ਫਿਰ ਉਹਨੇ ਪੁੱਛਿਆ ਕਿ ਇਹ ਬਾਬਾ ਕੌਣ ਆ? ਫਿਰ ਉਹਦੇ ਕੰਨਾਂ ਵਿੱਚ ਪਿਆ ਭਿੰਡਰਨ ਵਾਲਾ। ਕਹਿੰਦੇ ਜੀ ਇਹ ਭਿੰਡਰਾਂਵਾਲਾ ਹੈ। ਅਸਲ 'ਚ ਉੱਥੋਂ ਹੀ ਜੂਨ 1984 ਦਾ ਮੁੱਢ ਵੱਜ ਗਿਆ ਸੀ, ਕਿਉਂਕਿ ਸਾਰਾ ਦੇਸ਼ ਜਿਸ ਪ੍ਰਾਈਮ ਮਿਨਿਸਟਰ ਦੇ ਅੱਗੇ ਝੁਕਦਾ ਹੋਵੇ ਤੇ ਇੰਨੇ ਲੱਖਾਂ ਦੀ ਸੰਗਤ ਬੈਠਿਆਂ ਐਮਰਜੈਂਸੀ ਦੀਆਂ ਧੱਜੀਆਂ ਉਡਾ ਕੇ ਸ਼ਰੇਆਮ ਸਪੀਕਰ ਤੇ ਕੋਈ ਉਹਨੂੰ ਚੈਲੰਜ ਕਰ ਦੇਵੇ, ਇਹ ਉਸ ਲੇਡੀ ਨੂੰ ਬਰਦਾਸ਼ਤ ਨਹੀਂ ਸੀ। ਉਹਨੇ ਗੰਢ ਬੰਨ੍ਹ ਲਈ ਸੀ ਕਿ ਹੁਣ ਸਿੱਖਾਂ ਦੇ ਨਾਲ ਜਿਹੜਾ ਮੈਨੂੰ
ਸਿੱਖਾਂ ਨੂੰ ਦੀ ਸ਼ਕਤੀ ਨੂੰ, ਇਹਨਾਂ ਦੇ ਮਨੋਬਲ ਨੂੰ ਐਸੀ ਸੱਟ ਮਾਰਨੀ ਹੈ, ਇਹਨਾਂ ਦਾ ਇੰਨਾ ਨੁਕਸਾਨ ਕਰਨਾ ਹੈ ਕਿ ਇਹਨਾਂ ਦੀਆਂ ਉਹਦੇ ਮੁਤਾਬਕ ਕਿ ਇਹਨਾਂ ਦੀਆਂ ਪੀੜ੍ਹੀਆਂ ਵੀ ਜਿਹੜੀਆਂ ਉਹ ਯਾਦ ਰੱਖਣਗੀਆਂ ਕਿ ਇੰਦਰਾ ਗਾਂਧੀ ਪ੍ਰਾਈਮ ਮਿਨਿਸਟਰ ਬਣੀ ਸੀ। ਸੋ ਇਹ ਇੱਕ ਬੈਕਗਰਾਊਂਡ ਸੀ ਜੂਨ 1984 ਬਲੂ ਸਟਾਰ ਆਪਰੇਸ਼ਨ ਦੀ, ਕਿ ਇੱਥੋਂ ਦਮਦਮੀ ਟਕਸਾਲ ਸੰਪਰਦਾ ਅੱਖਾਂ ਵਿੱਚ ਚੁਭਣ ਲੱਗ ਗਈ ਸੀ ਇੰਦਰਾ ਗਾਂਧੀ ਗਵਰਨਮੈਂਟ ਤੇ। ਮੈਨੂੰ ਲੱਗਦਾ ਤੁਸੀਂ ਇੰਨਾ ਕੁ ਐਕਸਪਲੇਨ ਕਰ ਦਿਓ, ਫਿਰ ਜ਼ਿਆਦਾ ਹੋ ਜਾਣਾ ਕੰਟੈਂਟ। ਸੌਰੀ, मैं पेपर मंगया सी, आया मैंने हम फोन च में लिखने लग गया। ਸੌਰੀ। मंगाया तो सीगा, कोई लिख नहीं लिया। फोन च लिख लिया, कोई नहीं, चलता ही आ। मैं पानी पहला पी ला, मेरा वैसे सर कंबा। ਸੌਰੀ। ਤੁਸੀਂ ਤਾਂ ਪੰਜਾਬੀ ਚ ਕਹਿ ਕੇ ਮੈਨੂੰ ਕਹਾ ਕਰ ਦਿੰਦਾ। So the question at the start of all that was, ਇਹ ਚ ਭਾਈ ਜਰਨੈਲ ਸਿੰਘ ਨੇ ਵੀ ਬੋਲਣਾ ਇਸ ਵਿਸ਼ੇ ਤੇ, ਸਵਾਲ ਦੋਨਾਂ ਨੂੰ ਸੀਗਾ। Sure. The question was, what were both of your experiences in 1984 around that? And then Benji started that 1984 starts a lot before the year of 1984 and continues after that. So what we're about to tell you is only to a certain point, which is going to continue yet. So this is probably part 1 of 10 at the moment. Anyway, June 1984, the events are not limited to just those 10 days or so. It is multi-layered as an issue, and the government planned it from a long time. The Shatabdi celebration of Sri Guru Tegh Bahadur Sahib's Shahidi. So the Shatabdi is usually when we have like 100-year celebration. So the one in 1975, I think there's a date. Any of you good at maths might work out what the date was. 300 years, yeah? Yeah, so that was the program that was going to happen that year. And in 1975, Indira Gandhi suspended the Constitution of India called a state of emergency. In the state of emergency, civil liberties were suspended and more than 5 people couldn't gather and congregate and talk. The media was all banned, print and radio. And as we know in our history, the Panth never stands quiet when repressed in such a way and takes action. And the Sikh nation of Sri Guru Gobind Singh always challenges repression, and that's what our history teaches us. So at that time, Sant Kartar Singh, as part of the program of the Shatabdi celebrations, would then go on to challenge this en masse. And regardless of the ban of not congregating more than 5 people, Sant Kartar Singh did 36 Nagar Kirtans across Punjab, which were miles long. And for 14 hours a day, they stood and did prachar in those Nagar Kirtans at different points where they used to stop as well. It was all completely against the state of emergency. And the 37th Nagar Kirtan, so 36 in Punjab, and the 37th one to finalise the celebrations, to end the celebrations, was also in Delhi. So that's where Sri Guru Tegh Bahadur gave their Shahidi as well. And the final Nagar Kirtan, Benji saying, was many, many miles long. And so the Sikhs challenged her in Punjab, but then also challenged her at a seat of power in Delhi at that time. And Indira Gandhi's emergency wasn't a thing that Sikhs would bow to. And during this, one of the Nagar Kirtans, Sant Kartar Singh went past Beas. So Beas is where the headquarters of the Radha Swamis is. And Sant Kartar Singh stood outside their dera and said, if you call yourself a guru, then come out and show us a miracle. Show us your powers. For an hour, they stood out there challenging it, and they didn't come out. And these Nagar Kirtans is what built the strength of the Senghs, who sought these and witnessed this as well, this history at the time. So they would then go on to obviously challenge the Sarkar in many other ways. The Punjab Chief Minister attended the final Nagar Kirtan and came on an elephant to make a fanfare of his own arrival. So if you think about it, the elephant was probably higher than the actual Prakash of Sri Guru Granth Sahib on the Nagar Kirtan as well. Sant Kartar Singh heard of their arrival and shouted at him to get off his elephant. And he got scared of their sort of power in terms of how they were shouting at him. So that the CM said to his guards, take me a bit away from this area so I can safely get off the elephant. And he was scared that Sant Kartar Singh would stab him with his teer. With his, so it's like an arrow, but we'd say like a small spear. So he's frightened, so he just got out of there after getting off the elephant. And then the Indian government actually gave permission for the Sikhs to congregate at Ramlila ground. So Ramlila in Delhi is like a massive open space. So they gave that permission because they knew that the Sikhs would come en masse. And Indira Gandhi came to that program as well. And Sant Kartar Singh was doing Jar Sahib at the time when she walks in. Now, Indira Gandhi's fanboys, let's say, who were sitting on the stage, came off the stage to welcome her into the Diwan. And Sant Kartar Singh was very angry about this and then criticised the Sikhs who walked off the stage to welcome her, to say that Guru Granth Sahib is here, the king of all kings. How dare you
welcome the Prime Minister of the country like that, because no one's higher than Guru Granth Sahib in the Darbar. The other leaders also praised her off the stage when they did their speeches, and also said that one of her sons, who was Sanjay Gandhi, is also married in Punjab to a Punjabi girl. So we have a double relationship with Delhi. One, that Indira Gandhi is the Prime Minister, and secondly, she's married off her son to Punjab. Sant Kartar Singh also criticised the leaders for saying that, and also told Indira Gandhi to wait a bit and listen to his speech and what he's about to say to her directly. Now, this is also recorded. Someone has got the spool in the UK, but they don't release it. Benji and them might have seen it. Mataji's actually been to see it. It's in Wolverhampton. So there's an actual spool on like old recordings. So it does exist, the actual recording as well. Sant Kartar Singh then criticised the leaders and her directly and said that she had become the leader of Delhi, and she said she came to pay respects to Guru Tegh Bahadur as the leader of Delhi, and Santji said that Delhi wouldn't have a government or any power, you'd all be in burqa if the Mughals had continued their oppression. But it was only Sri Guru Tegh Bahadur giving their Shahidi that stopped that occurring. So the Delhi Darbar should always pay obeisance, and they're always, it's only because of the Sikhs and Sri Guru Tegh Bahadur that even exist, otherwise you would have been cleaned off the face of the earth. At that point, she learns who they are and learns the word that this is Bhindranwale. And from that point, she makes an agenda to go against the Taksal. And because she was challenged in such a way, she was used to people being praising of her, not challenging her in any way. And then she wanted to oppress the Sikhs from that point on, that so no other Sikh could ever challenge her in this way again. ਰਾਮਲੀਲਾ ਗਰਾਊਂਡ ਤੋਂ ਬਾਅਦ 'ਚ ਸਰਕਾਰ ਦੀਆਂ ਅੱਖਾਂ ਵਿੱਚ ਦਮਦਮੀ ਟਕਸਾਲ ਰੜਕਣ ਲੱਗ ਪਈ ਸੀ। ਫਿਰ ਸਰਕਾਰ ਨੇ ਨਕਲੀ ਗੁਰੂਆਂ ਦਾ ਜਿਹੜਾ ਕਨਸੈਪਟ ਸੀ ਪੰਜਾਬ ਵਿੱਚ ਪ੍ਰਮੋਟ ਕਰਨਾ ਸ਼ੁਰੂ ਕੀਤਾ। ਨਿਰੰਕਾਰੀ ਇਹਨਾਂ ਨੂੰ ਪ੍ਰਮੋਸ਼ਨ ਦੇਣੀ ਸ਼ੁਰੂ ਕੀਤੀ ਕਿ ਇਹ ਦੁਬਿਧਾ ਪੈਦਾ ਕਰਨ ਲਈ ਪੰਜਾਬ ਦੇ ਲੋਕਾਂ ਦੇ ਵਿੱਚ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਭਿੰਡਰਾਂਵਾਲੇ ਟਕਸਾਲ ਜਿਹੜੀ ਆ ਉਹ ਦਿਨ ਬ ਦਿਨ ਹਰਮਨ ਪਿਆਰੀ ਹੋ ਰਹੀ ਆ। ਜਿਹੜੇ ਸਿੱਖ ਨੇ ਪੰਜਾਬ ਦੇ ਉਹ ਫੋਲੋ ਕਰ ਰਹੇ ਨੇ, ਅਤੇ ਇਹ ਕਿਤੇ ਨਾ ਕਿਤੇ ਜਿਹੜਾ ਇਹਨਾਂ ਵਿੱਚ ਦੁਬਿਧਾ ਕ੍ਰੀਏਟ ਕਰਨੀ ਚਾਹੀਦੀ ਹੈ। ਬੜੇ ਦੰਭੀ ਪਖੰਡੀ ਗੁਰੂ ਬਣਾ ਕੇ ਪੰਜਾਬ ਦੀ ਧਰਤੀ 'ਤੇ ਭੇਜੇ ਗਏ, ਲੋਕਾਂ ਨੂੰ ਉਹਨਾਂ ਦੇ ਜਾਲ ਵਿੱਚ ਫਸਾਇਆ ਗਿਆ, ਬੜੇ ਦਾਅ ਪੇਚ ਉਹਨਾਂ ਨੇ ਲਾਏ। ਕੁਛ ਲੋਕ ਵਿਚਾਰੇ ਜਾਣੇ ਅਣਜਾਣੇ ਵਿੱਚ ਮਗਰ ਲੱਗ ਵੀ ਗਏ। ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਭਿੰਡਰਾਂਵਾਲਿਆਂ ਨੇ ਇਸ ਗੁਰੂ ਡੰਮ ਦੇ ਖਿਲਾਫ ਜ਼ੋਰਦਾਰ ਪ੍ਰਚਾਰ ਕੀਤਾ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ 14 ਘੰਟੇ 24 ਦੇ ਵਿੱਚੋਂ 14 ਘੰਟੇ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਪ੍ਰਚਾਰ ਕਰਦੇ ਸਨ ਖੜੇ ਹੋ ਕੇ। ਇਸੇ ਤਰ੍ਹਾਂ ਇਹ ਚੱਲਦਾ ਤਾਂ ਅਖੀਰ ਦੇ ਵਿੱਚ 1977 ਦੇ ਵਿੱਚ 1 ਭਾਦਰੋਂ ਨੂੰ 16 ਅਗਸਤ ਨੂੰ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਸੱਚਖੰਡ ਪਿਆਨਾ ਕਰ ਗਏ। ਉਹਨਾਂ ਦਾ ਐਕਸੀਡੈਂਟ ਹੋ ਗਿਆ, ਸੱਚਖੰਡ ਚਲੇ ਗਏ। ਤਾਂ ਸਾਰੇ ਮੋਤਬਰ ਸਿੰਘਾਂ, ਮੇਰੇ ਪਿਤਾ ਜੀ ਸਮੇਤ ਸਾਰੀਆਂ ਸੰਪਰਦਾਵਾਂ ਨੇ ਸਰਬਸੰਮਤੀ ਦੇ ਨਾਲ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਨੂੰ 14ਵੇਂ ਮੁਖੀ ਵਜੋਂ ਸੇਵਾ ਸੰਭਾਲ ਦੀ ਜਿਹੜੀ ਸੀ ਉਹਨਾਂ ਦੀ ਝੋਲੀ ਪਾਈ ਦਮਦਮੀ ਟਕਸਾਲ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਜਦੋਂ ਮੁਖੀ ਬਣੇ ਆ 14ਵੇਂ ਮੁਖੀ, ਤਾਂ ਮੇਰੇ ਪਿਤਾ ਜੀ ਉਦੋਂ ਉਹ ਮਾਸਟਰ ਡਿਗਰੀ ਕਰ ਰਹੇ ਸੀ। ਹੀ ਇਜ਼ ਤਾਂ ਬਹੁਤ ਥੋੜ੍ਹਿਆਂ ਨੂੰ ਪਤਾ ਹੋਣਾ ਹੈ ਕਿ ਉਹ ਇੱਕ ਬਹੁਤ ਲਰਨਡ ਅਕੈਡਮਿਸ਼ਨ ਵੀ ਸੀ। ਹੀ ਵਾਜ਼ ਨਾਟ ਓਨਲੀ ਵਾਰੀਅਰ। ਜੇ ਉਹਨਾਂ ਨੇ ਅਕੈਡਮਿਕਸ ਕੀਤੀ, ਪੜ੍ਹਾਈ ਕੀਤੀ ਤਾਂ ਸਿਰੇ ਦੀ ਕੀਤੀ, ਟੌਪ ਕਲਾਸ। ਗ੍ਰੈਜੂਏਸ਼ਨ ਵਿੱਚ ਵੀ ਮੈਡਲਿਸਟ, ਪੋਸਟ ਗ੍ਰੈਜੂਏਸ਼ਨ ਮਾਸਟਰ ਡਿਗਰੀ ਇਨ ਪੰਜਾਬੀ ਮੈਡਲਿਸਟ ਫਰੋਮ ਯੂਨੀਵਰਸਿਟੀ। ਗਿਆਨੀ ਦਿੱਤ ਸਿੰਘ, ਮਹਿੰਦਰ ਸਿੰਘ, ਮੂਲ ਸਿੰਘ ਮੈਡਲ ਉੱਤੇ ਯੂਨੀਵਰਸਿਟੀ ਦਾ, ਉਹ ਹਜੇ ਵੀ ਸਾਡੇ ਘਰ ਪਿਆ। ਉਸ ਤੋਂ ਬਾਅਦ 'ਚ ਉਹਨਾਂ ਨੇ ਆਪਣਾ ਰਿਸਰਚ ਵਰਕ ਸ਼ੁਰੂ ਕੀਤਾ, PhD ਗੁਰੂ ਨਾਨਕ ਐਜ਼ ਏ ਟਰੈਵਲਰ ਉਹਨਾਂ ਦਾ ਇੱਕ ਟੌਪਿਕ ਸੀ ਰਿਸਰਚ ਦਾ, ਉਹ ਕਰ ਰਹੇ ਸੀ। ਬਟ ਫਿਰ ਵਿੱਚ ਜੂਨ 1984 ਵਾਲਾ ਸਾਕਾ ਆ ਗਿਆ ਤਾਂ ਪੂਰਾ ਨਹੀਂ ਹੋ ਪਾਈ ਡਿਗਰੀ PhD। ਉਸ ਸਮੇਂ 'ਤੇ ਜਦੋਂ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਉਹਨਾਂ ਨੂੰ ਦਸਤਾਰ ਦਿੱਤੀ ਹੈ, ਤਾਂ ਉਹਨਾਂ ਨੇ ਇੱਕ ਵਾਅਦਾ ਲਿਆ ਸੀ ਮੇਰੇ ਪਿਤਾ ਜੀ ਤੋਂ ਕਿ ਮੈਂ ਟਕਸਾਲ ਦੀ ਸੇਵਾ ਤਾਂ ਪ੍ਰਵਾਨ ਕਰਨੀ ਹੈ ਭਾਈ ਅਮਰੀਕ ਸਿੰਘ ਜੀ, ਜੇ ਤੁਸੀਂ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੋਗੇ।
ਤੇ ਫਿਰ ਮੇਰੇ ਪਿਤਾ ਜੀ ਉਸ ਦਿਨ ਤੋਂ ਬਾਅਦ 'ਚ ਪਹਿਲਾਂ ਗੁੱਠ ਵਾਲੀ ਪੱਗ ਬੰਨ੍ਹਦੇ ਸੀ, ਪੈਂਟ ਸ਼ਰਟ ਵੀ ਪਾਉਂਦੇ ਸੀ, ਕੋਟ ਪੈਂਟ ਵੀ ਪਾਉਂਦੇ ਸੀ। ਹੀ ਵਾਜ਼ ਦੀ ਮੈਨ ਆਫ ਖਾਲਸਾ ਕਾਲਜ, ਸੱਚ ਅ ਪਰਸਨੈਲਿਟੀਡ ਪਰਸਨ। ਅਕੈਡਮਿਕਸ ਵੀ ਟੌਪ ਦੀ, ਪਰਸਨੈਲਿਟੀ ਵੀ ਟੌਪ ਦੀ, ਗੁਰਮਤ ਜੀਵਨ ਵੀ ਟੌਪ ਦਾ, ਤੇ ਜੇ ਸ਼ਹੀਦੀ ਪਾਈ ਤੇ ਉਹ ਵੀ ਟੌਪ ਦੀ, ਸਰਵਉੱਚ ਸਥਾਨ ਤੇ ਪਾਈ। ਕਿਤੇ ਵੀ ਕੋਈ ਕੰਪਰੋਮਾਈਜ਼ ਨਹੀਂ, ਕਿਉਂਕਿ ਸਾਡਾ ਤਾਂ ਪਾਤਸ਼ਾਹੀ ਦਾਵਾ ਹੈ ਸਿੱਖਾਂ ਦਾ, ਮਾੜੀ ਮੋਟੀ ਚੀਜ਼ ਤਾਂ ਸਾਨੂੰ ਵੈਸੇ ਹੀ ਪਸੰਦ ਨਹੀਂ। ਸੋ ਉਹਨਾਂ ਨੇ ਇੱਕ ਬਚਨ ਲਿਆ ਸੀ, ਪ੍ਰੋਮਿਸ, ਮੇਰੇ ਪਿਤਾ ਜੀ ਤੋਂ। ਤੇ ਫਿਰ ਮੇਰੇ ਪਿਤਾ ਜੀ ਨੇ ਜਿਹੜਾ ਉਹਨਾਂ ਦੇ ਨਾਲ ਰਹਿ ਕੇ ਪੱਕੇ ਤੌਰ ਤੇ ਮਹਿਤੇ ਸਾਹਿਬ ਆ ਗਏ ਸੀ, ਚੋਲਾ ਧਾਰਨ ਕਰਕੇ, ਗੋਲ ਦਸਤਾਰ। ਤੇ ਫਿਰ ਦੋਵਾਂ ਦੀ ਜੋੜੀ ਨੇ ਐਸੀ ਲਹਿਰ ਚਲਾਈ, ਐਸਾ ਸੰਘਰਸ਼ ਵਿੱਢਿਆ, ਅਖੀਰ ਦੇ ਸਾਹ ਤੱਕ ਵੀ ਦੋਵੇਂ ਇਕੱਠੇ ਰਹੇ। ਇੰਨਾ ਪਿਆਰ ਸੀ ਆਪਸ ਦੇ ਵਿੱਚ ਕਿ ਕਹਿਣ ਸੁਣਨ ਦਾ ਫਰਕ ਹੈ, ਕਿਉਂਕਿ ਅਸੀਂ ਤਾਂ ਉਹ ਮਹਿਸੂਸ ਕੀਤਾ, ਅਸੀਂ ਦੇਖਿਆ ਹੈ, ਹੰਢਾਇਆ। ਮੈਂ ਹੁਣ ਬਿਲਕੁਲ ਲਾਸਟ ਤੇ ਆ ਜਾਂਦੀ ਹਾਂ। ਮੈਂ ਛੋਟੀ ਸੀ ਤਾਂ ਮੈਂ ਆਈ ਯੂਜ਼ ਟੂ ਵਿਜ਼ਿਟ ਦੇਅਰ, ਅਕਸਰ ਹੀ ਅੰਮ੍ਰਿਤਸਰ ਸਾਹਿਬ ਜਾਣ ਦਾ ਮੌਕਾ ਮਿਲਦਾ ਸੀ। ਸੰਤਾਂ ਉਦੋਂ ਮੇਰੇ ਪਿਤਾ ਜੀ 1978 ਦੇ ਵਿੱਚ ਪ੍ਰਧਾਨ ਬਣ ਚੁੱਕੇ ਸੀ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ। ਉਸ ਟਾਈਮ ਤੇ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੀ ਇੰਨੀ ਚੜ੍ਹਤ ਹੋ ਗਈ ਸੀ ਪੰਜਾਬ ਦੇ ਵਿੱਚ ਕਿ ਜਿਹੜੀ 80s ਦੇ ਵਿੱਚ ਜਿਹੜੀ ਰਜਿਸਟ੍ਰੇਸ਼ਨ ਔਨ ਰਿਕਾਰਡ ਹੁੰਦੀ ਹੈ ਨਾ, ਔਨ ਰਿਕਾਰਡ ਜਿਹੜੀ ਪਰਚੀ ਦੇ ਕੇ ਰਜਿਸਟਰਡ ਹੋਏ ਬੱਚੇ ਫੈਡਰੇਸ਼ਨ ਦੇ ਮੈਂਬਰ ਬਣੇ, ਇਟ ਵਾਜ਼ ਮੋਰ ਦੈਨ 3.5 ਲੱਖ ਔਨ ਰਜਿਸਟਰਡ। ਤੇ ਜਿਹੜੇ ਵਿਦਾਊਟ ਰਜਿਸਟ੍ਰੇਸ਼ਨ ਸੀ ਉਹਨਾਂ ਦਾ ਉਸ ਦਾ ਕੋਈ ਅੰਤ ਨਹੀਂ ਸੀ। ਨਾਟ ਓਨਲੀ ਇਨ ਪੰਜਾਬ ਬਟ ਅਦਰ ਸਟੇਟਸ ਦੇ ਵਿੱਚ ਵੀ, ਸਕੂਲਸ ਵਿੱਚ, ਕਾਲਜਸ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਫੈਡਰੇਸ਼ਨ ਦੇ ਯੂਨਿਟ ਬਣ ਗਏ ਸੀ ਔਰ ਇੱਕ ਕੌਮ ਦਾ ਇੱਕ ਹਰਿਆਵਲ ਦਸਤਾ ਬਣ ਗਿਆ ਸੀ। ਉੱਥੇ ਨਾਲ ਹੀ ਦਮਦਮੀ ਟਕਸਾਲ ਚੱਲਦੀ ਫਿਰਦੀ ਯੂਨੀਵਰਸਿਟੀ ਬਣ ਗਈ ਸੀ ਗੁਰਮਤ ਦੀ, ਤੇ ਫੈਡਰੇਸ਼ਨ, ਹਰਿਆਵਲ ਦਸਤਾ। ਇਹ ਜਿਹੜਾ ਕੰਬੀਨੇਸ਼ਨ ਸੀ ਯੂਥ ਦਾ ਤੇ ਗੁਰਮਤ ਦਾ, ਗੁਰਮਤ ਦੀ ਅਗਵਾਈ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਕਰ ਰਹੇ ਸੀ ਤੇ ਯੂਥ ਦੀ ਅਗਵਾਈ ਮੇਰੇ ਸਤਿਕਾਰਯੋਗ ਪਿਤਾ ਸ਼ਹੀਦ ਭਾਈ ਅਮਰੀਕ ਸਿੰਘ ਕਰ ਰਹੇ ਸੀ। ਸੋ ਇਹ ਜਿਹੜਾ ਕੰਬੀਨੇਸ਼ਨ ਸੀ ਗੁਰੂ ਸਾਹਿਬਾਂ ਤੋਂ ਬਾਅਦ, ਮੈਨੂੰ ਲੱਗਦਾ ਕਿ ਸਿੱਖ ਇਤਿਹਾਸ ਦਾ ਵਨ ਆਫ ਦੀ ਬੈਸਟ ਕੰਬੀਨੇਸ਼ਨਸ ਦੇ ਵਿੱਚੋਂ ਇੱਕ ਆ। ਇਹ ਦੋ ਰੂਹਾਂ ਦਾ, ਮੈਨੇਜਮੈਂਟ ਦਾ, ਅਗਵਾਈ ਦਾ ਜਿਹੜਾ ਇਹ ਕੰਬੀਨੇਸ਼ਨ ਸੀ। ਵੈਸੇ ਤਾਂ ਸਾਰਾ ਕੁਛ ਅਕਾਲ ਪੁਰਖ ਵੱਲੋਂ ਤੈਅ ਹੁੰਦਾ, ਉਹ ਫੌਜਾਂ, ਉਹਨਾਂ ਦੀ ਡਿਊਟੀ ਲੱਗੀ ਹੁੰਦੀ ਹੈ ਕਿ ਤੁਸੀਂ ਧਰਤੀ ਤੇ ਜਾ ਕੇ ਸ਼ਹਾਦਤਾਂ ਪਾਉਣੀਆਂ ਜਾਂ ਕੋਈ ਮਿਸ਼ਨ ਲੈ ਕੇ ਧੁਰੋਂ ਹੁੰਦਾ। ਪਰ ਫਿਰ ਵੀ ਮੈਂ ਤੁਹਾਡੇ ਨਾਲ ਇੱਕ ਛੋਟਾ ਜਿਹਾ ਇੰਸੀਡੈਂਟ ਸ਼ੇਅਰ ਕਰੂੰਗੀ ਕਿ ਕਿੰਨੇ ਡੈਡੀਕੇਟਡ ਸੀ ਉਹ ਆਪਣੇ ਇਸ ਮਿਸ਼ਨ ਵਿੱਚ, ਦਿਨ ਰਾਤ ਕੌਮ ਦੀ ਸੇਵਾ ਵਿੱਚ, ਕਿ ਕੌਮ ਦੇ ਘਰ ਬਣਾਉਣ ਦੀਆਂ ਗੱਲਾਂ ਕਰਦੇ ਸੀ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦੀ ਹਾਂ ਕਿ ਮੇਰੀ ਛੋਟੀ, ਜਦੋਂ ਵੀ ਅਸੀਂ ਅੰਮ੍ਰਿਤਸਰ ਜਾਣਾ ਆਪਣੇ ਪਿਤਾ ਜੀ ਕੋਲੇ, ਉਹਨਾਂ ਦਾ ਕਮਰਾ ਜਿਹੜਾ ਹੁਣ ਗੁਰੂ ਰਾਮਦਾਸ ਲੰਗਰ ਹੈ ਉਹਦੇ ਨਾਲ ਪੌੜੀਆਂ ਚੜ੍ਹਦੀਆਂ ਨੇ ਖੱਬੇ ਹੱਥ, ਸ਼ਾਇਦ ਤੁਸੀਂ ਦਰਸ਼ਨ ਕੀਤੇ ਹੋਣ। ਉੱਥੇ ਰਾਮਗੜੀਆ ਬੁੰਗਾ ਹੈ ਬਾਬਾ ਖੜਕ ਸਿੰਘ ਦੇ ਡੇਰੇ ਦੇ ਨਾਲ, ਉੱਥੇ ਇੱਕ ਕਮਰਾ ਰਿਹਾਇਸ਼ ਦਾ ਹੁੰਦਾ ਸੀ ਤੇ ਜਿਹੜਾ ਬਰਾਂਡੇ ਦੇ ਵਿੱਚ ਲੰਗਰ ਦੇ ਖੱਬੇ ਹੱਥ ਕਮਰਾ, ਪੌੜੀਆਂ ਥੱਲੇ ਲਾਂਗਰੀ ਪ੍ਰਸ਼ਾਦਾ ਪਾਣੀ ਤਿਆਰ ਕਰਦੇ ਸੀ ਤੇ ਨਾਲ ਦੇ ਕਮਰੇ ਵਿੱਚ ਫੈਡਰੇਸ਼ਨ ਦਾ ਦਫ਼ਤਰ ਸੀ। ਅਸੀਂ ਜਦੋਂ ਜਾਣਾ, ਸਾਨੂੰ ਪੱਕਾ ਰਹਿਣ ਦੀ ਇਜਾਜ਼ਤ ਨਹੀਂ ਸੀ। ਨਾ ਸੰਤ ਜਰਨੈਲ ਸਿੰਘ ਦਾ ਪਰਿਵਾਰ ਪੱਕੇ ਤੌਰ ਤੇ ਅੰਮ੍ਰਿਤਸਰ ਰਹਿੰਦਾ ਸੀ ਉਹਨਾਂ ਕੋਲੇ, ਨਾ ਅਸੀਂ, ਪਰ ਅਸੀਂ ਛੋਟੀਆਂ ਬੱਚੀਆਂ ਸੀ। ਅਸੀਂ ਜਦੋਂ ਜਾਣਾ, ਦਿਲ ਕਰਨਾ ਵੀ ਆਪਣੇ ਬਾਪ ਨੂੰ ਮਿਲੀਏ, ਪਿਤਾ ਨੂੰ ਮਿਲੀਏ, ਅਸੀਂ ਜਾਣਾ ਤਾਂ ਉਹਨਾਂ ਨੇ ਸਾਨੂੰ ਹਮੇਸ਼ਾ ਸਿੰਘਾਂ ਨਾਲ ਘਿਰੇ ਹੁੰਦੇ ਸੀ, ਬਿਜ਼ੀ ਆਲ ਦਾ ਟਾਈਮਸ। ਵੇਖ ਲੈਣਾ ਦੂਰੋਂ, ਫਿਰ ਪੁੱਛਣਾ ਵੀ ਗੁਰੂ ਰਾਮਦਾਸ ਦੇ ਦਰਸ਼ਨ ਕਰ ਆਏ ਹੋ, ਦਰਸ਼ਨ ਇਸ਼ਨਾਨ ਕਰ ਆਏ ਹੋ? ਜੇ ਕਹਿਣਾ ਨਹੀਂ, ਚਲੋ ਪਹਿਲਾਂ ਇਸ਼ਨਾਨ ਕਰੋ, ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰੋ, ਉਸ ਤੋਂ ਬਾਅਦ 'ਚ ਦੂਜਾ ਨੰਬਰ ਸੰਤ ਜਰਨੈਲ ਸਿੰਘ ਕੋਲੇ ਜਾਓ, ਉਹਨਾਂ ਦੇ ਦਰਸ਼ਨ ਕਰੋ, ਫਿਰ ਤੀਜੇ ਨੰਬਰ 'ਤੇ ਮੇਰੇ ਕੋਲੇ ਆਓ। ਇੰਨਾ ਸਤਿਕਾਰ ਕਿ ਇਹ ਨਹੀਂ ਕਿ ਬੱਚੇ 2 ਸਾਲ ਬਾਅਦ ਆਏ ਆ, ਸਾਲ ਬਾਅਦ ਆਏ ਆ ਤੇ ਮੈਂ ਮਿਲਾਂ, ਮੈਂ ਹਾਲ ਚਾਲ ਪੁੱਛਾਂ। ਨੋ, ਪਹਿਲਾਂ ਕੌਮ, ਪਹਿਲਾਂ ਸਿਧਾਂਤ, ਪਹਿਲਾਂ ਡਿਊਟੀ, ਫਿਰ ਪਰਿਵਾਰ। ਮੇਰੀ ਛੋਟੀ ਸਿਸਟਰ ਸੀ, 3 ਸਾਲ ਦੀ ਹੋਣੀ ਆ। ਇੱਕ ਵਾਰੀ ਪ੍ਰੈਸ ਕਾਨਫਰੰਸ ਚੱਲ ਰਹੀ ਸੀ
82 ਦੀ ਸ਼ਾਇਦ ਗੱਲ ਹੈ, 83 ਦੀ, 1983 ਦੀ। ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤਾਂ ਉਦੋਂ ਸੋਢੀ ਦੀ ਸ਼ਹਾਦਤ ਹੋ ਗਈ ਸੀ ਆਲਮੋਸਟ, ਆਮ ਨਾਟ ਕਨਫਰਮਡ। ਉਦੋਂ ਬਾਅਦ ਦੀ ਗੱਲ ਹੈ, ਸ਼ਾਇਦ ਥੋੜ੍ਹੇ ਦਿਨ ਬਾਅਦ ਦੀ ਗੱਲ ਹੈ, ਮੈਨੂੰ ਇੰਨੀ ਸਾਲ ਨਹੀਂ ਯਾਦ। ਪੱਤਰਕਾਰ ਆਏ ਸੀ, ਪ੍ਰੈਸ ਕਾਨਫਰੰਸ ਸੀ, ਯੈਸ। ਉਹ ਰੋ ਰਹੀ ਸੀ ਮੇਰੀ ਸਿਸਟਰ, ਉਹਨੇ ਜਿੱਦ ਕਰ ਲਈ ਮੇਰੇ ਡੈਡ ਤੋਂ ਵੀ ਮੈਂ 5 ਰੁਪਏ ਲੈਣੇ। ਉਦੋਂ 5 ਰੁਪਏ ਦਾ ਨੋਟ ਬਹੁਤ ਕੀਮਤੀ ਹੁੰਦਾ ਸੀ ਇੰਡੀਆ 'ਚ। ਉਹ ਰੋਵੇ ਜਿਵੇਂ ਫਾਦਰ ਨੂੰ ਦੇਖ ਕੇ ਬੱਚੇ ਰੋਂਦੇ ਆ ਨਾ, ਇੰਨੇ ਟਾਈਮ ਬਾਅਦ ਵੀ ਮੈਂ 5 ਰੁਪਏ ਲੈਣੇ ਆ। ਮੇਰੇ ਪਿਤਾ ਜੀ ਨੇ ਧਿਆਨ ਹੀ ਨਹੀਂ ਦਿੱਤਾ। 15 ਮਿੰਟ, 10 ਮਿੰਟ, ਅੱਧਾ ਘੰਟਾ ਉਹ ਰੋਈ ਗਈ। ਹੀ ਡਿਡਨਟ ਕੇਅਰ ਫॉर, ਉਹ ਧਿਆਨ ਹੀ ਨਹੀਂ ਦਿੱਤਾ ਉਹਦੇ ਵੱਲ ਕਿ ਇਹ ਰੋ ਰਹੀ ਆ। ਫਿਰ ਜਦੋਂ ਬੱਚਾ ਵੇਖਦਾ ਨਾ ਕਿ ਮੇਰੇ ਵੱਲ ਕੋਈ ਧਿਆਨ ਨਹੀਂ ਦੇ ਰਿਹਾ, ਹੋਰ ਉੱਚੀ ਉੱਚੀ ਰੋਣ ਲੱਗ ਜਾਂਦਾ ਕਿ ਮੈਂ ਅਟਰੈਕਟ ਕਰਾਂ। ਉਹ ਜਦੋਂ ਥੋੜ੍ਹਾ ਜਿਹਾ ਹੋਰ ਉੱਚੀ ਰੋਣ ਲੱਗ ਗਈ ਤਾਂ ਉਹਨਾਂ ਨੇ ਕੀ ਕੀਤਾ ਵੀ ਇਹ ਹੁਣ ਮੇਰੀ ਡਿਸਟਰਬੈਂਸ ਕ੍ਰੀਏਟ ਕਰ ਰਹੀ ਆ। ਉਹਨਾਂ ਨੇ ਆਪਣੀ ਜੇਬ 'ਚੋਂ 5 ਰੁਪਏ ਨੋਟ, ਜੇਬਾਂ ਨੋਟਾਂ ਨਾਲ ਭਰੀਆਂ ਹੁੰਦੀਆਂ ਸੀ, 5 ਰੁਪਏ ਦਾ ਨੋਟ ਕੱਢਿਆ, ਉਹਦੇ ਹੱਥ 'ਚ ਦੇ ਦਿੱਤਾ। ਉਹਨੇ ਚਿਰ ਨੂੰ ਵਿਚਾਰੀ ਉਹ ਰੋ ਰੋ ਕੇ ਥੱਕ ਗਈ ਸੀ, ਉੱਥੇ ਹੀ ਸੌਂ ਗਈ। ਉਹਦੇ ਹੱਥ 'ਚ 5 ਰੁਪਏ ਦਾ ਨੋਟ ਫੜਿਆ, ਉਹ ਉੱਥੇ ਹੀ ਸੌਂ ਗਈ। ਮੇਰੇ ਪਿਤਾ ਜੀ ਆਪਣੀ ਕਾਨਫਰੰਸ ਕਰਦੇ ਰਹੇ, ਪ੍ਰੈਸ ਕਾਨਫਰੰਸ ਕਰੀ ਗਏ। ਜਦੋਂ ਉਹਨਾਂ ਨੇ ਦੇਖਿਆ ਵੀ ਉਹ ਸੌਂ ਗਈ ਆ, 5 ਰੁਪਏ ਦਾ ਨੋਟ ਲਿਆ, ਬੈਕ ਟੂ ਪਾਕਟ, ਵਾਪਸ ਜੇਬ 'ਚ ਪਾ ਲਿਆ। ਸਾਰੇ ਪੱਤਰਕਾਰ ਚਲੇ ਗਏ। ਉੱਥੇ ਇੱਕ ਸਿੰਘ ਆਇਆ, ਟਕਸਾਲ ਦਾ ਸੀਨੀਅਰ ਸਿੰਘ ਸੀ। ਉਹ ਕਹਿੰਦਾ, ਭਾਈ ਸਾਹਿਬ ਕਿਹੋ ਜਿਹੇ ਬਾਪ ਆ ਤੁਸੀਂ? ਇੱਦਾਂ ਵੀ ਕੋਈ ਬਾਪ ਕਰਦਾ? ਬੱਚਾ ਤੁਹਾਡੇ ਕੋਲ ਕਿੰਨੇ ਸਾਲ ਬਾਅਦ ਆਈ ਆ, ਅੱਧਾ ਘੰਟਾ ਉਹ ਕੁੜੀ 5 ਰੁਪਏ ਦੇ ਨੋਟ ਨੂੰ ਰੋਈ ਆ, ਤੇ ਜੇ ਤੁਸੀਂ ਦੇ ਹੀ ਦਿੱਤਾ ਤਾਂ ਘੱਟੋ ਘੱਟ ਉਹਦੇ ਹੱਥ ਵਿੱਚੋਂ ਖੋਹ ਤਾਂ ਨਾ। ਜਦੋਂ ਉਹਨੂੰ ਜਾਗ ਆਉਣੀ ਆ, ਉਹਨੇ ਫਿਰ ਦੇਖਣਾ 5 ਰੁਪਏ ਦਾ ਨੋਟ, ਤੁਸੀਂ ਉਹ ਵੀ ਖੋਹ ਕੇ ਆਪਣੇ ਬੱਚੇ ਤੋਂ ਆਪਣੀ ਜੇਬ 'ਚ ਪਾ ਲਿਆ। ਹੀ ਸੈਡ ਸ਼ਟ ਅਪ, ਮੂੰਹ ਬੰਦ ਰੱਖ ਆਪਣਾ। ਕਹਿੰਦੇ ਮੈਨੂੰ ਸ਼ਰਮ ਆ ਗਈ ਕਿ ਮੇਰੇ ਨਾਲ ਇਹੋ ਜਿਹੇ ਸਿੰਘ ਤੁਰੇ ਫਿਰਦੇ, ਤੇਰੀ ਸੋਚ ਇੰਨੀ ਛੋਟੀ ਆ। ਵਾਟ ਡੂ ਯੂ ਥਿੰਕ? ਕਹਿੰਦੇ ਇਹ ਜਿਹੜੇ ਕੌਮ ਨੇ ਮੇਰੀ ਜੇਬ 'ਚ ਪੈਸੇ ਪਾਏ ਆ, ਇਹ ਮੇਰੇ ਬੱਚਿਆਂ ਨੂੰ ਦੇਣ ਲਈ ਪਾਏ ਆ। ਇਹ ਜਿਹੜੇ ਪੈਸੇ ਆ, ਇਹ ਇੱਕ ਇੱਕ ਪੈਸੇ ਤੇ ਕੌਮ ਦਾ ਹੱਕ ਆ, ਇਹ ਕੌਮ ਦਾ ਘਰ ਬਣਾਉਣ ਲਈ ਆ, ਇਹ ਸੰਘਰਸ਼ ਲਈ ਪੈਸੇ ਆ, ਤੇ ਮੇਰੇ ਬੱਚਿਆਂ ਲਈ ਇਹ ਜ਼ਹਿਰ ਆ। ਮੈਂ ਨਹੀਂ ਚਾਹੁੰਦਾ ਕਿ ਮੇਰੇ ਬੱਚੇ ਇਹ ਜ਼ਹਿਰ ਖਾਣ। ਜੇ ਇਹਨਾਂ 'ਚ ਕਾਬਲੀਅਤ ਹੋਊਗੀ, ਜੇ ਇਹਨਾਂ 'ਚ ਮੇਰਾ ਖੂਨ ਹੋਊਗਾ, ਜੇ ਇਹਨਾਂ 'ਚ ਮੇਰੇ ਸੰਸਕਾਰ ਹੋਣਗੇ ਤਾਂ ਇਹ ਆਪੇ ਕਮਾ ਲੈਣਗੇ ਪੈਸੇ। ਮੈਂ ਇਹ ਪੈਸੇ ਆਪਣੇ ਬੱਚਿਆਂ ਨੂੰ ਨਹੀਂ ਦੇ ਸਕਦਾ, ਮੈਂ ਕੌਮ ਨਾਲ ਗਦਾਰੀ ਨਹੀਂ ਕਰ ਸਕਦਾ। ਕਦੇ ਨਹੀਂ ਸੀ ਉਹਨਾਂ ਨੇ ਸਾਨੂੰ ਪੁੱਛਿਆ ਤੁਸੀਂ ਕਿਵੇਂ ਪੜ੍ਹਦੇ ਹੋ, ਕਿਸ ਤਰ੍ਹਾਂ ਰਹਿੰਦੇ ਹੋ। ਹੀ ਡਿਡਨਟ ਕੇਅਰ ਫॉर ਇਟ। ਬਸ ਜਦੋਂ ਜਾਣਾ, ਪੜ੍ਹਨਾ ਹੈ, ਬਹੁਤ ਜ਼ਿਆਦਾ ਪੜ੍ਹਨਾ ਹੈ, ਬਾਣੀ ਪੜ੍ਹਨੀ ਆ, ਗੁਰਬਾਣੀ ਕੰਠ ਕਰਨੀ ਆ, ਬਸ ਇਸ ਤਰ੍ਹਾਂ ਦੀਆਂ ਗੱਲਾਂ, ਇਸ ਤੋਂ ਵੱਧ ਕੁਛ ਨਹੀਂ। ਮੈਂ ਉਹ ਵੀ ਸੀਨ ਆਪਣੀ ਅੱਖੀਂ ਦੇਖਿਆ ਸੀ ਜਿਸ ਦਿਨ ਸੋਢੀ ਸ਼ਹੀਦ ਹੋਇਆ। ਤਾਂ ਮੈਨੂੰ ਲਾਂਗਰੀ ਨੇ ਚੁੱਕਿਆ ਹੋਇਆ ਸੀ। ਲਾਂਗਰੀ ਹੁੰਦਾ ਸੀ ਗਹਿਰੀ, ਭਾਈ ਸਵਿੰਦਰ ਸਿੰਘ ਗਹਿਰੀ ਪਿੰਡ ਦਾ। ਉਹ ਹੁਣ ਸ਼ਹੀਦ ਹੋ ਗਿਆ, ਉਹਦੀ ਫੋਟੋ ਵੀ ਲੱਗੀ ਹੈ ਸ਼ਹੀਦ ਗੈਲਰੀ 'ਚ। ਉਹ ਅਕਸਰ ਹੀ ਚੁੱਕ ਲੈਂਦਾ ਹੁੰਦਾ ਸੀ ਸਾਨੂੰ ਗੋਦੀ, ਤੇ ਪ੍ਰਸ਼ਾਦਾ ਪਾਣੀ ਵੀ ਉਹ ਛਕਾਉਂਦਾ ਸੀ। ਜਦੋਂ ਸੋਢੀ ਨੂੰ ਬਾਹਰ ਸਿੰਧੀ ਹੋਟਲ ਸੀ, ਸ਼ਾਇਦ ਨਾ ਸਿੰਧੀ ਹੋਟਲ ਸੀ, ਸਿੰਧੀ ਹੋਟਲ 'ਚ ਜਦੋਂ ਗੋਲੀਆਂ ਵੱਜੀਆਂ ਤਾਂ ਰੌਲਾ ਪੈ ਗਿਆ ਵੀ ਸੋਢੀ ਮਾਰਤਾ, ਸੋਢੀ ਮਾਰਤਾ। ਗੋਲੀ ਚੱਲੀ, ਅਚਾਨਕ ਸਾਰਿਆਂ ਦੀ ਧਿਆਨ ਉੱਧਰ ਗਿਆ, ਕਿਉਂਕਿ ਗੋਲੀ ਇੱਕ ਨਹੀਂ ਚੱਲੀ, ਉਹਨਾਂ ਨੇ ਚੰਗੀਆਂ ਗੋਲੀਆਂ ਮਾਰੀਆਂ ਉਹਦੀ ਛਾਤੀ 'ਚ। ਉਹਨਾਂ ਨੂੰ ਇਹ ਸੀਗਾ ਕਿ ਬਚਣਾ ਨਹੀਂ ਚਾਹੀਦਾ। ਤਾਂ ਜ਼ਖਮੀ ਹਾਲਤ ਵਿੱਚ ਸੋਢੀ ਨੂੰ ਸਿੰਘ ਚੁੱਕ ਕੇ, ਕਈਆਂ ਨੇ ਲੱਤਾਂ ਤੋਂ ਚੁੱਕਿਆ, ਕਈਆਂ ਨੇ ਸਿਰ ਤੋਂ। ਤਾਂ ਜਦੋਂ ਅੰਦਰ ਤੱਕ ਰੌਲਾ ਪੈ ਗਿਆ, ਉਹਨੇ ਚਲ ਉਹ ਵੀ ਮੈਨੂੰ ਗੋਦੀ 'ਚ, ਉਹਨੇ ਆਪ ਵੀ ਦੇਖਣਾ ਸੀ ਸੋਢੀ ਨੂੰ, ਤੇ ਉਹ ਮੈਨੂੰ ਵੀ ਚੁੱਕ ਕੇ ਲੈ ਆਇਆ ਨਾਲ। ਉਹ ਜਦੋਂ ਸਿੰਘ ਜ਼ਖਮੀ ਹੋਏ, ਸੋਢੀ ਨੂੰ ਖੂਨ ਵਗਦਾ ਆ ਰਿਹਾ, ਲੈ ਕੇ ਆਏ ਅੰਦਰ। ਤਾਂ ਗੁਰੂ ਰਾਮਦਾਸ ਲੰਗਰ ਦੇ ਸੱਜੇ ਬੰਨੇ ਹੁਣ ਵੀ ਛਬੀਲ ਹੈਗੀ ਹੈ ਇੱਕ, ਤੁਸੀਂ ਕਿਤੇ ਜਾਓ, ਉਦੋਂ ਟੂਟੀਆਂ ਹੁੰਦੀਆਂ ਸੀ ਨਾਲ ਲੱਗੀਆਂ ਉੱਥੇ ਪਾਣੀ ਦੀਆਂ। ਉੱਥੇ ਉਹਨਾਂ ਨੇ ਲਿਆ ਕੇ ਸੋਢੀ ਨੂੰ ਮੇਰੇ ਸਾਹਮਣੇ ਹੀ, ਮਤਲਬ ਅਸੀਂ ਉਹਨੇ ਚਿਰ ਨੂੰ ਉੱਥੇ ਪਹੁੰਚ ਗਏ ਸੀ, ਰੱਖਿਆ। ਤਾਂ ਸੋਢੀ ਦੇ ਲਾਸਟ ਸਾਹ ਹੀ ਸੀ ਕਹਿ ਲਓ, ਮੈਨੂੰ ਤਾਂ ਬੱਚੀ ਸੀ, ਪਤਾ ਨਹੀਂ ਸੀ ਵੀ। ਉੱਥੋਂ ਉਹਨਾਂ ਟੂਟੀਆਂ ਤੋਂ ਜਲ ਸਿੰਘਾਂ ਨੇ ਉਹਦੇ ਮੂੰਹ 'ਚ ਪਾਇਆ। ਕੁਝ ਸਿੰਘ ਮਗਰ ਭੱਜ ਗਏ, ਉਹਦੇ ਜਿਹੜਾ ਮੁੰਡਾ ਸੀ, ਕੀ ਉਹਦਾ ਨਾਂ ਸੀ, ਜਿਹਨੇ ਗੋਲੀਆਂ ਮਾਰੀਆਂ ਸੀ, ਉਹਨੂੰ ਫੜਨ। ਕੁਝ ਸਿੰਘ ਉਦੋਂ ਹੀ ਭੱਜ ਗਏ ਸੀ ਨਾਲ। ਤੇ ਸ਼ਿੰਦਾ, ਯੈਸ। ਪਰ ਉਹ ਮੁੜ ਕੇ ਸ਼ਾਇਦ ਮਿਲਿਆ ਨਹੀਂ, ਉਹ ਸੇਮ ਡੇ ਤੇ ਨਹੀਂ ਮਿਲਿਆ, ਪਰ ਉਹ ਬੀਬੀ ਫੜ ਲਿਆਂਦੀ ਸੀ ਸ਼ਾਮ ਨੂੰ, ਆਮ ਸ਼ੋਰ। ਤੇ ਉਹ ਸੋਢੀ ਜਦੋਂ ਸ਼ਹੀਦ ਹੋਇਆ ਤੇ ਮੂੰਹ 'ਚ ਜਲ ਪਾਇਆ, ਉੱਥੇ ਹੀ ਸੋਢੀ ਦੀਆਂ ਬਾਹਾਂ ਲਟਕ ਗਈਆਂ ਸੀ ਥੱਲੇ, ਮਤਲਬ ਸ਼ਹੀਦ ਹੋ ਗਿਆ ਸੀ। ਜਦੋਂ ਉਹਨਾਂ ਚਿਰ ਨੂੰ ਸੰਤਾਂ ਨੂੰ ਪਤਾ ਲੱਗਿਆ, ਮੇਰੇ ਪਿਤਾ ਜੀ ਨੂੰ ਪਤਾ ਲੱਗਿਆ, ਸਾਰੇ ਉਹਨੂੰ ਸੋਢੀ ਨੂੰ ਚੁੱਕ ਕੇ
ਲੰਗਰ ਹਾਲ ਦੇ ਅੱਗੇ ਬਰਾਂਡੇ ਦੇ ਵਿੱਚ ਸੋਢੀ ਨੂੰ ਲਟਾਇਆ ਸੀ ਤੇ ਕੁਝ ਸਿੰਘ ਉਹਦੀ ਸਿਸਟਰ ਨੂੰ ਲੈਣ ਗਏ ਸੀ। ਤਾਂ ਉਹਨਾਂ ਦਿਨਾਂ ਦੇ ਵਿੱਚ ਉਸ ਸ਼ਾਮ ਨੂੰ ਪਹਿਲੀ ਵਾਰ ਮੈਂ ਦੇਖਿਆ ਸੀਗਾ ਕਿ ਇਸ ਹੱਦ ਤੱਕ ਅਸੀਂ ਮੋਰਚਾ ਪਹੁੰਚ ਗਿਆ ਹੈ, ਜਿਹੜਾ ਧਰਮ ਯੁੱਧ ਮੋਰਚਾ ਲੱਗਿਆ ਸੀ। ਐਕਚੁਅਲ ਦੇ ਵਿੱਚ ਜਿਹੜਾ ਧਰਮ ਯੁੱਧ ਮੋਰਚਾ ਲੱਗਿਆ ਸੀਗਾ, ਮੇਰੇ ਪਿਤਾ ਜੀ ਤੇ ਬਾਬਾ ਠਾਰਾ ਸਿੰਘ ਜੀ ਜਿਹੜੇ ਨਜਾਇਜ਼ ਕੇਸਾਂ ਵਿੱਚ ਸਿੰਘ ਫਸਾ ਲੈਂਦੇ ਸੀ, ਜੇਲ੍ਹਾਂ ਵਿੱਚ ਪਰਚੇ ਕੱਟ ਕੇ ਸੁੱਟ ਦਿੰਦੇ ਸੀ, ਉਹਨਾਂ ਦੇ ਕੇਸਾਂ ਦੀ ਪੈਰਵਾਈ ਕਰਨ ਲਈ ਗਏ ਸੀ। ਜਦੋਂ ਕਚਹਿਰੀਆਂ ਵਿੱਚ ਪੈਰਵਾਈ ਕਰਨ ਗਏ ਤੇ ਉੱਥੇ ਇਹਨਾਂ ਤੇ ਵੀ ਝੂਠਾ ਕੇਸ ਪਾ ਕੇ ਕੌਨਸਪੀਰੇਸੀ ਦਾ ਕੇਸ ਪਾਇਆ ਸੀ ਮੇਰੇ ਪਿਤਾ ਜੀ ਤੇ ਬਾਬਾ, ਇਹਨਾਂ ਦੋਵਾਂ ਨੂੰ ਵੀ ਅਰੈਸਟ ਕਰ ਲਿਆ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਉਸ ਟਾਈਮ ਤੇ ਮਹਿਤੇ ਸਨ। ਅੰਮ੍ਰਿਤਸਰੋਂ ਮੇਰੇ ਚਾਚਾ ਜੀ ਨੇ ਮਹਿਤੇ ਫੋਨ ਲਾਇਆ ਕਿ ਭਾਈ ਅਮਰੀਕ ਸਿੰਘ ਨੂੰ ਅਰੈਸਟ ਕਰ ਲਿਆ। ਤਾਂ ਅੱਗੋਂ ਸਿੰਘ ਨੇ ਦੱਸਿਆ ਕਿ ਸੰਤਾਂ ਨੂੰ ਬੁਖਾਰ ਆ। ਉਹ ਕਹਿੰਦੇ ਨਹੀਂ, ਹੁਣੇ ਮੇਰੀ ਗੱਲ ਕਰਾਓ, ਭਾਈ ਅਮਰੀਕ ਸਿੰਘ ਨੂੰ ਅਰੈਸਟ ਕਰ ਲਿਆ, ਸੰਤਾਂ ਨਾਲ ਮੇਰੀ ਗੱਲ। ਲੈਂਡਲਾਈਨ ਤੇ ਸੰਤ ਜਰਨੈਲ ਸਿੰਘ ਨਾਲ ਗੱਲ ਹੋਈ ਮਹਿਤੇ। ਜਦੋਂ ਸੰਤਾਂ ਨੂੰ ਪਤਾ ਲੱਗਿਆ ਕਿ ਭਾਈ ਅਮਰੀਕ ਸਿੰਘ ਨੂੰ ਬਾਬਾ ਠਾਰਾ ਸਿੰਘ ਨੂੰ ਅਰੈਸਟ ਕਰ ਲਿਆ, ਉਸੇ ਹਾਲਤ ਵਿੱਚ, ਬੁਖਾਰ ਦੀ ਹਾਲਤ ਵਿੱਚ ਸੰਤ ਅੰਮ੍ਰਿਤਸਰ ਸਾਹਿਬ ਆ ਗਏ। ਪਹਿਲਾਂ ਇਹ ਪ੍ਰੋਗਰਾਮ ਬਣਾਇਆ ਕਿ ਥਾਣੇ ਨੂੰ ਘੇਰ ਕੇ ਤੇ ਭਾਈ ਅਮਰੀਕ ਸਿੰਘ ਤੇ ਬਾਬਾ ਠਾਰਾ ਸਿੰਘ ਨੂੰ ਲੈ ਆਈਏ ਛਡਾ ਕੇ, ਸਿੱਧਾ ਹਮਲਾ ਬੋਲ ਦਈਏ, ਕਿਉਂਕਿ ਬਰਦਾਸ਼ਤ ਨਹੀਂ ਸੀ ਕਰ ਸਕਦੇ। ਇੰਨਾ ਪਿਆਰ ਹੀ ਇੰਨਾ ਸੀ ਬਈ ਭਾਈ ਅਮਰੀਕ ਸਿੰਘ ਫੜਿਆ ਜਾਵੇ, ਹਾਊ ਇਟ ਇਜ਼ ਪੋਸੀਬਲ। ਕਹਿੰਦੇ ਚਲੋ ਥਾਣੇ ਚੱਲੀਏ। ਪਹਿਲਾਂ ਇਹ ਪ੍ਰੋਗਰਾਮ ਬਣਾ ਲਿਆ ਸੀ, ਪਰ ਫਿਰ ਕੁਝ ਮੁਖੀ ਸਿੰਘਾਂ ਨੇ ਇਹ ਆਪਣਾ ਸੁਝਾਅ ਦਿੱਤਾ ਕਿ ਇਸ ਤਰ੍ਹਾਂ ਸ਼ਾਇਦ ਨੁਕਸਾਨ ਹੋ ਸਕਦਾ, ਅਸੀਂ ਕਾਨੂੰਨੀ ਲੜਾਈ ਲੜੀਏ ਤਾਂ ਕਿ ਸਰਕਾਰ ਨੂੰ ਕੋਈ ਮੌਕਾ ਨਾ ਮਿਲੇ ਸਾਡੇ ਖਿਲਾਫ। ਫਿਰ ਸੰਤਾਂ ਨੇ ਅਰਦਾਸਾਂ ਸੋਧ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਧਰਮ ਯੁੱਧ ਮੋਰਚਾ ਲਾਇਆ ਤੇ ਰੋਜ਼ ਗ੍ਰਿਫਤਾਰੀਆਂ ਹੁੰਦੀਆਂ ਸੀ, ਜੇਲ੍ਹਾਂ ਭਰ ਦਿੱਤੀਆਂ ਸੀਗੀਆਂ ਜਾ ਕੇ ਸਿੱਖ ਸੰਗਤਾਂ ਨੇ। ਫਿਰ ਅਖੀਰ ਤੇ ਮੇਰੇ ਪਿਤਾ ਜੀ ਨੂੰ ਜਿਹੜਾ ਸਰਕਾਰ ਨੂੰ ਰਿਹਾ ਕਰਨਾ ਪਿਆ। ਕਰਨਾ ਨਹੀਂ ਸੀ ਚਾਹੁੰਦੀ ਕਿਉਂਕਿ ਇੱਕ ਕੇਸ 'ਚੋਂ ਬਰੀ ਕਰਦੇ ਸੀ, ਦੂਜਾ ਨਾਲ ਹੀ ਪਾ ਦਿੰਦੇ ਸੀ ਕੇਸ। ਮੈਂ ਜਦੋਂ ਛੁੱਟ ਕੇ ਆਏ ਮੇਰੇ ਪਿਤਾ ਜੀ, ਮੈਂ ਨਾਲ ਸੀ ਉਸ ਦਿਨ ਜਦੋਂ ਲੈ ਕੇ ਆਏ। ਆਲਮੋਸਟ ਚੁੱਕ ਕੇ ਲਿਆਉਣ ਵਾਲੀ ਗੱਲ ਹੈ। ਰਿਹਾਰ ਹੋਈ ਸ਼ਬਦ ਤਾਂ ਅੱਧਾ ਕੀ ਹਾਲੇ ਬੋਲਿਆ ਸੀ। ਅਗਲਾ ਕੇਸ ਉਹ ਪਾਉਣ ਲਈ ਲੈ ਆਏ ਸੀ, ਪਰ ਸਿੰਘਾਂ ਨੇ, ਸੰਤਾਂ ਨੇ ਕਿਹਾ ਸੀ ਵੀ ਐਤਕੀ ਛੱਡ ਕੇ ਨਹੀਂ ਆਉਣਾ। ਤਾਂ ਉਹ ਆਲਮੋਸਟ ਚੁੱਕ ਕੇ ਲਿਆਉਣ ਵਾਲੀ ਗੱਲ ਹੈ। ਪਰ ਵੱਧਦੀ ਟਸਲ ਇੰਨੀ ਵੱਧ ਗਈ ਸੀ ਸਰਕਾਰ ਦੇ ਵਿੱਚ ਤੇ ਦਮਦਮੀ ਟਕਸਾਲ ਦੀ ਵੈਰੀ ਬਣ ਗਈ ਸੀ ਸਰਕਾਰ। ਪਲਾਨ ਕਰ ਲਿਆ ਸੀ ਇੰਡੀਅਨ ਗਵਰਨਮੈਂਟ ਨੇ ਕਿ ਲੈਟ ਅਸ ਫਿਨਿਸ਼ ਦਮਦਮੀ ਟਕਸਾਲ। ਉਹਨਾਂ ਨੇ ਫਿਰ ਇਹ ਪੱਕਾ ਏਜੰਡਾ ਬਣਾ ਲਿਆ ਸੀ ਕਿ ਹੁਣ ਦਮਦਮੀ ਟਕਸਾਲ ਨੂੰ ਖਤਮ ਕਰ ਦਈਏ। ਉਹਨਾਂ ਨੂੰ ਇਹ ਲੱਗਿਆ ਸੀਗਾ ਕਿ ਦਮਦਮੀ ਟਕਸਾਲ ਜਾਂ ਸੰਤ ਜਰਨੈਲ ਸਿੰਘ ਖਾਲਸਾ ਜਾਂ ਇਹਨਾਂ ਨੂੰ ਜਦੋਂ ਇਹ ਸਾਡੀ ਸ਼ਕਤੀ ਦੇਖਣਗੇ, ਇੰਡੀਅਨ ਆਰਮੀ ਦੇਖਣਗੇ, ਤਾਂ ਇਹ ਬੰਦੇ ਭੱਜ ਜਾਣਗੇ, ਕਿਉਂਕਿ ਪੁਲਿਸ ਵਾਲੇ ਤਾਂ ਦੋ ਹੀ ਆ ਜਾਣ ਤਾਂ ਉਹ ਹੀ ਸਾਰੇ ਪਿੰਡ ਨੂੰ ਅੱਗੇ ਲਾ ਲੈਂਦੇ ਆ। ਤਾਂ ਇੰਡੀਅਨ ਗਵਰਨਮੈਂਟ ਦੇ ਜਦੋਂ ਹਥਿਆਰ ਦੇਖਣਗੇ, ਇੰਨੀ ਤਾਦਾਦ ਵਿੱਚ ਆਰਮੀ ਦੇਖਣਗੇ, ਤਾਂ ਇਹ ਰਹਿ ਨਹੀਂ ਪਾਉਣਗੇ ਉੱਥੇ। ਔਰ ਇਹ ਗੱਲ ਨਹੀਂ ਹੈ ਕਿ ਸੰਤ ਜਰਨੈਲ ਸਿੰਘ ਨੂੰ ਜਾਂ ਭਾਈ ਅਮਰੀਕ ਸਿੰਘ ਨੂੰ ਜਾਂ ਬਾਬਾ ਠਾਰਾ ਸਿੰਘ ਨੂੰ ਇਹ ਪਤਾ ਨਹੀਂ ਸੀ ਕਿ ਸਾਡੇ ਤੇ ਹਮਲਾ ਹੋਣਾ। ਉਹਨਾਂ ਨੂੰ ਪਤਾ ਸੀ ਔਰ ਉਹ ਤਿਆਰ ਬੈਠੇ ਸੀ। ਐਂਡ ਦੇ ਵੇਟ ਫॉर ਦਾ ਡੇ ਕਿ ਸਰਕਾਰ ਹਮਲਾ ਕਰੇ ਤੇ ਅਸੀਂ ਸ਼ਹਾਦਤਾਂ ਪਾਈਏ। ਬਹੁਤ ਵਾਰੀ ਉਹਨਾਂ ਨੇ ਪਰਿਵਾਰ ਵਿੱਚ ਬੈਠਿਆ, ਮੇਰੇ ਫਾਦਰ ਸਾਹਿਬ ਨੇ ਵੀ ਇਹ ਗੱਲ ਕੀਤੀ ਸੀ ਕਿ ਅਸੀਂ ਰੋਜ਼ ਅਰਦਾਸ ਕਰਦੇ ਹਾਂ ਕਿ ਗੁਰੂ ਸਾਹਿਬ ਸੱਚੇ ਪਾਤਸ਼ਾਹ ਕਿਤੇ ਸਾਨੂੰ ਸ਼ਹਾਦਤ ਦਾ ਮੌਕਾ ਬਣਾ ਦੇਣ ਤੇ ਅਸੀਂ ਸ਼ਹੀਦ ਹੋਈਏ। ਬਸ ਕਹਿੰਦੇ ਇੱਕੋ ਹੀ ਤਮੰਨਾ ਹੈ ਮਨ 'ਚ ਵੀ ਜਦੋਂ ਸ਼ਹੀਦ ਹੋਈਏ ਤੇ ਕਿਤੇ ਗਲੀ ਸੜਕ ਤੇ ਨਾ ਡਿੱਗੇ ਹੋਈਏ, ਗੁਰੂ ਰਾਮਦਾਸ ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਸ਼ਹੀਦੀ ਹੋਵੇ ਤੇ ਗੋਲੀ ਪਿੱਠ 'ਚ ਨਾ ਵੱਜੇ, ਛਾਤੀ 'ਚ ਵੱਜੇ। ਇਹੀ ਤਮੰਨਾ ਹੈ। ਰੋਜ਼ ਅਰਦਾਸਾਂ ਕਰਦੇ ਸੀ। ਤੇ ਫਿਰ ਜਦੋਂ ਹਮਲਾ ਹੋਇਆ 1 ਜੂਨ ਨੂੰ ਭਾਈ ਮਹਿੰਗਾ ਸਿੰਘ ਬੱਬਰ ਤੇ 2 ਸਿੰਘ ਹੋਰ ਸ਼ਹੀਦ ਹੋਏ। 3 ਸ਼ਹੀਦੀਆਂ ਹੋਈਆਂ ਉਸ ਦਿਨ। 2 ਤਰੀਕ ਨੂੰ ਸਰਕਾਰ ਨੇ ਢਿੱਲ ਦਿੱਤੀ ਕਰਫਿਊ ਦੇ ਵਿੱਚ ਕਿ ਜਿਹਨੇ ਨਿਕਲਣਾ ਨਿਕਲ ਜਾਓ। ਇਨਫੈਕਟ ਨਿਕਲਣ ਦਾ ਤਾਂ ਉਹਨਾਂ ਨੇ ਸ਼ਬਦ ਕਿਤੇ ਅਨਾਊਂਸਮੈਂਟ ਵਿੱਚ ਅਨਾਊਂਸ ਵੀ ਕੀਤਾ, ਪਰ 2 ਤਰੀਕ ਨੂੰ ਜਿਹੜੀ ਬਾਹਰਲੀ ਸੰਗਤ ਉਹਨਾਂ ਨੂੰ ਅੰਦਰ ਆਉਣ ਤੋਂ ਨਹੀਂ ਰੋਕਿਆ। ਇਹਦੇ ਪਿੱਛੇ ਸਰਕਾਰ ਦਾ ਕੀ ਏਜੰਡਾ ਸੀ? ਕਲੀਅਰ ਹੀ ਹੈ ਕਿ ਜਦੋਂ ਜਿੰਨੇ ਅੰਦਰ ਆ ਜਾਣਗੇ ਉਹ ਸਾਰੇ ਘੇਰੇ 'ਚ ਆ ਜਾਣਗੇ। ਅਸਲ 'ਚ ਸਰਕਾਰ ਇਹ ਚਾਹੁੰਦੀ ਸੀ ਕਿ ਵੱਧ ਤੋਂ ਵੱਧ ਸਿੱਖਾਂ ਦੀ ਨਸਲਕੁਸ਼ੀ ਕਰਕੇ ਇਹਨਾਂ ਦੇ ਵੱਧ ਤੋਂ ਵੱਧ ਤਾਦਾਦ ਵਿੱਚ ਇਹਨਾਂ ਨੂੰ ਇੰਨਾ ਡਰਾਇਆ ਜਾਵੇ, ਇੰਨੀ ਵੱਡੀ ਤਾਦਾਦ ਵਿੱਚ ਇਹਨਾਂ ਨੂੰ ਖਤਮ ਕੀਤਾ ਜਾਵੇ ਕਿ ਸਿੱਖਾਂ ਦਾ ਮਨੋਬਲ, ਕਨਫੀਡੈਂਸ ਜ਼ੀਰੋ ਹੋ ਜਾਵੇ। ਇਹ ਕਦੇ ਸੋਚ ਵੀ ਨਾ ਸਕਣ ਕਿ ਸਰਕਾਰ ਦੇ ਖਿਲਾਫ ਬੋਲਣ ਦੀ, ਇੰਡੀਪੈਂਡੈਂਟ ਹੋਣ ਦੀ ਗੱਲ ਹੀ ਨਾ ਕਰਨ। ਇੰਨਾ ਇਹਨਾਂ ਨੂੰ ਡਰਾ ਦਿਓ।
ਪਰ ਹੁਣ ਸਰਕਾਰ ਨੂੰ ਇਹ ਕੀ ਪਤਾ ਸੀਗਾ ਕਿ ਅੱਗੇ ਜਿਹੜੇ ਸਿੱਖ ਬੈਠੇ ਆ ਉਹ ਤਾਂ ਪਹਿਲਾਂ ਹੀ ਮਰਨ ਨੂੰ ਤਿਆਰ ਬੈਠੇ ਨੇ। ਉਹ ਮਰਨ ਤੋਂ ਨਹੀਂ ਡਰਦੇ ਹਨ, ਉਹਨਾਂ ਨੂੰ ਤਾਂ ਚਾਅ ਚੜਿਆ ਸੀ। ਤੁਸੀਂ ਇਮੈਜਿਨ ਕਰੋਗੇ। ਭਾਈ ਹਰਜਿੰਦਰ ਸਿੰਘ ਜੀ, ਸਾਡੇ ਕੋਲੇ ਇਹ ਵੀ ਇਨਫੋਰਮੇਸ਼ਨ ਮਿਲੀ ਕਿ ਉਹਨਾਂ ਦਿਨਾਂ ਵਿੱਚ ਜਦੋਂ ਪਤਾ ਲੱਗ ਗਿਆ ਨਾ ਵੀ ਹੁਣ ਹਮਲਾ ਹੋ ਗਿਆ ਤੇ ਕੰਮ ਹੋ ਗਿਆ ਸ਼ੁਰੂ, ਸਿੰਘਾਂ ਨੇ ਆਪਣੇ ਨਵੇਂ ਚੋਲੇ ਕੱਢ ਕੇ ਪਾਏ, ਦਸਤਾਰਾਂ ਸਜਾਈਆਂ, ਕਕਾਰ ਕੱਢ ਕੇ ਮਾਂਜੇ, ਆਪਣਾ ਗੋਲੀ ਸਿੱਕਾ ਇੱਕ ਦੂਜੇ ਨਾਲ ਲੜ ਕੇ ਕੋਲੇ ਰੱਖਿਆ ਵੀ ਤੇਰੇ ਕੋਲ ਜ਼ਿਆਦੀਆਂ ਗੋਲੀਆਂ ਤੂੰ ਮੈਨੂੰ ਦੇ ਦੇ ਇੰਨੀਆਂ। ਇੱਕੋ ਹੀ ਇੱਕ ਟਾਰਗੇਟ ਸੀ ਵੀ ਮਰਨਾ ਤਾਂ ਹੈਗਾ ਹੀ, ਪਰ ਵੱਧ ਤੋਂ ਵੱਧ ਛਾਂਗ ਕੇ ਮਰੀਏ, ਵੱਧ ਤੋਂ ਵੱਧ ਮਾਰ ਕੇ ਮਰੀਏ। ਔਰ ਜਨਰਲ ਸ਼ਬੇਗ ਸਿੰਘ ਦੀ ਇਹ ਇੱਕ ਉਹਨਾਂ ਨੂੰ ਐਕਸਪੀਰੀਅੰਸ ਵਿੱਚੋਂ ਨਿਕਲਿਆ ਹੋਇਆ ਇੱਕ ਮੈਸੇਜ ਵੀ ਸੀ ਕਿ ਗੋਲੀ ਉਦੋਂ ਚਲਾਉਣੀ ਹੈ ਜਦੋਂ ਤੁਹਾਡੀ ਗੋਲੀ ਦੀ ਮਾਰ ਵਿੱਚ ਘੱਟੋ ਘੱਟ 4 ਤੋਂ 5 ਆਰਮੀ ਵਾਲੇ ਬੰਦੇ ਆ ਜਾਣ, ਕਿਉਂਕਿ ਬਹੁਤ ਥੋੜਾ ਅਸਲਾ ਸੀ। ਤੇ ਦੂਜੇ ਬੰਨੇ ਇੰਡੀਅਨ ਸਟੇਟ ਜਿਹਦੇ ਕੋਲ ਤੋਪਾਂ ਵੀ ਨੇ, ਗ੍ਰਨੇਡ ਵੀ ਨੇ, ਬੰਬ ਵੀ ਨੇ, ਟੈਂਕ ਵੀ ਨੇ, ਬਖਤਰਬੰਦ ਗੱਡੀਆਂ ਵੀ ਨੇ, ਸਪੈਸ਼ਲ ਸਕੁਐਡਸ ਆ, ਪੈਰਾਸ਼ੂਟ ਨਾਲ ਉਤਰਨ ਵਾਲੇ ਆ, ਹੈਲੀਕਾਪਟਰ ਵੀ ਆ। ਕਿ ਕਿਹੜੀ ਸਹੂਲਤ ਨਹੀਂ ਹੁੰਦੀ ਸਰਕਾਰ ਕੋਲੇ। ਤੇ ਇੱਕ ਬੰਨੇ ਮੁੱਠੀ ਭਰ ਸਿੰਘ, ਇੱਕ ਕੇ ਪਤਾ ਨਹੀਂ 2 ਰਾਕਟ ਲਾਂਚਰ ਸੀ ਸਿਰਫ ਟੋਟਲ ਇਹਨਾਂ ਦੇ ਕੋਲ। ਇੱਕ ਜਿਹੜਾ ਜਦੋਂ ਟੈਂਕ ਅੰਦਰ ਆਏ ਤਾਂ ਜਦੋਂ ਬਾਬਾ ਦੀਪ ਸਿੰਘ ਦੀ, ਪਹਿਲਾਂ ਤਾਂ ਭਾਈ ਮੋਹਰ ਸਿੰਘ ਹੋਣਾ ਦੇ ਸਾਰੇ ਪਰਿਵਾਰ ਦੀਆਂ ਸ਼ਹਾਦਤਾਂ ਹੋਈਆਂ, ਜਦੋਂ ਉਹਨਾਂ ਨੇ ਦੇਖਿਆ ਕਿ ਟੈਂਕ ਬਿਲਕੁਲ ਅੱਗੇ ਆ ਗਿਆ ਤਾਂ ਇੱਕ ਰਾਕਟ ਲਾਂਚਰ ਜਿਹੜਾ ਉਹ ਦਾਗ ਗਿਆ। ਜਨਰਲ ਸ਼ਬੇਗ ਸਿੰਘ ਨੇ ਆਪਣੀ ਸ਼ਹਾਦਤ ਉਹਨਾਂ ਦੀ ਕਿ ਸਿੰਘ ਨੇ ਕਿਸੇ ਨੇ ਦਾਗਿਆ, ਕਨਫਿਊਜ਼ਡ। ਉਹ ਜਦੋਂ ਰਾਕਟ ਲਾਂਚਰ ਅੰਦਰੋਂ ਆਇਆ ਤਾਂ ਸਰਕਾਰ ਨੇ ਉਹਦਾ ਬਹਾਨਾ ਬਣਾ ਲਿਆ ਕਿ ਇਹਨਾਂ ਕੋਲ ਤਾਂ ਜੀ ਬੜਾ ਵੱਡਾ ਜ਼ਖੀਰਾ ਹੈ ਅਸਲੇ ਦਾ। ਅਸਲ ਦੇ ਵਿੱਚ ਅਸਲਾ ਨਹੀਂ ਸੀ ਉਹਨਾਂ ਦੇ ਕੋਲ ਕੋਈ ਵੀ, ਦੇਸੀ ਹਥਿਆਰ ਸੀ ਸਿਰਫ। ਉਹ ਵੀ ਉਹਨਾਂ ਨੇ ਸੰਤਾਂ ਨੇ ਖੀਰ ਤੇ ਜਦੋਂ ਬੱਬਰ ਆਏ ਤੇ ਕਾਰ ਸੇਵਾ ਹਜੂਰ ਸਾਹਿਬ ਵਾਲੇ ਸਿੰਘ ਆਏ ਤਾਂ ਆਪਣੇ ਸਿੰਘਾਂ ਨੂੰ ਸੰਤਾਂ ਨੇ ਆਖਿਆ ਵੀ ਹੁਣ ਇਹਨਾਂ ਨੂੰ ਆਪਾਂ ਹਥਿਆਰ ਦਈਏ। ਮੇਰੇ ਪਿਤਾ ਜੀ ਨੇ, ਜਨਰਲ ਸ਼ਬੇਗ ਸਿੰਘ ਹੋਣਾ ਨੇ ਆਪਣੇ ਸਿੰਘਾਂ ਕੋਲ ਜਿਹਦੇ ਕੋਲੇ 2 ਹਥਿਆਰ ਸੀ ਲੈ ਕੇ ਉਹਨਾਂ ਨੂੰ ਵੰਡੇ ਕਿ ਭਾਈ ਆ ਲਓ, ਤੁਸੀਂ ਵੀ ਲੈ ਲਓ। 2 ਤਰੀਕ ਨੂੰ ਜਦੋਂ ਕਰਫਿਊ ਵਿੱਚ ਢਿੱਲ ਦਿੱਤੀ ਆ ਤਾਂ ਮੈਂ ਲਾਸਟ ਉਹ ਮੇਰੀ ਮੀਟਿੰਗ ਸੀ ਆਪਣੇ ਪਿਤਾ ਜੀ ਦੇ ਨਾਲ। ਮੇਰੇ ਦਾਦੀ ਜੀ ਸੀਗੇ, ਮੈਂ ਸੀ, ਮੇਰੀ ਛੋਟੀ ਸਿਸਟਰ, ਮੇਰੀ ਮਾਤਾ ਜੀ, ਇੱਕ ਸਾਡੇ ਪਰਿਵਾਰ 'ਚ ਹੋਰ ਮੇਰੇ ਦਾਦੀ ਜੀ ਲੱਗਦੇ ਸੀ ਉਹ ਵੀ ਸੀ। ਤਾਂ ਉਦੋਂ ਮੈਂ ਲਾਸਟ ਮੇਰੇ ਪਿਤਾ ਜੀ ਆਏ, ਮੇਰੇ ਮਾਮਾ ਜੀ ਵੀ ਨਾਲ, ਕਿਉਂਕਿ ਮੇਰੇ ਮਾਮਾ ਜੀ ਵੀ ਨਾਲ ਹੀ ਸ਼ਹੀਦ ਹੋ ਗਏ ਸੀ ਉੱਥੇ। 2 ਮਾਮਾ ਜੀ ਸੀ, ਇੱਕ ਸ਼ਹੀਦ ਹੋ ਗਏ ਨਾਲ ਹੀ। ਲਾਸਟ ਜਦੋਂ ਉਹਨਾਂ ਨੇ ਸਾਨੂੰ ਬਿਠਾਇਆ ਤਾਂ ਇਹ ਨਹੀਂ ਸੀ ਲੱਗਦਾ ਕਦੇ ਵੀ 1% ਵੀ ਚਿਹਰੇ ਤੋਂ ਨਹੀਂ ਸੀ ਉਹਨਾਂ ਦੇ ਵੀ ਕੋਈ ਭਾਣਾ ਵਰਤਣ ਵਾਲਾ ਆ ਜਾਂ ਇਹਨਾਂ ਨੂੰ ਅੰਦਰ ਕੋਈ ਭੈ ਆ, ਕੋਈ ਡਰ ਆ, ਕੋਈ ਕਨਫਿਊਜ਼ਨ ਆ, ਨਥਿੰਗ। ਸਗੋਂ ਅੱਗੇ ਨਾਲੋਂ ਵੀ ਚੜ੍ਹਦੀ ਕਲਾ 'ਚ ਉਹੀ ਕੇਸਰੀ ਦਸਤਾਰ, ਉਹ ਮੈਨੂੰ ਸੀਨ ਅੱਖਾਂ ਅੱਗੇ ਆਉਂਦਾ, ਉਹੀ ਚਿੱਟਾ ਬਾਣਾ, ਹਜੂਰੀਆ ਤੇ ਹਥਿਆਰ। ਉੱਪਰੋਂ ਦੀ ਪਿਸਟਲ ਹੁੰਦਾ ਸੀ ਤੇ 2 ਲਾਇਸੈਂਸੀ ਹਥਿਆਰ ਸੀ ਮੇਰੇ ਪਿਤਾ ਜੀ ਦੇ। ਇੱਕ ਪਿਸਟਲ ਜਿਨ੍ਹਾਂ ਦਾ ਫੋਟੋਆਂ 'ਚ ਵੀ ਤੁਸੀਂ ਦੇਖਦੇ ਹੋ, ਗੋਲੀਆਂ ਦਾ ਸਾਰਾ ਪਟਾ ਗਲ 'ਚ ਹੀ ਉਹਨਾਂ ਦੇ ਉਹ ਹੁੰਦਾ ਸੀ ਪਿਸਟਲ, ਤੇ ਇੱਕ ਕਾਰਬਾਈਨ ਹੁੰਦੀ ਸੀ। ਉਹ ਐਡਾ ਕੁ ਹਥਿਆਰ ਹੁੰਦਾ ਮਸ਼ੀਨ ਗਨ ਵਾਂਗੂ। ਉਹ ਉਹਨਾਂ ਦੇ ਆਪਣੇ ਲਾਇਸੈਂਸੀ ਹਥਿਆਰ ਸੀਗੇ। ਉਹ ਹਥਿਆਰ, ਪਿਸਟਲ ਤਾਂ ਪਾਇਆ ਸੀ ਗਲ 'ਚ, ਉਹ ਹਥਿਆਰ ਬਾਹਰ ਮੁੰਡਿਆਂ ਨੂੰ ਦੇ ਕੇ ਕਹਿੰਦੇ ਤੁਸੀਂ ਬਾਹਰ 2 ਮਿੰਟ ਰੁਕੋ। ਬੈਠ ਕੇ ਚੌਂਕੜਾ ਮਾਰ ਕੇ ਸਾਨੂੰ ਬਿਠਾ ਲਿਆ, ਮੇਰੇ ਮਾਤਾ ਜੀ ਨੂੰ ਵੀ। ਬੜੇ ਸਹਿਜ ਸੁਭਾਅ ਨਾਲ ਸਾਰੇ ਠੀਕ ਹੋ, ਪ੍ਰਸ਼ਾਦਾ ਪਾਣੀ ਛਕਿਆ, ਚਲੋ ਠੀਕ ਆ, ਕਹਿੰਦੇ ਹੁਣ ਤੁਸੀਂ ਘਰ ਨੂੰ ਜਾਓ। ਮੇਰੇ ਮਾਤਾ ਜੀ ਕਹਿਣ ਲੱਗੇ ਵੀ ਅਸੀਂ ਕਿੱਧਰ ਜਾਣਾ? ਕਹਿੰਦੇ ਨਹੀਂ, ਕਰਫਿਊ 'ਚ ਢਿੱਲ ਮਿਲ ਗਈ ਆ, ਸਰਕਾਰ ਨੇ ਕਹਿਤਾ ਕਰਫਿਊ 'ਚ ਢਿੱਲ ਦਿੱਤੀ ਆ ਤੇ ਤੁਸੀਂ ਇਸ ਤਰ੍ਹਾਂ ਕਰੋ ਵੀ ਮਾਹੌਲ ਖਰਾਬ ਹੋ ਜਾਣਾ ਤੇ ਤੁਸੀਂ ਜਲਦੀ ਤੋਂ ਜਲਦੀ ਨਾ ਇੱਥੋਂ ਬੱਚਿਆਂ ਨੂੰ ਲੈ ਕੇ ਚਲੇ ਜਾਓ। ਮੈਨੂੰ ਇੱਕ ਬੰਨੇ ਮੈਨੂੰ ਗੋਦੀ 'ਚ ਬਿਠਾਇਆ, ਇੱਕ ਬੰਨੇ ਮੇਰੀ ਛੋਟੀ ਸਿਸਟਰ ਨੂੰ ਬਿਠਾਇਆ। ਬੜਾ ਪਿਆਰ ਕੀਤਾ, ਪਹਿਲੀ ਵਾਰ ਸ਼ਾਇਦ ਜ਼ਿੰਦਗੀ 'ਚ ਇੰਨਾ ਪਿਆਰ ਕੀਤਾ ਉਹਨਾਂ ਨੇ ਸਾਨੂੰ। ਤੇ ਮੇਰੇ ਮਦਰ ਨੂੰ ਕਹਿਣ ਲੱਗੇ ਵੀ ਮੈਂ ਤੇਰੀਆਂ ਕੁਝ ਡਿਊਟੀਆਂ ਲਾਉਣ ਲੱਗਿਆ, ਇਹਨਾਂ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਉਣਾ, ਇਹਨਾਂ ਨੂੰ ਖੂਬ ਪੜ੍ਹਾਉਣਾ। ਇਹ ਨਾ ਸਮਝੀ ਵੀ ਇਹ ਕੁੜੀਆਂ ਤੇ ਇਹਨਾਂ ਨੂੰ ਪੜ੍ਹਾਉਣਾ ਨਹੀਂ। ਉਦੋਂ ਪੰਜਾਬ 'ਚ ਚੱਲਦਾ ਸੀ ਨਾ ਟਰੈਂਡ ਕਿ ਕੁੜੀਆਂ ਨੂੰ ਘੱਟ ਪੜ੍ਹਾਇਆ ਜਾਂਦਾ ਸੀ। ਕਹਿੰਦੇ ਜਿੰਨਾ ਪੜ੍ਹਨਾ ਚਾਹੁਣ ਵੱਧ ਤੋਂ ਵੱਧ, ਉੱਚੀ ਤੋਂ ਉੱਚੀ ਡਿਗਰੀ ਇਹਨਾਂ ਨੂੰ ਕਰਾਉਣੀ ਹੈ, ਰੋਕਣਾ ਨਹੀਂ।
ਹੋਰ 2-3 ਜ਼ਿੰਮੇਵਾਰੀਆਂ ਸੀ ਮੇਰੇ ਮਾਤਾ ਜੀ ਨੂੰ ਦੱਸੀ ਗਏ, ਮੇਰੇ ਮਗਰੋਂ ਇਸ ਤਰ੍ਹਾਂ ਕਰਨਾ, ਇਸ ਤਰ੍ਹਾਂ ਕਰਨਾ। ਤੇ ਮੇਰੇ ਮਾਤਾ ਜੀ ਨੇ ਅਚਾਨਕ ਜਿਵੇਂ ਸਵਾਲ ਪੁੱਛ ਹੀ ਲਈਦਾ ਵੀ ਅੱਜ ਇਦਾਂ ਦੀਆਂ ਗੱਲਾਂ ਕਿਉਂ ਕਰਨ ਲੱਗੇ ਹੋ, ਵੀ ਮੈਂ ਇਕੱਲੀ ਇੰਨੇ ਵੱਡੇ ਕੰਮ ਕਿਵੇਂ ਕਰੂੰਗੀ, ਤੁਸੀਂ ਕਿੱਥੇ ਜਾਣਾ। ਬੜਾ ਸਿੰਪਲ ਜਿਹਾ ਉਹਨਾਂ ਨੇ ਈਜ਼ੀ ਜਿਹਾ ਕਹਿੰਦੇ ਮੈਂ ਤਾਂ ਸ਼ਹੀਦ ਹੋ ਜਾਣਾ, ਨੋਟ ਐਨੀ ਰਿਐਕਸ਼ਨ। ਮੈਂ ਤਾਂ ਕਹਿੰਦੇ ਸ਼ਹੀਦ ਹੋਣਾ। ਜਿਹੜੇ ਦਿਨ ਦੀ ਮੈਂ ਉਡੀਕ ਕਰਦੇ ਸੀ ਅਸੀਂ, ਜਿਹੜਾ ਦਿਨ ਗੁਰੂ ਰਾਮਦਾਸ ਤੋਂ ਰੋਜ਼ ਮੰਗਦੇ ਸੀ, ਉਹ ਤਾਂ ਸਮਾਂ ਹੀ ਹੁਣ ਆਇਆ। ਹੁਣ ਜ਼ਿੰਮੇਵਾਰੀ ਤੁਹਾਡੇ ਮੋਢੇ ਤੇ ਹੈ, ਅਸੀਂ ਸ਼ਹੀਦ ਹੋ ਜਾਣਾ। ਤੇ ਮੇਰੀ ਬਾਂਹ ਫੜ ਕੇ ਮੇਰੇ ਦਾਦੀ ਜੀ ਨੂੰ ਫੜਾਤੀ। ਮੇਰੇ ਮਾਤਾ ਜੀ ਕਹਿਣ ਲੱਗੇ ਵੀ ਮੈਂ ਨਹੀਂ ਜਾਣਾ, ਮੈਂ ਇੱਥੇ ਹੀ ਰਹਿਣਾ, ਮੈਂ ਤੁਹਾਨੂੰ ਛੱਡ ਕੇ ਨਹੀਂ ਜਾ ਸਕਦੀ। ਜੇ ਤੁਸੀਂ ਸ਼ਹੀਦ ਹੋਣਾ ਤੇ ਅਸੀਂ ਵੀ ਸ਼ਹੀਦ ਹੀ ਹੋ ਜਾਵਾਂਗੇ। ਮੇਰੇ ਬ੍ਰਦਰ ਦਾ ਜਨਮ, ਅਸੀਂ 2 ਭੈਣਾਂ 1 ਭਰਾ, ਅਗਸਤ ਵਿੱਚ ਹੋਇਆ 84 'ਚ, ਐਂਡ ਸ਼ੀ ਵਾਜ਼ ਔਨ ਅ ਫੈਮਿਲੀ ਵੇ। ਫਿਰ ਮੇਰੇ ਪਿਤਾ ਜੀ ਕਹਿਣ ਲੱਗੇ ਵੀ ਕੋਈ ਗੱਲ ਨਹੀਂ, ਜੇ ਸੰਤ ਕਰਤਾਰ ਸਿੰਘ ਖਾਲਸਾ ਦੇ ਪਰਿਵਾਰ ਦੀ ਜੜ ਲੱਗਣੀ ਹੋਈ ਤਾਂ ਤੁਸੀਂ ਬਚ ਜਾਓਗੇ, ਪਰ ਇਹ ਨਾ ਕਿਉਂ ਵੀ ਅਸੀਂ ਤੁਹਾਨੂੰ ਪੁੱਛਣ ਆਵਾਂਗੇ ਜਾਂ ਵੇਖਣ ਆਵਾਂਗੇ, ਜਿੱਥੇ ਬਾਕੀ ਬੀਬੀਆਂ ਬੈਠੀਆਂ ਉੱਥੇ ਬਹਿ ਜਾਓ ਜਾ ਕੇ। ਹੀ ਡਿਡਨਟ ਕੇਅਰਸ, ਕਿਉਂਕਿ ਪੰਥ ਪਹਿਲਾਂ ਸੀ, ਕੌਮ ਪਹਿਲਾਂ ਸੀ, ਫਰਜ਼ ਪਹਿਲਾਂ ਸੀ, ਗੁਰੂ ਪਹਿਲਾਂ ਸੀ, ਪਰਿਵਾਰ ਬਾਅਦ 'ਚ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਤਾਂ ਆਪਣੇ ਪਰਿਵਾਰ ਵਾਰਿਆ ਸੀ, ਪੰਥ ਨੂੰ ਪਹਿਲ ਦਿੱਤੀ। ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਦਾ ਜਥਾ ਰਾਮਪੁਰ ਖੇੜੇ ਹਰ ਸਾਲ ਜਾਂਦਾ ਸੀ। ਮੇਰੇ ਜਨਮ ਤੋਂ ਪਹਿਲਾਂ ਦੀ ਗੱਲ ਆ, ਮੇਰਾ ਜਨਮ ਸੰਤ ਕਰਤਾਰ ਸਿੰਘ ਦੇ ਸੱਚਖੰਡ ਜਾਣ ਤੋਂ ਬਾਅਦ 'ਚ ਹੋਇਆ। ਮੇਰੇ ਮਾਤਾ ਜੀ ਵੀ ਕੋਲ ਬੈਠੇ ਸੀ, ਰਾਮਪੁਰ ਖੇੜੇ ਦੀ ਗੱਲ ਆ। ਬਾਬਾ ਹਰਨਾਮ ਸਿੰਘ ਹੋਣੀ ਵੀ ਨਾਲ ਬੈਠੇ ਤੇ ਸੰਤ ਕਰਤਾਰ ਸਿੰਘ ਕਹਿਣ ਲੱਗੇ ਬਾਬਾ ਜੀ ਹਵਾ ਕਿੱਧਰੋਂ ਆ ਰਹੀ ਹੈ। ਕੋਠੇ ਤੇ ਬੈਠੇ ਸੀ ਮਾਂਪੁਰ, ਸ਼ਾਮ ਦੇ ਵੇਲੇ। ਬਾਬਾ ਹਰਨਾਮ ਸਿੰਘ ਜੀ ਹੱਥ ਦਾ ਇਸ਼ਾਰਾ ਕਰਕੇ ਕਹਿਣ ਲੱਗੇ, ਕਹਿੰਦੇ ਇੱਧਰੋਂ ਆ ਰਹੀ ਹੈ। ਕਹਿੰਦੇ ਬਾਬਾ ਹਰਨਾਮ ਸਿੰਘ ਜੀ ਇੱਧਰ ਤਾਂ ਚਮਕੌਰ ਸਾਹਿਬ ਆ, ਇੱਧਰ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲਾਂ ਦਾ ਖੂਨ ਡੁੱਲਿਆ ਧਰਤੀ ਤੇ, ਇਹ ਹਵਾ ਤਾਂ ਉੱਥੋਂ ਆ ਰਹੀ ਹੈ। ਕਹਿੰਦੇ ਚਲੋ ਅਰਦਾਸ ਕਰੀਏ। ਦੋਵੇਂ ਮਹਾਂਪੁਰਸ਼ ਖੜੇ ਹੋ ਕੇ ਕਮਰ ਕੱਸਾ ਕਰ ਲਿਆ, ਗਲ ਵਿੱਚ ਪੱਲਾ ਪਾ ਲਿਆ ਤੇ ਸੰਤ ਕਰਤਾਰ ਸਿੰਘ ਜੀ ਨੇ ਅਰਦਾਸ ਕੀਤੀ, ਕਲਗੀਆਂ ਵਾਲੇ ਸੱਚੇ ਪਾਤਸ਼ਾਹ, ਤੇਰੇ 4 ਪੁੱਤ ਤੂੰ ਚਾਰੇ ਸਾਡੇ ਤੋਂ ਵਾਰਤੇ, ਇੱਕ ਵੀ ਨਹੀਂ ਰੱਖਿਆ ਆਪਦੇ ਲਈ। ਮੈਂ ਤੇਰਾ ਗਰੀਬ ਸਿੱਖ ਹਾਂ, ਮੈਂ ਤੇਰੀ ਬਰਾਬਰੀ ਨਹੀਂ ਕਰ ਸਕਦਾ। ਮੇਰੇ 2 ਪੁੱਤ ਆ, ਮੇਰਾ 1 ਪੁੱਤ ਤੂੰ ਆਪਣੇ ਲੇਖੇ ਲਾ ਲਾ। ਤੇ ਫਿਰ ਹੁਣ ਜੂਨ 84 'ਚ ਉਹ ਸਮਾਂ ਆ ਗਿਆ ਸੀ, ਕਿਉਂਕਿ ਸੰਤ ਕਰਤਾਰ ਸਿੰਘ ਦੀ ਅਰਦਾਸ ਬਿਰਥੀ ਤਾਂ ਜਾਣੀ ਨਹੀਂ ਸੀ। ਉਹ ਸਮਾਂ ਆ ਗਿਆ ਸੀਗਾ ਕਿ ਸੰਤ ਕਰਤਾਰ ਸਿੰਘ ਦਾ 1 ਪੁੱਤ ਕੌਮ ਦੇ ਲੇਖੇ ਲੱਗ ਜਾਂਦਾ। ਸੰਤ ਕਰਤਾਰ ਸਿੰਘ ਜੀ ਨੇ ਭਾਈ ਅਮਰੀਕ ਸਿੰਘ ਨੂੰ ਘੜਿਆ ਹੀ ਸ਼ਹਾਦਤ ਦੇਣ ਲਈ ਸੀ। ਕੋਈ ਫੈਡਰੇਸ਼ਨ ਦਾ ਲੀਡਰ ਬਣਾਉਣ ਲਈ ਜਾਂ ਪਰਿਵਾਰ ਚਲਾਉਣ ਲਈ ਨਹੀਂ ਸੀ ਪਰਵਰਿਸ਼ ਕੀਤੀ। ਉਹਨਾਂ ਨੇ ਮੰਗੀ ਹੀ ਸ਼ਹਾਦਤ ਸੀ। ਗੁਰੂ 10ਵੇਂ ਪਾਤਸ਼ਾਹ ਦੇ ਅੱਗੇ ਝੋਲੀ ਅੱਡ ਕੇ ਸ਼ਹਾਦਤ ਮੰਗੀ ਸੀ ਆਪਣੇ ਬਾਪ ਲਈ, ਆਪਣੇ ਬੱਚੇ ਲਈ। ਤੇ ਫਿਰ ਜਦੋਂ ਉਹ ਸਮਾਂ ਆਇਆ ਤੇ ਉਹਨਾਂ ਨੂੰ ਤਾਂ ਐਂ ਚਾਅ ਚੜ੍ਹੇ ਸੀ ਜਿਵੇਂ ਕਿਸੇ ਦਾ ਕੋਈ ਪ੍ਰੋਗਰਾਮ ਹੋਵੇ, ਕੋਈ ਫੈਸਟੀਵਲ ਹੋਵੇ, ਕੋਈ ਵਿਆਹ ਹੋਵੇ ਤੇ ਚਾਅ ਚੜ੍ਹਦਾ ਹੈ। ਐਵੇਂ ਨਵੇਂ ਚੋਲੇ ਕੱਢ ਕੇ ਪਾਏ, ਚਿਣ ਕੇ ਦਸਤਾਰਾਂ ਬੰਨੀਆਂ ਤੇ ਪਰਸਨੈਲਿਟੀ ਵੀ ਇੰਨੀ ਸੁੰਦਰ ਸੀ ਕਿ ਉਹਨਾਂ ਦੀ ਅੱਖ ਵਿੱਚ ਅੱਖ ਪਾ ਕੇ ਨਹੀਂ ਸੀ ਵੇਖਿਆ ਜਾਂਦਾ ਹੁੰਦਾ। ਇੰਨਾ ਜਾਹੋ ਜਲਾਲ ਸੀ, ਇੰਨਾ ਤੇਜ਼ ਤਪ ਸੀ, ਉਹ ਰੂਹਾਂ ਹੀ ਵੱਖਰੀਆਂ ਸੀ। ਉਹ ਕੋਈ ਅਕਾਲ ਪੁਰਖ ਦੀ ਮੌਜ ਹੀ ਸੀ। ਮੈਂ ਕੁਦਰਤੀ, ਮੈਂ ਛੋਟੀ ਸੀ ਤਾਂ ਬੱਚਿਆਂ ਨੂੰ ਹੁੰਦੀ ਅਟੈਚਮੈਂਟ, ਮੈਂ ਆਪਣੇ ਬਾਪ ਦਾ ਚੋਲੇ ਦੀ ਕੰਨੀ ਫੜ ਲਈ। ਜਦੋਂ ਮੇਰੀ ਬਾਂਹ ਮੇਰੇ ਦਾਦੀ ਜੀ ਨੂੰ ਫੜਾਉਣ ਲੱਗੇ ਤਾਂ ਮੈਂ ਬਾਹਰ, ਉਦੋਂ ਗੋਲੀ ਬੰਦ ਹੋਈ ਸੀ, ਜਦੋਂ ਗੋਲੀ ਚੱਲਦੀ ਸੀ ਉਹ ਤਾਂ ਕੁਛ ਸੁਣਦਾ ਨਹੀਂ ਸੀ। ਮੈਂ ਚੋਲੇ ਦੀ ਕੰਨੀ ਫੜ ਲਈ, ਮੈਂ ਕਿਹਾ ਮੈਂ ਨਹੀਂ ਜਾਣਾ, ਮੈਂ ਇੱਥੇ ਹੀ ਪੜ੍ਹਨਾ। ਪਰ ਉਹਨਾਂ ਨੇ ਸੌਰੀ ਫਿਰ ਉਹਨਾਂ ਨੇ ਮੇਰਾ ਹੱਥ ਫੜ ਕੇ ਮੇਰੇ ਦਾਦੀ ਜੀ ਨੂੰ ਫੜਾਤਾ। ਅਸੀਂ ਉੱਥੋਂ ਆ ਗਏ।
ਪਰ ਮੇਰੇ ਮਾਤਾ ਜੀ ਤੇ ਮੇਰੀ ਛੋਟੀ ਸਿਸਟਰ ਉੱਥੇ ਰਹੇ। ਉਹਨੂੰ 5 ਤਰੀਕ ਨੂੰ ਨਿਕਲੇ ਜਦੋਂ ਟੈਂਕ ਆਏ ਤਾਂ ਅਕਾਲ ਤਖਤ ਸਾਹਿਬ ਤੋਂ ਸੰਤਾਂ ਨੇ, ਕਿਉਂਕਿ ਮੇਰੇ ਡੈਡੀ ਦਾ ਪਹਿਲਾ ਮੋਰਚਾ ਗੁਰੂ ਰਾਮਦਾਸ ਲੰਗਰ ਤੇ ਸੀ, ਤੇ ਉਹ ਮੋਰਚਿਆਂ ਵਿੱਚ ਜਾ ਜਾ ਕੇ ਸਿੰਘਾਂ ਦੀ ਹੌਸਲਾ ਅਫਜ਼ਾਈ ਵੀ ਕਰਦੇ ਸੀ ਜਿੱਥੇ ਕਿਸੇ ਨੂੰ ਕੋਈ ਚੀਜ਼ ਦੀ ਲੋੜ ਸੀ। ਕਿਉਂਕਿ ਮੈਂ ਖੁਦ ਰਾਮਗੜੀਆ ਬੁੰਗੇ ਵਿੱਚ ਉੱਪਰ ਤੱਕ ਜਾ ਕੇ ਦੇਖੇ ਸੀ ਮੋਰਚੇ। ਸਿੰਘ ਬੈਠੇ ਤਾਂ ਉਹਨਾਂ ਦੇ ਲਾਗੇ ਢੇਰ ਗੋਲੀਆਂ ਦਾ, ਬੰਦੂਕ, ਉਹ ਛੋਟੇ ਛੋਟੇ ਛੇਕਾਂ ਦੇ ਵਿੱਚੋਂ ਦੀ ਬਾਹਰ ਕੋਲੇ ਕਾਲੇ ਛੋਲੇ ਹੁੰਦੇ ਨੇ, ਚਣੇ ਭੁੱਜੇ ਛੋਲੇ, ਉਹਨਾਂ ਦੇ ਪੈਕਟ, ਪਾਣੀ ਦੀ ਬਾਲਟੀ, ਬਸ ਨਥਿੰਗ। ਬੈਠੇ ਚਮਕੌਰ ਦੀ ਗੜੀ ਵਾਂਗੂ ਸਿੰਘ, ਚੜ੍ਹਦੀ ਕਲਾ 'ਚ, ਕੋਈ ਪਰਵਾਹ ਨਹੀਂ। ਟੈਂਕ ਆਉਂਦਾ, ਕੋਈ ਪਰਵਾਹ ਨਹੀਂ। ਤੋਹਫਾਂ ਆ ਰਹੀਆਂ ਨੇ, ਕੋਈ ਪਰਵਾਹ ਨਹੀਂ। ਬਸ ਇੱਕੋ ਹੀ ਧੁਨ ਵੀ ਛੇਤੀ ਤੋਂ ਛੇਤੀ ਸ਼ਹਾਦਤ ਪਾਈਏ, ਪਰ ਸ਼ਹਾਦਤ ਪਾਉਣ ਤੋਂ ਪਹਿਲਾਂ ਘੱਟੋ ਘੱਟ 10 ਤੋਂ 15 ਵਾਤਾਂ ਲੈ ਕੇ ਜਾਈਏ ਨਾਲ, ਇਕੱਲੇ ਨਾ ਜਾਈਏ। ਇੰਨਾ ਜਜ਼ਬਾ, ਇੰਨਾ ਚਾਅ, ਇੰਨਾ ਜਾਹੋ ਜਲਾਲ। ਉਦੋਂ ਐਂ ਲੱਗਦਾ ਸੀਗਾ ਕਿ ਕੋਈ ਕਲਾ ਵਰਤ ਰਹੀ ਹੈ ਪ੍ਰਕਰਮਾਂ ਦੇ ਵਿੱਚ। ਗੁਰੂ ਰਾਮਦਾਸ ਦੀ ਪ੍ਰਕਰਮਾਂ ਦੇ ਵਿੱਚ ਕੋਈ ਕਲਾ ਵਰਤ ਰਹੀ ਹੈ ਤੇ ਸਾਕਸ਼ਾਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਮਕੌਰ ਦੀ ਗੜੀ ਦਾ ਸੀਨ ਦੁਹਰਾ ਰਹੇ ਆ। ਵਾਕਈ ਇਵੇਂ ਲੱਗਦਾ ਸੀ। ਸਾਨੂੰ ਨਹੀਂ ਪਤਾ, ਅਸੀਂ ਉੱਥੋਂ ਨਿਕਲ ਆਏ, ਪਰ ਮੇਰੇ ਮਾਤਾ ਜੀ ਬਾਅਦ 'ਚ ਨਿਕਲੇ ਆ। ਉਹ ਦੱਸਦੇ ਆ ਜੋ ਕੁਛ ਵੀ ਉੱਥੇ ਹੋਇਆ, ਵੀ ਇੱਕ ਬੰਬ ਵੱਜਦਾ ਸੀ ਤਾਂ ਧੂੜ ਦਾ, ਮਿੱਟੀ ਦਾ ਬੱਦਲ, ਗੁਬਾਰ ਤਾਂ ਨੂੰ ਉੱਡਦਾ ਸੀ ਉੱਧਰੋਂ। ਜੂਨ ਦਾ ਮਹੀਨਾ, ਇੰਨੀ ਗਰਮੀ, ਸਰਕਾਰ ਨੇ ਬੰਬ ਮਾਰ ਮਾਰ ਕੇ ਪਾਣੀ ਵਾਲੀ ਟੈਂਕੀ ਤੋੜ ਦਿੱਤੀ ਕਿ ਪਾਣੀ ਨਾ ਜਾਵੇ, ਪਿਆਸੇ ਮਰਨਗੇ। ਬਿਜਲੀ ਦਾ ਕਨੈਕਸ਼ਨ ਕੱਟ ਦਿੱਤਾ। ਇੰਨਾ ਅਸਲਾ ਚੱਲਿਆ, ਇੰਨਾ ਐਮਨੀਸ਼ਨ ਚੱਲਿਆ ਕਿ ਇੰਨੀ ਗਰਮੀ, ਇੰਨਾ ਟੈਂਪਰੇਚਰ, ਪਰ ਉਹਨਾਂ ਦੇ ਹੌਸਲੇ ਨਹੀਂ ਡੋਲੇ। ਅਖੀਰ ਤੱਕ ਜਦੋਂ ਦੇਖਿਆ ਕਿ ਟੈਂਕ ਅੰਦਰ ਆ ਗਏ ਆ, ਸਿੰਘ ਸ਼ਹਾਦਤਾਂ ਪਾ ਗਏ ਆ। ਜਦੋਂ ਮੇਰੇ ਪਿਤਾ ਜੀ ਦਾ ਮੋਰਚਾ ਗੁਰੂ ਰਾਮਦਾਸ ਲੰਗਰ ਤੇ ਸੀ ਤਾਂ ਪੈਰਾਸ਼ੂਟ ਉਤਾਰਨ ਦੀ ਕੋਸ਼ਿਸ਼ ਕੀਤੀ ਸੀ ਸਰਕਾਰ ਨੇ ਹੈਲੀਕਾਪਟਰ ਦੇ ਰਾਹੀਂ, ਕਿਉਂਕਿ ਕਿਸੇ ਵੀ ਬੰਨਿਓ ਆਰਮੀ ਅੰਦਰ ਨਹੀਂ ਸੀ ਐਂਟਰ ਹੋ ਰਹੀ। ਸਿੰਘ ਜਿਹੜੇ ਸੀ ਉਹਨਾਂ ਨੇ ਰਣਨੀਤੀ ਜਨਰਲ ਸ਼ਬੇਗ ਸਿੰਘ ਦੀ ਸੀ। ਇੰਨੇ ਜਦੋਂ ਲਾਗੇ ਆ ਜਾਂਦੀ ਸੀ ਆਰਮੀ, ਉਹਨਾਂ ਦੇ ਗਿੱਟਿਆਂ 'ਚ ਗੋਲੀਆਂ ਮਾਰਦੇ ਸੀ ਕਿ ਆਰਮੀ ਵਾਲੇ ਉੱਥੇ ਢੇਰਾਂ ਦੇ ਢੇਰ ਲੱਗ ਜਾਂਦੇ ਸੀ। ਉਹਨਾਂ ਨੂੰ ਸਮਝ ਨਹੀਂ ਸੀ ਆਉਂਦੀ ਗੋਲੀ ਆ ਕਿੱਥੋਂ ਰਹੀ ਹੈ, ਸਮਝ ਨਹੀਂ ਸੀ ਆਉਂਦੀ ਕੁਛ ਵੀ। ਜਦੋਂ ਸਰਕਾਰ 1 ਦਿਨ 2 ਦਿਨ 3 ਦਿਨ ਫੇਲ ਹੋ ਗਈ, ਫਿਰ ਉਹਨਾਂ ਨੇ ਕਿਹਾ ਕਿ ਹੁਣ ਕੋਈ ਚਾਰਾ ਨਹੀਂ, ਹੈਲੀਕਾਪਟਰ ਭੇਜੋ ਤੇ ਪੈਰਾਸ਼ੂਟ ਰਾਹੀਂ ਜਿਹੜਾ ਉਤਾਰੋ। ਮੇਰੇ ਪਿਤਾ ਜੀ ਨੇ LMG ਰਾਹੀਂ ਇੱਕ ਵੀ ਪੈਰਾਸ਼ੂਟ ਤਾਂ ਫੌਜੀ ਸੁੱਕਾ ਥੱਲੇ ਨਹੀਂ ਉਤਰਨ ਦਿੱਤਾ, ਇੱਕ ਵੀ। ਹਾਰ ਕੇ ਉਹਨਾਂ ਨੂੰ ਹੈਲੀਕਾਪਟਰ ਵਾਪਸ ਲੈ ਕੇ, ਇਹ ਵੀ ਚਾਲ ਫੇਲ ਹੋ ਗਈ। ਫਿਰ ਸੰਤਾਂ ਨੇ ਮੈਸੇਜ ਭੇਜਿਆ, ਭਾਈ ਅਮਰੀਕ ਸਿੰਘ ਜੀ ਅਕਾਲ ਤਖਤ ਸਾਹਿਬ ਤੇ ਆ ਜਾਓ, ਇਹ ਮੋਰਚਾ ਸੇਫ ਨਹੀਂ ਰਿਹਾ। ਸੰਤ ਜਾਨ ਤੋਂ ਵੱਧ ਪਿਆਰ ਕਰਦੇ ਸੀ ਆਪਸ 'ਚ। ਇਹਨਾਂ ਦੀ 2 ਜਿਸਮ ਇੱਕ ਜਾਨ ਸੀ। ਬਹੁਤ ਪਿਆਰ ਕਰਦੇ ਸੀ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲੇ, ਬਹੁਤ। ਮੈਨੂੰ ਯਾਦ ਹੈ ਕਿ ਜਦੋਂ ਜਿੰਨਾ ਚਿਰ ਮੇਰੇ ਪਿਤਾ ਜੀ ਜੇਲ੍ਹ 'ਚ ਰਹੇ, ਮੈਂ ਰੋਜ਼ ਸ਼ਾਮ ਨੂੰ ਸੰਤਾਂ ਕੋਲੇ ਚਲੇ ਜਾਣਾ ਜਦੋਂ ਉੱਥੇ ਅੰਮ੍ਰਿਤਸਰ, ਤੇ ਮੈਂ ਪੁੱਛਣਾ ਹੈ ਕਿ ਮੇਰੇ ਡੈਡੀ ਨੇ ਕਦੋਂ ਆਉਣਾ। ਮੈਂ ਪੁੱਛਣਾ ਜਾ ਕੇ। ਸੰਤਾਂ ਨੇ ਜੇ ਛਕਦੇ ਹੋਣਾ ਸ਼ਿਕੰਜਵੀ, ਉਹ ਛਕ ਕੇ ਬਾਟਾ ਮੈਨੂੰ, ਜਿਵੇਂ ਬੱਚੇ ਨੂੰ ਆਰੇ ਲਾਈਦਾ ਨਾ, ਲਿਆ ਸ਼ਕਲ, ਆ ਜਾਣਾ। ਅਮਰੀਕ ਸਿੰਘ ਨੇ ਆ ਜਾਣਾ। ਤੇ ਜਿੱਦਣ ਆਏ ਤੇ ਫਿਰ ਉਹ ਸ਼ਾਇਦ ਫੋਟੋ ਵੀ ਮੀਡੀਆ ਤੇ ਕਿਤੇ ਹੋਵੇ ਪਈ, ਸੰਤਾਂ ਨੇ ਗੋਦੀ 'ਚ ਮੈਨੂੰ ਏਦਾਂ ਫੜਿਆ ਤੇ ਮੈਨੂੰ ਫਿਰ ਉਦਣ ਪੁੱਛਿਆ, ਕਹਿੰਦੇ ਹੁਣ ਖੁਸ਼ ਆ ਨਾ, ਆ ਗਏ ਤੇਰੇ ਡੈਡ। ਪਰ ਮੈਨੂੰ ਕੀ ਪਤਾ ਸੀ ਲਾਸਟ ਮਿਲਣੀ ਹੈ। ਫਿਰ ਸੰਤਾਂ ਨੇ ਜਦੋਂ ਅਕਾਲ ਤਖਤ ਸਾਹਿਬ ਤੇ ਬੁਲਾਇਆ 5 ਜੂਨ ਨੂੰ, ਮੇਰੇ ਪਿਤਾ ਜੀ ਹੋਣਾ ਨੇ, ਉੱਥੇ ਇੱਕ ਰਾਗੀ ਸਿੰਘ ਸੀ, ਉਹ ਥੰਮ ਦੇ ਉਹਲੇ ਗੋਲੀ ਬਹੁਤ ਤੇਜ਼ ਹੋ ਗਈ ਸੀ, ਮੀਂਹ ਵਾਂਗੂ ਗੋਲੀ ਵਰਦੀ ਸੀ। ਉਹ ਵਿਚਾਰਾ ਡਿਊਟੀ ਤੇ ਆਇਆ, ਕੀਰਤਨੀਆ ਸਿੰਘ ਉੱਥੇ ਫਸ ਗਿਆ ਵਿੱਚ। ਬਾਅਦ 'ਚ ਵੀ ਮਿਲਦਾ ਰਿਹਾ ਸਾਨੂੰ, ਮੇਰੇ ਕੋਲੋਂ ਨਾਮ ਵਿਸਰ ਗਿਆ। ਉਹ ਥੰਮ ਦੇ ਉਹਲੇ ਉੱਥੇ ਲੁਕਿਆ ਬੈਠਾ ਸੀ। ਲੁਕਣ ਤੋਂ ਭਾਵ ਕਿ ਉਹ ਬੈਠਾ ਸੀ ਕਿ ਗੋਲੀ ਨਾ ਵੱਜੇ ਮੈਨੂੰ। ਮੇਰੇ ਪਿਤਾ ਜੀ ਆਂਦੇ, ਸਿੰਘਾ ਇੱਥੇ ਕਿੱਦਾਂ, ਕੀ ਕਰਨ ਡਿਆ ਬੈਠਾ? ਕਹਿੰਦਾ ਜੀ ਬਸ ਮੈਂ ਤਾਂ ਆਪਣਾ ਆਪ ਲੁਕਾ ਕੇ ਬੈਠਾ। ਕਹਿੰਦੇ ਮੌਤ ਤੋਂ ਡਰ ਲੱਗਦਾ? ਕਹਿੰਦਾ ਹਾਂਜੀ। ਕਹਿੰਦੇ ਘਰਦਿਆਂ ਦੀ ਯਾਦ ਆਉਂਦੀ ਹੈ? ਕਹਿੰਦਾ ਹਾਂਜੀ। ਮਰਨ ਨੂੰ ਦਿਲ ਨਹੀਂ ਕਰਦਾ? ਕਹਿੰਦਾ ਜੇ ਤੇਰਾ ਮਰਨ ਨੂੰ ਦਿਲ ਨਹੀਂ ਕਰਦਾ, ਤੈਨੂੰ ਮਰਨ ਵੀ ਨਹੀਂ ਦਿੰਦੇ ਸਿੰਘਾ। ਜਿਹਦਾ ਇੱਥੇ ਮਰਨ ਨੂੰ ਦਿਲ ਨਹੀਂ ਨਾ ਕਰਦਾ, ਉਹਨੂੰ ਮਰਨ ਵੀ ਨਹੀਂ ਦੇਵਾਂਗੇ। ਚੱਲ ਕਹਿੰਦੇ ਤੈਨੂੰ ਕੱਢ ਕੇ ਆਵਾਂ।
ਉਹਨੂੰ ਕਹਿੰਦਾ ਜੀ ਮੈਂ ਕਿੱਥੇ ਜਾ ਸਕਦਾ? ਕਹਿੰਦੇ ਕਿਉਂ? ਕਹਿੰਦਾ ਜੇ ਮੈਂ ਇੱਥੋਂ ਨਿਕਲਿਆ ਤੁਸੀਂ ਮੈਨੂੰ ਕੱਢ ਵੀ ਦਿੱਤਾ, ਅੱਗੇ ਆਰਮੀ ਹੋਣੀ, ਉਹਨਾਂ ਨੇ ਮਾਰ ਦੇਣਾ ਵੀ ਅੰਦਰੋਂ ਲੜ ਕੇ ਆਇਆ ਏ, ਇਹ ਖਾੜਕੂ ਸਿੰਘ ਆ, ਅੱਗੋਂ ਉਹਨਾਂ ਨੇ ਮਾਰ ਦੇਣਾ। ਕਹਿੰਦੇ ਜੇ ਮੈਂ ਉੱਥੋਂ ਬਚ ਵੀ ਗਿਆ, ਤੁਹਾਡੇ ਸਿੰਘਾਂ ਨੇ ਵੇਖ ਲਿਆ, ਉਹਨਾਂ ਨੇ ਕਹਿਣਾ ਗਦਾਰ ਚੱਲਿਆ, ਮਗਰ ਉਹਨਾਂ ਨੇ ਮਾਰ ਦੇਣੀ ਆ। ਮੇਰਾ ਤਾਂ ਕਹਿੰਦਾ ਮਰਨਾ ਤੈਅ ਹੀ, ਮੈਂ ਤਾਂ ਲੁੱਕ ਕੇ ਬੈਠਾ। ਕਹਿੰਦੇ ਨਹੀਂ ਚੱਲ, ਜੇ ਤੇਰੀ ਭਾਵਨਾ ਇਸ ਤਰ੍ਹਾਂ ਦੀ ਨਹੀਂ ਨਾ ਹੈ ਤਾਂ ਤੈਨੂੰ ਕੋਈ ਮਾਰ ਨਹੀਂ ਸਕਦਾ, ਚੱਲ ਤੈਨੂੰ ਬਾਹਰ ਕੱਢ ਕੇ ਆਈਏ। ਉਹਦੀ ਬਾਹੋਂ ਫੜ ਕੇ ਅਕਾਲ ਤਖਤ ਸਾਹਿਬ ਜੀ ਦੀ ਪਿਛਲੀ ਭੀੜੀ ਗਲੀ ਤੱਕ ਉਹਨੂੰ ਲੈ ਕੇ ਆਏ। ਉਹਨੂੰ ਕਹਿੰਦੇ ਸਿੱਧਾ ਤੁਰਿਆ ਜਾ, ਕੋਈ ਨਹੀਂ ਮਾਰਦਾ ਤੈਨੂੰ। ਬਾਅਦ 'ਚ ਵੀ ਉਹ ਸਾਨੂੰ ਮਿਲਦਾ ਰਿਹਾ, ਕੋਈ ਨਹੀਂ ਮਾਰਦਾ। ਕਹਿੰਦੇ ਉਹਨੇ ਪੈਰ ਫੜ ਲਏ ਜਦੋਂ ਛੱਡ ਕੇ ਉਹਨੂੰ ਜਾਣ ਲੱਗੇ। ਕਹਿੰਦੇ ਭਾਈ ਸਾਹਿਬ ਤੁਸੀਂ ਵੀ ਨਿਕਲ ਜਾਓ, ਤੁਸੀਂ ਵੀ ਨਿਕਲ ਸਕਦੇ, ਰਸਤਾ ਹੈਗਾ। ਕਹਿੰਦੇ ਤੈਨੂੰ ਇਸ ਕਰਕੇ ਲਿਆਂਦਾ ਇੱਥੇ ਵੀ ਤੂੰ ਸਾਨੂੰ ਦੱਸੇ ਵੀ ਤੁਸੀਂ ਵੀ ਨਿਕਲ ਜਾਓ, ਮੈਨੂੰ ਕਮਜ਼ੋਰ ਕਰਦਾ ਕਹਿੰਦੇ ਤੂੰ। ਫਿਰ ਉਹਨੇ ਮਾਫੀ ਮੰਗੀ, ਕਹਿੰਦਾ ਮੈਨੂੰ ਮਾਫੀ ਦੇ ਦਿਓ, ਮੈਨੂੰ ਦੱਸੋ ਮੈਂ ਕੀ ਸੁਨੇਹਾ ਦੇਵਾਂ ਜਾ ਕੇ ਬਾਹਰ। ਕਹਿੰਦੇ ਬਸ ਸਾਡੇ ਘਰ ਭਚੰਗੀ ਨੇ ਜਨਮ ਲੈਣਾ, ਤੁਸੀਂ ਖੁਸ਼ੀ ਕਰਿਓ, ਸਾਡੀ ਸ਼ਹਾਦਤ ਤੇ ਰੋਇਓ ਨਾ, ਖੁਸ਼ੀਆਂ ਮਨਾਇਓ। ਉਹ ਬਾਅਦ 'ਚ ਸਾਨੂੰ ਉਹਨੇ ਸੁਨੇਹੇ ਦਿੱਤੇ ਆ ਕੇ। ਉਹ ਫੜਿਆ ਗਿਆ ਜੇਲ੍ਹ ਦੇ ਵਿੱਚ, ਜਦੋਂ ਛੁੱਟ ਕੇ ਆਇਆ ਸਾਨੂੰ ਉਹਨੇ ਸਾਰੀਆਂ ਗੱਲਾਂ ਦੱਸੀਆਂ। ਫਿਰ 5 ਜੂਨ ਰਾਤ ਨੂੰ ਜਦੋਂ ਇਹਨਾਂ ਨੇ ਗੁਰਮਤਾ ਕੀਤਾ ਕਿ ਹੁਣ ਸਵੇਰੇ ਸ਼ਹੀਦੀਆਂ ਪਾਉਣੀਆਂ ਨੇ, ਕਿਉਂਕਿ ਟੈਂਕ ਫੌਜ ਅੰਦਰ ਆ ਗਈ ਆ ਤਾਂ ਸੰਤ ਤੇ ਸਿੰਘ ਸਾਰੇ ਬਰਦਾਸ਼ਤ ਨਹੀਂ ਕਰ ਸਕਦੇ ਸੀ ਕਿ ਬੂਟਾਂ ਸਮੇਤ ਆਰਮੀ ਅੰਦਰ ਵੜੇ, ਕਿ ਹੁਣ ਤਾਂ ਸ਼ਹਾਦਤਾਂ ਪਾਈਏ, ਹੁਣ ਤਾਂ ਗੁਰੂ ਸਾਹਿਬ ਜੀ ਦੇ ਪ੍ਰਕਰਮਾਂ 'ਚ ਬੂਟ ਆ ਗਏ ਆ, ਹੁਣ ਸਾਡੇ ਜੀਣ ਦਾ ਕੀ ਫਾਇਦਾ, ਹੁਣ ਸ਼ਹਾਦਤਾਂ ਪਾਈਏ, ਹੁਣ ਪੜ੍ਹੀਏ ਆਪੋ ਆਪਣੇ ਕੀਰਤਨ ਸੋਹਲੇ ਤੇ ਅੱਗੇ ਲੱਗੀਏ, ਹੁਣ ਸਮਾਂ ਆ ਗਿਆ ਗੁਰੂ ਕਰਗੀ ਧਰ ਦੀ ਗੋਦ ਵਿੱਚ ਜਾ ਬਰਾਜੀਏ। ਮੇਰੇ ਪਿਤਾ ਜੀ ਨੇ ਇੱਕ ਲਿਖਤ ਵਿੱਚ ਇਹ ਵੀ ਹੈ ਕਿ 4 ਸਿੰਘਾਂ ਨੂੰ ਨਾਲ ਲੈ ਕੇ ਇਹਨਾਂ ਨੇ ਕਿਹਾ ਬਈ ਸੰਤਾਂ ਨੂੰ ਹੁਕਮ ਲਾ ਦਈਏ ਵੀ ਜਿਵੇਂ ਗੁਰੂ ਮਹਾਰਾਜ ਗੜੀ ਨੂੰ ਛੱਡ ਕੇ ਸਿੰਘਾਂ ਦੀ ਬੇਨਤੀ ਤੇ ਗਏ ਸੀ, ਸੰਤਾਂ ਨੂੰ ਹੁਕਮ ਲਾਈਏ ਵੀ ਸੰਤ ਇੱਥੋਂ ਚਲੇ ਜਾਣ ਤਾਂ ਕਿ ਕੌਮ ਦਾ ਕੁਛ ਬਣ ਜਾਵੇ, ਮਗਰੋਂ ਕੌਮ ਨੂੰ ਸੰਭਾਲ ਲੈਣ। ਅਜੇ ਉਹ ਕਹਿੰਦੇ ਖੜੇ ਹੀ ਹੋਏ ਸੀ ਆਪਸ 'ਚ। ਸੰਤ ਕਹਿੰਦੇ ਕੁਛ ਵੀ ਕਹਿਣ ਤੋਂ ਪਹਿਲਾਂ ਮੇਰੀ ਗੱਲ ਸੁਣ ਲਿਓ। ਕਹਿੰਦੇ ਤੁਸੀਂ ਜੋ ਕੁਛ ਕਹਿਣਾ ਮੈਨੂੰ ਪਤਾ, ਮੈਨੂੰ ਨਾ ਕਿਹੋ, ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਤੇ ਮੈਂ ਤੁਹਾਡੀ ਬਚਨ ਮੰਨ ਨਹੀਂ ਸਕਦਾ। ਪਹਿਲੇ ਮੁਖੀ ਬਾਬਾ ਦੀਪ ਸਿੰਘ ਜੀ ਨੇ ਸ਼ਹਾਦਤ ਪਾਈ ਇਸ ਸਥਾਨ ਦੀ ਮਰਜ਼ਾਦਾ ਨੂੰ ਕਾਇਮ ਰੱਖਣ ਵਾਸਤੇ। ਬਾਬਾ ਗੁਰਬਖਸ਼ ਸਿੰਘ ਜੀ ਸ਼ਹੀਦ ਦਮਦਮੀ ਟਕਸਾਲ ਮੁਖੀ ਨੇ ਇਸ ਸਥਾਨ ਦੀ ਮਰਜ਼ਾਦਾ ਬਹਾਲੀ ਰੱਖਣ ਲਈ ਸ਼ਹਾਦਤ ਪਾਈ ਤੇ ਮੈਂ ਵੀ ਉਸੇ ਗੱਦੀ ਦਾ 14ਵੇਂ ਮੁਖੀ ਵਜੋਂ ਬੈਠਾ ਤੇ ਮੇਰਾ ਵੀ ਹੁਣ ਸਮਾਂ ਸ਼ਹਾਦਤ ਪਾਉਣ ਦਾ, ਮੈਂ ਬਾਹਰ ਨਹੀਂ ਜਾਣਾ। ਭਾਈ ਅਮਰੀਕ ਸਿੰਘ ਨੂੰ ਕਹਿੰਦੇ ਵੇ ਪੁੱਛ ਲਓ ਜੇ ਇਹਨੇ ਜਾਣਾ, ਇਹਨੇ ਸੰਭਾਲ ਲੈਣਾ ਸਾਰਾ ਕੁਛ, ਇਹਨੂੰ ਬਚਾ ਲਓ, ਇਹਨੂੰ ਕੱਢ ਦਿਓ ਬਾਹਰ। ਮੇਰੇ ਪਿਤਾ ਜੀ ਨੇ ਵੀ ਹੱਥ ਜੋੜ ਕੇ ਕਿਹਾ ਮਹਾਂਪੁਰਸ਼ੋ ਮੇਰਾ ਕਰਕੇ ਧਰਮ ਯੁੱਧ ਮੋਰਚਾ ਲੱਗਿਆ, ਮੇਰੀ ਗ੍ਰਿਫਤਾਰੀ ਤੋਂ ਧਰਮ ਯੁੱਧ ਮੋਰਚਾ ਲੱਗਿਆ, ਮੈਂ ਬਾਹਰ ਜਾ ਕੇ ਮੈਂ ਕੀ ਖਵਾਊਂਗਾ ਕਿ ਸੰਤ ਕਰਤਾਰ ਸਿੰਘ ਦਾ ਪੁੱਤ ਸ਼ਹੀਦੀ ਛੱਡ ਕੇ ਬਾਹਰ ਆ ਗਿਆ। ਹੁਣ ਤਾਂ ਜਿਹੜਾ ਵਾਅਦਾ ਕੀਤਾ ਸੀ ਨਾਲ ਨਿਭੰਦਾ, ਜੇ ਸਾਰੀ ਉਮਰ ਇੱਥੇ ਇਕੱਠੇ ਰਹੇ ਹਾਂ ਤਾਂ ਵੀ ਇਕੱਠੇ ਰਵਾਂਗੇ। ਰਾਤ ਨੂੰ ਗੁਰਮਤਾ ਕੀਤਾ 5 ਜੂਨ ਰਾਤ ਨੂੰ। ਜਿਹੜੇ ਗਵਾਹ ਉੱਥੇ ਮੌਕੇ ਤੇ ਜਿਨ੍ਹਾਂ ਨੇ ਦੇਖਿਆ ਅੱਖੀਂ ਕਿ ਸ਼ਾਮ ਦੀ ਜਿਹੜੀ ਰਹਿਰਾਸ ਸਾਹਿਬ ਸੀ, ਦੇਖੋ ਬਾਹਰ ਗੋਲੀ ਵੱਜ ਰਹੀ ਆ, ਪਲ ਪਲ ਮੌਤ ਨੇੜੇ ਆ ਰਹੀ ਆ ਤੇ ਨਿਰਭੈ ਕਿੰਨੇ ਕਿ ਕਹਿੰਦੇ ਚਲੋ ਬਹਿ ਕੇ ਪਹਿਲਾਂ ਰਹਿਰਾਸ ਕਰ ਲਈਏ। 5 ਰਾਤ ਦੀ ਰਹਿਰਾਸ ਮੇਰੇ ਮਾਮਾ ਜੀ ਕੋਲ ਬੈਠੇ ਸੁਣਾ ਰਹੇ ਆ ਮੇਰੇ ਪਿਤਾ ਜੀ ਦੇ। ਤੇ 6 ਨੂੰ ਸਵੇਰੇ ਫਿਰ ਜਦੋਂ ਨਿਤਨੇਮ ਕੀਤਾ, ਕਮਰ ਕੱਸੇ ਕੀਤੇ ਆ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਹੈ। ਤੇ ਅਰਦਾਸ ਕੀ ਕੀਤੀ? ਸੱਚੇ ਪਾਤਸ਼ਾਹ ਸ਼ਹੀਦ ਹੋਣ ਲੱਗੇ ਆ, ਕਿਰਪਾ ਕਰਿਓ ਸ਼ਹਾਦਤ ਦਾ ਦਾਨ ਬਖਸ਼ਿਓ, ਸ਼ਹਾਦਤ ਸਾਡੀ ਝੋਲੀ ਪਾਇਓ, ਪਰ ਅਸੀਂ ਮੁਕਤੀ ਨਹੀਂ ਚਾਹੁੰਦੇ, ਕਿਰਪਾ ਕਰਿਓ ਅਸੀਂ ਵਾਰ-ਵਾਰ ਜਨਮ ਲਈਏ ਇਸ ਧਰਤੀ ਤੇ ਜਿੰਨਾ ਚਿਰ ਕੌਮ ਦਾ ਘਰ ਨਹੀਂ ਬਣ ਜਾਂਦਾ ਵਾਰ-ਵਾਰ ਸ਼ਹਾਦਤਾਂ ਪਾਈਏ। ਤੇ ਫਿਰ ਆਪਣੇ ਹਥਿਆਰਾਂ ਦੇ ਨਾਲ ਅਕਾਲ ਤਖਤ ਸਾਹਿਬ ਦੇ ਸੰਤਾਂ ਨੇ ਆਪਣਾ ਤੀਰ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸ਼ਸਤਰ ਪਏ ਉੱਥੇ ਰੱਖਿਆ, ਆਪਣੇ ਕਮਰ ਕੱਸੇ ਕੀਤੇ ਤੇ ਪੂਰੇ ਜਕਾਰੇ ਛੱਡਦੇ ਜਦੋਂ ਪੌੜੀਆਂ ਤੋਂ ਥੱਲੇ ਉਤਰਿਆ ਜਿੱਧਰ ਨਿਸ਼ਾਨ ਸਾਹਿਬ ਦੇ ਬੁੰਗੇ ਆ,
ਮਹਾਂਪੁਰਸ਼ ਸਿੱਧੇ ਕੁਝ ਕਦਮ ਜਿਹੜੇ ਆ, ਕਿਉਂਕਿ ਮਿਲਟਰੀ ਬਿਲਕੁਲ ਕੜਾਹ ਪ੍ਰਸ਼ਾਦ ਦੇ ਕਾਊਂਟਰਾਂ ਤੋਂ ਲੰਘ ਕੇ ਅੱਗੇ ਕਿਲਿੰਗ ਗਰਾਊਂਡ ਬਣ ਗਿਆ ਸੀ, ਜਿਹੜਾ ਦਰਸ਼ਨੀ ਦਿਓੜੀ ਤੇ ਅਕਾਲ ਤਖਤ ਸਾਹਿਬ ਜਿਹੜਾ ਵਿਚਕਾਰਲਾ ਗਰਾਊਂਡ ਆ, ਮਿਲਟਰੀ ਉੱਥੋਂ ਤੱਕ ਆ ਗਈ ਸੀ। ਸਾਹਮਣੇ ਕੋਨੇ ਵਿੱਚ ਟੈਂਕ ਵੀ ਆ ਗਿਆ ਸੀ। ਤਾਂ ਜਦੋਂ ਆਰਮੀ ਉੱਥੋਂ ਵੇਖੀ, ਸੰਤਾਂ ਨੇ ਪੂਰੇ ਜੋਸ਼ ਦੇ ਨਾਲ ਸੰਤ ਗੁਰੂ ਰਾਮਦਾਸ ਦੇ ਦਿਓੜੀ ਵੱਲ, ਉਧਰ ਨੂੰ ਆਰਮੀ ਵੱਲ ਫਾਇਰ ਕਰਦੇ ਹੋਏ ਗੁਰੂ ਰਾਮਦਾਸ ਦਰਸ਼ਨੀ ਦਿਓੜੀ ਵੱਲ ਵਧੇ। ਤਾਂ ਜਦੋਂ ਉਹਨਾਂ ਨੇ ਵੇਖਿਆ ਵੀ ਸਿੰਘਾਂ ਦਾ ਕਾਫਲਾ ਜਕਾਰੇ, ਉਹਨਾਂ ਨੇ ਬੰਬਾਂ ਨਾਲ ਅਟੈਕ ਕੀਤਾ। ਮਹਾਂਪੁਰਸ਼ ਵੀ ਸ਼ਹਾਦਤ ਪਾ ਗਏ। ਤੇ ਮੇਰੇ ਪਿਤਾ ਜੀ ਨੇ ਓਟ ਲਈ ਨਿਸ਼ਾਨ ਸਾਹਿਬਾਂ ਦੀ, ਜ਼ਖਮੀ ਹੋ ਗਏ ਸੀ। ਤੇ ਨਿਸ਼ਾਨ ਸਾਹਿਬਾਂ ਦਾ ਮੋਰਚੇ ਦੀ ਓਟ ਲੈ ਕੇ ਜਦੋਂ ਸਾਹਮਣੇ ਆਰਮੀ ਦੇ ਉੱਤੇ ਸਿੱਧੀ ਦੁਵੱਲੀ ਲੜਾਈ ਹੋਈ, ਗੋਲਾਬਾਰੀ ਆਪਸ ਦੇ ਵਿੱਚ ਗੋਲੀ, ਤਾਂ ਫਿਰ ਉਹਨਾਂ ਦੇ ਛਾਤੀ ਵਿੱਚ ਬਰਸਟ ਵੱਜਿਆ। ਜਿਹੜੀ ਉਹਨਾਂ ਦੀ ਇੱਛਾ ਸੀ ਕਿ ਜੇ ਗੋਲੀ ਵੱਜੇ ਤਾਂ ਸਾਹਮਣੇ ਵੱਜੇ, ਕਿਉਂਕਿ ਮੇਰੇ ਮਾਤਾ ਜੀ ਨੂੰ ਕਹਿੰਦੇ ਹੁੰਦੇ ਸੀ, ਤੇਰਾ ਨਿਤਨੇਮ ਬੜਾ, ਤੂੰ ਅਰਦਾਸ ਕਰਿਆ ਕਰ ਮੇਰੇ ਲਈ ਕਿ ਜਦੋਂ ਵੀ ਗੋਲੀ ਵੱਜੇ ਮੇਰੀ ਛਾਤੀ ਵਿੱਚ ਵੱਜੇ, ਮੇਰੀ ਪਿੱਠ 'ਚ ਨਾ ਵੱਜੇ। ਤੇ ਉਹ ਇੱਛਾ ਮਹਾਰਾਜ ਨੇ ਉਹਨਾਂ ਦੀ ਪੂਰੀ ਕੀਤੀ। ਉਹਨਾਂ ਝੰਡੇ ਬੁੰਗਿਆਂ ਦੇ ਮਗਰ ਸ਼ਹਾਦਤ ਪਾਈ। ਉਹਨਾਂ ਨੇ ਸਾਰੇ ਸਿੰਘਾਂ ਨੇ ਸ਼ਹਾਦਤਾਂ ਪਾਈਆਂ। ਇੰਨੀ ਦਹਿਸ਼ਤ ਸੀ ਆਰਮੀ ਦੇ ਵਿੱਚ ਉਹਨਾਂ ਦੀ ਕਿ ਜਦੋਂ ਆਰਮੀ ਲਾਗੇ ਆਈ ਹੈ ਤਾਂ ਦੱਸਦੇ ਆ ਕਿ ਉਹਨਾਂ ਨੇ ਜਿਹੜਾ ਉਹਨਾਂ ਦਾ ਦੇਹ ਸੀ, ਸਰੀਰ ਸੀ, ਉਹਦੇ ਤੇ ਵੀ ਸ਼ੂਟ ਕਰਕੇ ਕਨਫਰਮ ਕੀਤਾ ਹੈ ਵੀ ਇਹ ਸ਼ਹੀਦ ਹੋ ਗਿਆ, ਕਿਤੇ ਉੱਠ ਕੇ ਫੇਰ ਨਾ ਸਾਡੇ ਸਾਹਮਣੇ ਆ ਜਾਣ। ਇੰਨੇ ਉਹਨਾਂ ਨੇ ਇੰਨੀ ਦਲੇਰੀ ਨਾਲ ਜੰਗ ਲੜਿਆ। ਤੇ ਚਮਕੌਰ ਦੀ ਗੜੀ ਦਾ ਜਿਹੜਾ ਸਾਕਾ ਸੀ, ਹਿਸਟਰੀ ਰਿਪੀਟਸ ਇਟਸੈਲਫ, ਉਹ ਰਿਪੀਟ ਕੀਤਾ ਇਨ ਬਿਨ। ਉਹ ਸਾਰਾ ਸੀਨ ਜਿਹੜਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਪੁਰਾਣੀਆਂ ਜੰਗਾਂ ਤਾਂ ਆਪਾਂ ਦੇਖ ਨਹੀਂ ਸਕੇ, ਪਰ ਇਹ ਜੰਗ ਤਾਂ ਅਸੀਂ ਅੱਧੀ ਪਚੱਧੀ ਦੇਖੀ ਆ। ਤੇ ਜਿਹੜੇ ਉਹ ਲੜ ਗਏ, ਸ਼ਹੀਦ ਹੋ ਗਏ, ਉਹ ਵੀ ਧੰਨ। ਕਲਗੀਆਂ ਵਾਲਾ ਵੀ ਧੰਨ ਤੇ ਕਲਗੀਆਂ ਵਾਲੇ ਦੇ ਸਿੰਘ ਵੀ ਧੰਨ। ਅੱਜ 40 ਸਾਲ ਹੋ ਗਏ, ਪਰ ਐਂ ਲੱਗਦਾ ਵੀ ਉਹ ਜ਼ਖਮ ਹਾਲੇ ਵੀ ਹਰੇ ਆ। ਐਂਡ ਦੇ ਸੈਕਰੀਫਾਈਸ ਫॉर ਯੂ ਆਲ, ਤੁਹਾਡੇ ਲਈ ਸ਼ਹਾਦਤਾਂ ਦਿੱਤੀਆਂ, ਸਾਡੇ ਲਈ ਨਹੀਂ। ਪਰਿਵਾਰ ਉਹਨਾਂ ਲਈ ਪ੍ਰਮੁੱਖ ਨਹੀਂ ਸੀ, ਉਹ ਰਿਸ਼ਤਿਆਂ 'ਚ ਬੰਨੇ ਹੋਏ ਨਹੀਂ ਸੀ, ਉਹ ਸਾਰੀ ਕੌਮ ਦੇ ਸੀ। ਉਹ ਜਿੰਨੇ ਮੇਰੇ ਆ ਉਨੇ ਤੁਹਾਡੇ ਵੀ ਸੀ। ਅਤੇ ਉਹ ਇਹੀ ਐਕਸਪੈਕਟ ਕਰਦੇ ਸੀ ਵੀ ਸਾਡੇ ਜਾਣ ਤੋਂ ਬਾਅਦ ਸਾਡੀ ਕੌਮ ਜਾਗ ਜਾਵੇ, ਸਾਡੀ ਕੌਮ ਦਾ ਘਰ ਬਣੇ, ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈ ਇਹ ਗੁਰਮਤ ਦੀ ਧਾਰਨੀ ਹੋਵੇ। ਹੁਣ ਜ਼ਿੰਮੇਵਾਰੀ ਤੁਹਾਡੇ ਮੋਢਿਆਂ 'ਤੇ ਹੈ ਤੇ ਤੁਸੀਂ ਸਾਰੇ ਉਹਨਾਂ ਦੇ ਸਾਹਿਬਜ਼ਾਦੇ ਹੋ, ਉਹਨਾਂ ਦੇ ਬੱਚੇ ਹੋ। ਸਾਡਾ ਨੰਬਰ ਨਹੀਂ ਹੈ, ਸਾਡਾ ਸਾਨੂੰ ਜਨਮ ਜ਼ਰੂਰ ਉਹਨਾਂ ਨੇ ਦਿੱਤਾ, ਪਰ ਅੰਦਰੋਂ ਉਹਨਾਂ ਦੀ ਰੂਹ ਤੁਹਾਡੇ ਵਿੱਚ ਵਸਦੀ ਹੈ। ਤੁਹਾਡੇ ਵਿੱਚੋਂ ਬਹੁਤ ਸਾਰਿਆਂ ਨੇ ਭਾਈ ਅਮਰੀਕ ਸਿੰਘ ਬਣਨਾ, ਹੋ ਸਕਦਾ ਤੁਹਾਡੇ ਵਿੱਚ ਕੋਈ ਜਨਰਲ ਸ਼ਬੇਗ ਸਿੰਘ ਬਣੇ, ਕੋਈ ਬਾਬਾ ਠਾਰਾ ਸਿੰਘ ਬਣੇ। ਕਿਸੇ ਤੋਂ ਮਹਾਰਾਜ ਕਿਹੜੀਆਂ ਸੇਵਾਵਾਂ ਲੈ ਲੈਣ ਕੁਛ ਕਹਿ ਨਹੀਂ ਸਕਦੇ, ਕਿਉਂਕਿ ਇਹ ਸੇਵਾਵਾਂ, ਇਹ ਜ਼ਿੰਮੇਵਾਰੀਆਂ ਪਰਿਵਾਰ ਦੀਆਂ ਮਥਾਜ ਨਹੀਂ ਹੁੰਦੀਆਂ, ਰਿਸ਼ਤਿਆਂ ਦੀਆਂ ਮਥਾਜ ਨਹੀਂ ਹੁੰਦੀਆਂ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਉਹ ਪਵਿੱਤਰ ਖੂਨ ਜਿਹੜਾ ਉੱਥੇ ਡੁੱਲਿਆ ਉਹਨੂੰ ਚੇਤੇ ਰੱਖਿਓ। ਭੈਣ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਸਿੰਘ ਪੁੱਛਦੇ ਸੀ ਕਿ ਤੁਹਾਡੀ ਐਕਸਪੀਰੀਅੰਸ ਦੇ ਨਾਲ ਤਾਂ ਤੁਹਾਡੀ ਲਾਈਫ ਐਕਸਪੀਰੀਅੰਸ ਦੇ ਨਾਲ, ਤੁਹਾਡੀ ਜਾਣਕਾਰੀ ਨਾਲ, ਇੱਧਰ ਇੰਗਲੈਂਡ ਬਲਾ ਤੇ ਬਾਹਰ ਜਗ੍ਹਾ ਦੇ ਦੇਸ਼ਾਂ ਦੇ ਵਿੱਚ ਆਹ ਸਿੰਘ ਕੀ ਕਰ ਸਕਦੇ ਪੰਜਾਬ ਦੀ ਆਜ਼ਾਦੀ ਲਈ ਤੇ ਪੰਥ ਲਈ, ਜਿਹੜੇ ਪੰਜਾਬ ਵਾਸਤੇ ਨੇ, ਤਾਂ ਪੰਜਾਬ ਦੇ ਇਫੈਕਟ ਪੋਜ਼ਿਟਿਵ ਚੇਂਜ ਬਣਾਉਣ ਵਾਸਤੇ। ਬੜੀ ਅੱਛੀ ਗੱਲ ਹੈ, ਵੈਰੀ ਗੁੱਡ ਕੁਐਸਚਨ। ਸਮਾਂ ਹੁੰਦਾ,
ਤੁਸੀਂ ਬਹੁਤਿਆਂ ਨੇ ਹਿਸਟਰੀ ਪੜ੍ਹੀ ਹੋਣੀ ਹੈ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਟਿਲ ਡੇਟ ਸਾਰਾ ਸਿੱਖ ਇਤਿਹਾਸ। ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਬਾਅਦ 'ਚ ਵੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਹਾਰਾਜ ਨੇ ਜਥੇਦਾਰ ਥਾਪ ਕੇ ਪੰਜਾਬ ਨੂੰ ਭੇਜਿਆ, ਬਾਬਾ ਬੰਦਾ ਸਿੰਘ ਬਹਾਦਰ ਦੀਆਂ ਵੀ ਸ਼ਹਾਦਤਾਂ ਹੋਈਆਂ, ਤਾਂ ਕੌਮ ਲੀਡਰਲੈਸ ਹੋ ਗਈ ਸੀ। ਉਦੋਂ ਵੀ ਸਿਰਾਂ ਦੇ ਮੁੱਲ ਪੈਂਦੇ ਸੀ, ਸਰਕਾਰਾਂ ਵੈਰੀ ਹੋ ਗਈਆਂ ਸੀ, ਸਾਡੇ ਗੁਰਧਾਮਾਂ 'ਤੇ ਹਮਲੇ ਹੋਏ, ਸਾਨੂੰ ਮੋਰਲੀ, ਸੋਸ਼ਲੀ, ਪੋਲੀਟੀਕਲੀ, ਇੱਥੋਂ ਤੱਕ ਕਿ ਰਿਲੀਜੀਅਸਲੀ ਵੀ ਸਾਨੂੰ ਸਾਡਾ ਕੌਨਫੀਡੈਂਸ ਲੈਵਲ ਖ਼ਤਮ ਕਰਨ ਲਈ ਘੱਲੂ ਘਾਰੇ ਕੀਤੇ ਗਏ। ਸਰਕਾਰਾਂ ਨੇ ਸਾਡੀ ਨਸਲਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ। ਹਰ ਵਾਰੀ ਸਰਕਾਰ ਇਹ ਸੋਚਦੀ ਸੀ ਕਿ ਸਿੱਖ ਖਤਮ ਹੋ ਗਏ ਆ, ਪਰ ਫਿਰ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਵਰਗੇ ਦੋ ਸਿੱਖ ਹੀ ਆ ਕੇ ਸਿੱਖ ਰਾਜ ਦਾ ਝੰਡਾ ਚਲਾ ਲੈਂਦੇ ਸੀ। ਪੰਜਾਬ ਨੂੰ ਕੋਈ ਗੁਲਾਮ ਨਹੀਂ ਕਰ ਸਕਦਾ, ਨਾ ਇਹ ਕੌਮ ਕਦੀ ਗੁਲਾਮ ਹੋ ਸਕਦੀ ਹੈ। ਜਿੰਨਾ ਚਿਰ ਰਾਜ ਕਰੇਗਾ ਖਾਲਸਾ ਦਾ ਕਨਸੈਪਟ ਜਿੰਦਾ ਹੈ, ਉਨਾ ਚਿਰ ਸਿੱਖ ਨੂੰ ਕੋਈ ਗੁਲਾਮ ਨਹੀਂ ਕਰ ਸਕਦਾ। ਬੋਲੇ ਸੋਨਿਹਾਲ। ਕਿਉਂਕਿ ਰਾਜ ਕਰੇਗਾ ਖਾਲਸਾ ਦਾ ਇੱਕ ਸਿੰਘ ਵੀ ਨਾਰਾ ਲਾ ਦੇਵੇ ਤਾਂ ਉਹ ਵੀ ਰਾਜ ਹੀ ਆ। ਉੱਥੇ ਤਾਂ ਦੋ ਜਾਣਿਆਂ ਨੇ ਖਾਲਸਾ ਰਾਜ ਦਾ ਝੰਡਾ ਚਲਾਤਾ ਸੀ, ਬਾਬਾ ਬੰਤਾ ਸਿੰਘ, ਬਾਬਾ ਗਰਜਾ ਸਿੰਘ ਨੇ। ਉਹ ਤਾਂ ਮਾੜੀ ਹਾਲਤ ਵਿੱਚ ਤਾਂ ਨਹੀਂ ਹਾਂ ਸੀ। ਫਿਰ ਕੀ ਹੋ ਗਿਆ ਜੇ ਸਾਡੀਆਂ ਨੇ ਸ਼ਹਾਦਤਾਂ ਪਾ ਦਿੱਤੀਆਂ? ਫਿਰ ਕੀ ਹੋ ਗਿਆ ਜੇ ਸਾਡੇ ਸਿੰਘ ਸਿੰਘਣੀਆਂ ਸ਼ਹੀਦ ਹੋ ਗਏ, ਖੂਨ ਡੁੱਲ ਗਿਆ? ਅਸੀਂ ਹੈਗੇ ਹਾਂ, ਬੜੀ ਗਿਣਤੀ 'ਚ ਬੈਠੇ ਹਾਂ, ਪਰ ਹਰ ਚੀਜ਼ ਦਾ ਇੱਕ ਸਮਾਂ ਹੁੰਦਾ। ਹੁਣ ਜਿਹੜਾ ਹੁਣ ਦਾ ਦੌਰ ਆ, ਜ਼ਰੂਰੀ ਨਹੀਂ ਕਿ ਤੁਸੀਂ ਪੰਜਾਬ ਜਾ ਕੇ ਤੇ ਹਥਿਆਰ ਚੱਕ ਕੇ ਲੜਨਾ ਹੀ ਆਪਾਂ ਤੇ ਦੋ ਚਾਰ ਨੂੰ ਮਾਰਨਾ ਹੀ ਆ। ਗੁਰੂ ਸਾਹਿਬ ਨੇ ਸਾਨੂੰ ਨੀਤੀ ਵੀ ਸਿਖਾਈ ਆ। ਅਖੀਰਲੀ ਜੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਿਦਰਾਣੇ ਦੀ ਢਾਬ ਤੇ ਲੜੀ ਸੀ। ਅਖੀਰਲੀ ਜੰਗ ਮਹਾਰਾਜ ਨੇ ਉੱਚਾ ਸਥਾਨ ਚੁਣਿਆ ਸੀ। ਹਮੇਸ਼ਾ ਮਹਾਰਾਜ ਉੱਚਾ ਸਥਾਨ ਚੁਣਦੇ ਸੀ, ਨੀਤੀ ਸੀ ਉਹਨਾਂ ਦੀ, ਯੁੱਧ ਨੀਤੀ। ਉੱਚਾ ਸਥਾਨ ਤੋਂ ਦੁਸ਼ਮਣ ਦਿਖਦਾ ਸੀ। ਚਮਕੌਰ ਦੀ ਗੜੀ ਵੀ ਮਹਾਰਾਜ ਨੇ ਤਾਂ ਚੁਣੀ ਸੀ, ਇਸ ਕਰਕੇ ਨਹੀਂ ਕਿ ਮੈਨੂੰ ਪ੍ਰੋਟੈਕਸ਼ਨ ਮਿਲ ਜੇ। ਜੰਗ 'ਚ ਮੈਦਾਨ 'ਚ ਵੀ ਉਹ ਖੜੇ ਰਹਿ ਕੇ ਉੱਥੇ ਵੀ ਲੜ ਸਕਦੇ ਸੀ। ਨੋ, ਜੰਗ ਨੀਤੀ ਸੀ ਮਹਾਰਾਜ ਦੀ। ਸਾਨੂੰ ਸਿਖਾਉਣਾ ਸੀ, ਮਹਾਰਾਜ ਨੇ ਸਾਨੂੰ ਦੱਸਣਾ ਸੀ, ਸਾਨੂੰ ਇੱਕ ਲੈਸਨ ਦੇਣਾ ਸੀ ਕਿ ਜਦੋਂ ਇਸ ਤਰ੍ਹਾਂ ਦੀ ਭੀੜ ਪਵੇ ਤਾਂ ਸਿੱਖ ਨੂੰ ਕੀ ਕਰਨਾ ਚਾਹੀਦਾ। ਆਪਾਂ ਨਹੀਂ ਖੋਣਾ ਚਾਹੀਦਾ, ਐਕਸਾਈਟਿਡ ਨਹੀਂ ਹੋਣਾ ਚਾਹੀਦਾ, ਸਹਿਜ ਵਿੱਚ ਰਹਿ ਕੇ ਰਾਹ ਕੱਢਣੇ ਚਾਹੀਦੇ ਆ। ਸਾਡੀ ਸੇਮ ਸਿਚੁਏਸ਼ਨ ਆ। ਮੈਂ ਪਹਿਲਾਂ ਹੀ ਕਿਹਾ ਕਿ ਹਿਸਟਰੀ ਰਿਪੀਟਸ ਇਟਸੈਲਫ। ਜਿਹੜੀ ਸਾਡੀ ਸਿਚੁਏਸ਼ਨ ਆ, ਇਹ ਪਹਿਲਾਂ ਸਿੱਖਾਂ 'ਤੇ ਹੋ ਚੁੱਕੀ ਆ। ਦੁਬਿਧਾ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕਦੇ ਸਾਡੀਆਂ ਸੰਸਥਾਵਾਂ ਦੀ ਕਿਰਦਾਰਕੁਸ਼ੀ ਕੀਤੀ ਜਾਂਦੀ ਹੈ, ਸਾਡੇ ਅਹੁਦੇਦਾਰਾਂ ਦੀ, ਸਾਡੇ ਜਥੇਦਾਰਾਂ ਦੀ ਕਿਰਦਾਰਕੁਸ਼ੀ ਕੀਤੀ ਜਾਂਦੀ ਆ। ਭਰਾ ਮਾਰੂ ਜੰਗ ਪ੍ਰਮੋਟ ਕਰਨ ਲਈ ਬੜਾ ਕੁਛ ਕੀਤਾ ਜਾਂਦਾ ਆ ਵੀ ਇਹਨਾਂ ਨੂੰ ਆਪਸ 'ਚ ਲੜਾ ਦਿਓ, ਇਹ ਆਪਸ 'ਚ ਉਲਝੇ ਰਹਿਣ, ਇਹਨਾਂ ਦੀ ਮਰਜ਼ਾਦਾ 'ਚ ਹੀ ਉਲਝੇ ਰਹਿਣ ਵੀ ਤੂੰ ਕੀ ਕਰਨਾ ਹੈ, ਕਿੰਨਾ ਪੜ੍ਹਨਾ ਪਾਠ, ਰਾਗਮਾਲਾ ਪੜ੍ਹਨੀ ਕਿ ਨਹੀਂ ਪੜ੍ਹਨੀ, ਮੂਲ ਮੰਤਰ ਕਿੰਨਾ ਪੜ੍ਹਨਾ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਰੇ ਦੁਬਿਧਾ ਪਾ ਦਿਓ ਜਾਂ ਹੋਰ ਦੁਬਿਧਾਵਾਂ ਪਾ ਦਿਓ। ਇਹ ਸਾਰੀਆਂ ਮੈਨ ਮੇਡ ਦੁਬਿਧਾਵਾਂ ਨੇ। ਸਾਨੂੰ ਇਹਨਾਂ 'ਚ ਉਲਝਣਾ ਨਹੀਂ ਚਾਹੀਦਾ। ਪ੍ਰਾਇਮਰੀ ਤੌਰ 'ਤੇ ਫਸਟ ਡਿਊਟੀ ਸਾਡੀ ਇਹ ਬਣਦੀ ਆ ਕਿ ਸਾਨੂੰ ਇਹਨਾਂ ਚੀਜ਼ਾਂ ਤੋਂ ਉੱਪਰ ਉੱਠੀਏ। ਗੁਰਬਾਣੀ ਜਿੰਨੀ ਮਰਜ਼ੀ ਪੜ੍ਹ ਲਓ, ਗੱਲ ਤੇ ਭਾਵ ਭਾਵਨਾ ਦੀ ਹੈ। ਕੋਈ ਗੁਰੂ ਸਾਹਿਬ ਨੇ ਇਹ ਥੋੜ੍ਹੀ ਕਿਹਾ ਕਿ ਵੀ ਇੱਥੇ ਇੰਨੀ ਪੜ੍ਹਨੀ ਹੈ ਤਾਂ ਹੀ ਮਰਜ਼ਾਦਾ। ਜਿੰਨੀ ਮਰਜ਼ੀ ਪੜ੍ਹੋ। ਮਹਾਰਾਜ ਕਹਿੰਦੇ 24 ਘੰਟੇ ਪੜ੍ਹੋ, ਸਵਾਸ ਪੜ੍ਹੋ, ਜਿੰਨੀ ਮਰਜ਼ੀ ਪੜ੍ਹੋ। ਸਾਰੀਆਂ ਸੰਪਰਦਾਵਾਂ ਪੰਥ ਦਾ ਜਿਹੜਾ ਗੁਲਦਸਤਾ ਹੈ, ਉਹਦੇ ਵੱਖ-ਵੱਖ ਫੁੱਲ ਨੇ। ਇਹ ਪੰਥ ਦੇ ਥੰਮ ਨੇ। ਚਾਹੇ ਕੋਈ ਨਿਰਮੇਲੇ ਸੰਪਰਦਾ ਹੈ, ਚਾਹੇ ਬਿਧੀ ਚੰਦ ਸੰਪਰਦਾ ਹੈ, ਚਾਹੇ ਦਮਦਮੀ ਟਕਸਾਲ ਹੈ, ਚਾਹੇ ਨਿਹੰਗ ਸਿੰਘ ਜਥੇਬੰਦੀਆਂ ਨੇ, ਚਾਹੇ ਦੂਜੀਆਂ ਸੰਪਰਦਾਵਾਂ ਨੇ। ਜਿੱਥੇ ਮਰਜ਼ੀ ਨੂੰ ਅਸੀਂ ਸਾਡੀ ਆਸਥਾ ਹੋਵੇ, ਉਹ ਮੈਨੇ ਨਹੀਂ ਰਖਾਉਂਦਾ। ਮੈਨੇ ਇਹ ਰਖਾਉਂਦਾ ਕਿ ਸਾਡੀਆਂ ਜੜ੍ਹਾਂ, ਸਾਡਾ ਇਸ਼ਟ, ਸਾਡੀ ਜਿਹੜੀ ਸਾਡਾ ਬੇਸ ਆ, ਸਾਡਾ ਸਭ ਕੁਝ, ਸਾਡਾ ਉਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਆ। ਸੋ ਪਹਿਲਾਂ ਤਾਂ ਆਪਾਂ ਇੱਕ ਦੂਜੇ ਉੱਤੇ ਕਿੰਤੂ ਪਰੰਤੂ, ਕਿ ਤੂੰ ਬੁੱਢਾ ਦਲੀਆਂ, ਤੂੰ ਟਕਸਾਲੀਆਂ, ਤੂੰ ਸੁਰ ਸਿੰਘਿਆ, ਤੂੰ ਨਿਰਮਲਾ ਆ, ਤੂੰ ਇਹਨਾਂ ਦੁਬਿਧਾਵਾਂ 'ਚੋਂ ਬਾਹਰ ਨਿਕਲੀਏ। ਮਹਾਂਪੁਰਸ਼ ਬਹੁਤ ਸਤਿਕਾਰ ਕਰਦੇ ਸੀ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਪਿੰਡਰਾਂਵਾਲੇ, ਸਾਰੀਆਂ ਸੰਪਰਦਾਵਾਂ ਮੁਖੀਆਂ ਦਾ, ਸਾਰੇ ਜਥੇਬੰਦੀਆਂ ਦਾ। ਇਹ ਪਤਾ ਨਹੀਂ ਕਿਉਂ ਦੁਬਿਧਾਵਾਂ ਸਾਡੇ ਵਿੱਚ ਪੈ ਗਈਆਂ। ਇਹ ਨਹੀਂ ਪੈਣੀਆਂ ਚਾਹੀਦੀਆਂ।
ਮਹਾਰਾਜ ਦੀ ਫੌਜ ਦੇ ਵਿੱਚ ਵੀ ਤਾਂ ਵੱਖਰੇ ਵੱਖਰੇ ਸਿੰਘ ਹੁੰਦੇ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਉਹ ਮਹੰਤਾਂ ਨੇ ਵੀ ਆ ਕੇ ਲੜੇ ਸੀ, 500 ਪਠਾਨ ਵੀ ਆ ਕੇ ਲੜੇ ਸੀ ਮਹਾਰਾਜ ਦੇ। ਮਹਾਰਾਜ ਨੇ ਉਹਨਾਂ ਨੂੰ ਵੀ ਗੱਲ ਨਾਲ ਲਾਇਆ ਸੀ। ਭਾਈ ਕਨ੍ਹੱਈਆ ਜੀ ਦੁਸ਼ਮਣਾਂ ਨੂੰ ਵੀ ਜਲ ਪਿਆ ਕੇ ਆ ਕੇ ਤੇ ਮਹਾਰਾਜ ਨੇ ਉਹਨਾਂ ਨੂੰ ਵੀ ਗੱਲ ਨਾਲ ਲਾ ਕੇ ਸਗੋਂ ਮਲਮ ਪੱਟੀ ਵੀ ਦਿੱਤੀ ਸੀ। ਸੋ ਪ੍ਰਾਇਓਰਟੀ ਇਸ ਟਾਈਮ ਤੇ ਜਿਹੜੀ ਨੀਤੀ ਇਹ ਕਹਿੰਦੀ ਹੈ ਕਿ ਸਾਨੂੰ ਹਥਿਆਰਬੰਦ ਲੜਾਈ ਦਾ ਹਾਲੇ ਸਮਾਂ ਨਹੀਂ ਹੈ। ਅਸੀਂ ਅਕੈਡਮਿਕਲੀ, ਤੁਹਾਨੂੰ ਸ਼ਾਇਦ ਇਸ ਗੱਲ ਦਾ ਪਤਾ ਨਹੀਂ ਕਿ ਮੇਰੇ ਪਿਤਾ ਜੀ ਜਦੋਂ when he was a student of masters in ਗੁਰੂ ਨਾਨਕ ਦੇਵ ਯੂਨੀਵਰਸਿਟੀ ਖਾਲਸਾ ਕਾਲਜ ਅੰਮ੍ਰਿਤਸਰ, ਤਾਂ ਫੀਸ ਦੇਣ ਲਈ ਇੱਕ ਵਾਰੀ ਪੈਸੇ ਨਹੀਂ ਸੀ ਤੇ ਐਂਡ ਹੀ ਵਾਂਟ ਟੂ ਕੁਇਟ ਕਿ ਮੈਂ ਛੱਡਦਾ ਪੜ੍ਹਾਈ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ, ਉਦੋਂ ਮੇਰੇ ਦਾਦਾ ਜੀ ਸੀ ਦਮਦਮੀ ਟਕਸਾਲ ਦੇ ਮੁਖੀ, ਤਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਮਿਲਣ ਜਾਂਦੇ ਹੁੰਦੇ ਸੀ ਹੋਸਟਲ 'ਚ ਮੇਰੇ ਪਿਤਾ ਜੀ ਨੂੰ। ਪਹਿਲਾਂ ਹੀ ਭਰਾਵਾਂ ਵਾਲਾ ਪਿਆਰ ਸੀ, ਪਹਿਲਾਂ ਹੀ ਗੜਵਈ ਸੀ ਉਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ। ਤੇ ਇੱਕ ਵਾਰੀ ਹੋਸਟਲ 'ਚ ਮਿਲਣ ਗਏ ਮੇਰੇ ਪਿਤਾ ਜੀ ਨੂੰ। ਉਹਨਾਂ ਨੂੰ ਬੜਾ ਸ਼ੌਂਕ ਸੀਗਾ ਕਿ ਕੋਈ ਨਾ ਕੋਈ ਦੁਨਿਆਵੀ ਡਿਗਰੀਆਂ ਦੇ ਵਿੱਚ ਕੋਈ ਵੱਧ ਤੋਂ ਵੱਧ ਪੜ੍ਹਨ ਵਾਲਾ ਵੀ ਸਿੰਘ ਹੋਣੇ ਚਾਹੀਦੇ ਆ। ਤੇ ਮੇਰੇ ਪਿਤਾ ਜੀ ਨੂੰ ਮਿਲਣ ਗਏ ਤੇ ਮੇਰੇ ਪਿਤਾ ਜੀ ਨੇ ਅੱਗੋਂ ਦੱਸਿਆ, ਕਹਿੰਦੇ ਐਤਕੀ ਤਾਂ ਸ਼ਾਇਦ ਫੀਸਾਂ ਦਾ ਔਖਾ ਹੋ ਜਾਣਾ ਤੇ ਮੈਂ ਪੜ੍ਹਾਈ ਛੱਡ ਦੇਣੀ ਅਗਲੇ ਸਾਲ ਤੋਂ। ਨਹੀਂ ਨਹੀਂ ਕਹਿੰਦੇ, ਬਿਲਕੁਲ ਨਹੀਂ ਪੜ੍ਹਾਈ ਛੱਡਣੀ, ਕਿੰਨੀ ਫੀਸ ਚਾਹੀਦੀ ਦੱਸ। ਉੱਥੋਂ ਆ ਗਏ, ਉੱਥੋਂ ਆ ਕੇ ਬਾਬਾ ਠਾਰਾ ਸਿੰਘ ਜੀ ਨਾਲ ਸਲਾਹ ਕੀਤੀ ਆ ਕੇ ਮਹਿਤੇ। ਸੰਤਾਂ ਨੂੰ ਨਹੀਂ ਦੱਸਿਆ। ਸੰਤ ਕਰਤਾਰ ਸਿੰਘ ਨੇ ਤਾਂ ਪਰਿਵਾਰ ਦੀ ਕੋਈ ਗੱਲ ਹੀ ਨਹੀਂ ਸੀ ਉਹਨਾਂ ਕੋਲ, ਇਸ ਤਰ੍ਹਾਂ ਦੀ ਦੁਨਿਆਵੀ ਗੱਲ ਉਹ ਵੀ ਨਹੀਂ ਸੀ ਸੁਣਦੇ ਹੁੰਦੇ। ਸੰਤ ਜਰਨੈਲ ਸਿੰਘ ਤੇ ਬਾਬਾ ਠਾਰਾ ਸਿੰਘ ਨੇ ਸਲਾਹ ਕੀਤੀ ਕਿ ਭਾਈ ਅਮਰੀਕ ਸਿੰਘ ਨੂੰ ਹਟਣ ਨਹੀਂ ਦੇਣਾ ਪੜ੍ਹਾਈ ਤੋਂ, ਆਪਾਂ ਕੁਛ ਕਰੀਏ, ਉਹਦੀ ਫੀਸਾਂ ਦਾ ਪ੍ਰਬੰਧ ਕਰੀਏ। ਉਹਨਾਂ ਨੇ ਜ਼ਮੀਨ ਠੇਕੇ ਤੇ ਲੈ ਕੇ ਅੱਗੋਂ ਹਿੱਸੇ ਤੇ ਦੇਤੀ ਮਹਿਤੇ। ਕਿਸੇ ਦੀ ਜ਼ਮੀਨ ਸੰਤਾਂ ਨੂੰ ਦੱਸੇ ਤੋਂ ਬਿਨਾਂ ਠੇਕੇ ਤੇ ਲੈ ਕੇ ਅੱਗੇ ਹਿੱਸੇ ਤੇ ਦੇਤੀ, ਤੇ ਜਿਹੜਾ ਵਿੱਚੋਂ ਪੈਸਾ ਬਚਿਆ, ਕਮਿਸ਼ਨ ਬਚਿਆ, ਉਹ ਲੈ ਕੇ ਗਏ ਮੇਰੇ ਪਿਤਾ ਜੀ ਕੋਲੇ। ਕਹਿੰਦੇ ਲੈ ਫੀਸ ਤਾਰ ਲਾ, ਪੜ੍ਹਾਈ ਨਹੀਂ ਛੱਡਣੀ। ਕਹਿੰਦੇ ਅਸੀਂ ਚਾਹੁੰਦੇ ਹਾਂ ਕਿ ਜਥੇ ਵਿੱਚ ਵੀ ਪੜ੍ਹੇ ਲਿਖੇ ਉੱਚੀ ਅਕੈਡਮਿਕਸ ਵਾਲੇ ਸਿੰਘ ਹੋਣ। ਸੋ ਪ੍ਰਾਇਰਟੀ ਤੇ ਜਿੱਥੇ ਅਸੀਂ ਗੁਰਮਤ ਦਾ ਜੀਵਨ ਜਿਹੜਾ ਉਹਦੇ ਵਿੱਚ ਆਪਣਾ ਨਿਤਨੇਮ, ਆਪਣੇ ਇਤਿਹਾਸ ਤੋਂ ਜਾਣੂ ਹੋਣਾ, ਆਪਣੀਆਂ ਡਿਊਟੀਜ਼ ਤੋਂ ਅਵੇਅਰ ਹੋਣਾ, ਉੱਥੇ ਅਸੀਂ ਉੱਚੀ ਅਕੈਡਮਿਕਸ ਵੀ ਜ਼ਰੂਰ ਲੈਣੀ। ਇਹ ਬਹੁਤ ਜ਼ਰੂਰੀ ਹੈ। ਮੰਨ ਲਓ ਆਪਾਂ ਖਾਲਿਸਤਾਨ ਬਣਾ ਲਿਆ, ਹੁਣ ਥੋੜ੍ਹੇ ਦਿਨਾਂ 'ਚ ਬਣ ਗਿਆ, ਕੌਣ ਐਜੂਕੇਸ਼ਨ ਮਿਨਿਸਟਰ ਬਣੇਗਾ ਜੀ ਸਾਡੇ ਕੋਲੋਂ? ਸਾਡੇ ਵਿੱਚੋਂ ਕੌਣ ਬਣੇਗਾ ਦੱਸੋ ਤੁਹਾਡੇ 'ਚੋਂ? ਪਹਿਲਾਂ ਅਸੀਂ ਆਪ ਅਕੈਡਮਿਸ਼ਨ ਹੋਵਾਂਗੇ ਤਾਂ ਐਜੂਕੇਸ਼ਨ ਮਿਨਿਸਟਰ ਬਣਾਂਗੇ ਨਾ। ਕੋਈ ਤੁਹਾਡੇ ਵਿੱਚੋਂ ਕਿਸੇ ਨੇ ਆਰਮੀ ਡਿਪਾਰਟਮੈਂਟ ਸੰਭਾਲਣਾ ਹੈ, ਕਿਸੇ ਨੇ ਕੋਈ ਰੈਵਨਿਊ ਡਿਪਾਰਟਮੈਂਟ ਸੰਭਾਲਣਾ ਹੈ, ਕਿਸੇ ਨੇ ਕੋਈ ਟੈਕਸ ਡਿਪਾਰਟਮੈਂਟ ਸੰਭਾਲਣਾ ਹੈ। ਸੋ ਕਾਬਲ ਵੀ ਬਣੀਏ। ਅਕੈਡਮਿਕਸ ਵੀ ਉੱਚੀ ਸੁੱਚੀ ਹੋਣੀ ਚਾਹੀਦੀ ਹੈ, ਆਪਣੇ ਇਤਿਹਾਸ ਦੀ ਜਾਣਕਾਰੀ ਵੀ ਹੋਣੀ ਚਾਹੀਦੀ ਹੈ, ਆਪਣੇ ਗੁਰਮਤ ਦੇ ਜੀਵਨ ਦੇ ਧਾਰਨੀ ਵੀ ਬਣਨਾ ਹੈ ਅਸੀਂ, ਤੇ ਦੁਬਿਧਾ ਵਿੱਚ ਨਹੀਂ ਪੈਣਾ। ਖਾਸ ਕਰਕੇ ਵੀ ਸ਼ੁੱਡ ਨੋ the difference between knowledge and information on social media। ਸਭ ਤੋਂ ਵੱਧ ਸਾਨੂੰ ਮਾਰ ਅੱਜ ਸੋਸ਼ਲ ਮੀਡੀਆ ਦੀ ਪੈ ਰਹੀ ਆ। ਅਸੀਂ ਹਰ ਇੱਕ ਇਨਫੋਰਮੇਸ਼ਨ ਨੂੰ ਨੌਲੇਜ ਸਮਝ ਕੇ ਅਸੈਪਟ ਕਰ ਰਹੇ ਹਾਂ, ਜਾਣੇ ਅਣਜਾਣੇ ਵਿੱਚ, ਜਿਹੜੀ ਸਾਡੇ ਵਿੱਚ ਭਰਾ ਮਾਰੂ ਜੰਗ ਕਰਵਾ ਰਹੀ ਆ, ਦੁਬਿਧਾ ਪੈਦਾ ਕਰ ਰਹੀ ਆ। ਕੋਈ ਵੀ ਮੇਰੇ ਵਰਗਾ ਨਲਾਇਕ ਬੰਦਾ ਉੱਠ ਕੇ ਇਨਫੋਰਮੇਸ਼ਨ ਪਾ ਦਿੰਦਾ ਹੈ ਸੋਸ਼ਲ ਮੀਡੀਆ ਤੇ, ਅਸੀਂ ਕਹਿੰਦੇ ਹਾਂ ਕਿ ਸਾਨੂੰ ਬਹੁਤ ਨੌਲੇਜ ਆ ਗਈ ਕਿਉਂਕਿ ਅਸੀਂ ਆਪ ਪੜ੍ਹ ਲਿਆ ਸੋਸ਼ਲ ਮੀਡੀਆ ਤੋਂ। ਤੁਸੀਂ ਉਹਨੂੰ ਕਲੈਰੀਫਾਈ ਵੀ ਨਹੀਂ ਕਰਦੇ, ਉਹਨੂੰ ਜਸਟੀਫਾਈ ਤਾਂ ਕਰਿਆ ਕਰੋ ਵੀ ਇਹ ਸੱਚ ਆ ਝੂਠ ਆ। ਜੋ ਕਿਸੇ ਨੇ ਸੋਸ਼ਲ ਮੀਡੀਆ ਤੇ ਪਾਤਾ ਉਹਨੂੰ ਕੈਰੀ ਔਨ ਨਾ ਕਰਿਆ ਕਰੀਏ। ਔਰ ਜੇ ਸਾਡੇ ਵਿੱਚ ਆਪਸ 'ਚ ਕੋਈ ਮਾੜੀ ਮੋਟੀ ਕੋਈ ਹੈ ਹੁੰਦੀ ਵੀ ਆ ਗੱਲ, ਉਹਨੂੰ ਸੋਸ਼ਲ ਮੀਡੀਆ ਤੇ ਨਾ ਸ਼ੇਅਰ ਕਰਿਆ ਕਰੀਏ। ਮੇਰਾ ਖਿਆਲ ਅੱਜ ਦੇ ਸਭ ਤੋਂ ਪ੍ਰਾਇਰਟੀ ਸਾਡੀ ਇਹੀ ਹੋਣੀ ਚਾਹੀਦੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਆਪਣੀ ਪਨੀਰੀ ਨੂੰ ਊੜੇ ਨਾਲ ਜੂੜੇ ਨਾਲ ਜੋੜੀਏ। ਦੈਟਸ ਵਾਈ ਆਈ ਪ੍ਰੈਫਰ ਪੰਜਾਬੀ। ਇਸ ਕਰਕੇ ਮੈਂ ਅੱਜ ਪੰਜਾਬੀ ਆਪਣੇ ਘਰਾਂ ਦੇ ਵਿੱਚ ਵੀ ਬੱਚਿਆਂ ਨੂੰ ਪੰਜਾਬੀ, ਜਦੋਂ ਆਪਾਂ ਖਾਲਿਸਤਾਨ ਬਣਾਉਣਾ ਤਾਂ ਆਪਾਂ ਮੀਡੀਅਮ ਆਫ ਇੰਸਟਰਕਸ਼ਨ ਪੰਜਾਬੀ ਰੱਖਣਾ ਹੈ, ਨਾ ਕਿ ਅੰਗਰੇਜ਼ੀ। ਬੱਚਿਆਂ ਨੂੰ ਆਪਣੀ ਭਾਸ਼ਾ ਦੇ ਨਾਲ, ਗੁਰਮਤ ਦੇ ਨਾਲ ਤੇ ਚੰਗੀ ਅਕੈਡਮਿਕਸ ਇਹਨਾਂ ਦੇ ਨਾਲ ਜੋੜੋ, ਤੇ ਆਪਣੇ ਇਤਿਹਾਸ ਨੂੰ, ਇਹ ਜਿਹੜੀਆਂ ਕਹਾਣੀਆਂ, ਇਹ ਜਿਹੜੀਆਂ ਕਥਾਵਾਂ, ਇਹ ਜਿਹੜੇ ਐਕਸਪੀਰੀਅੰਸ ਜੋ ਗੁਰ ਇਤਿਹਾਸ, ਸਿੱਖ ਇਤਿਹਾਸ ਤੇ ਨੇ, ਇਹਨਾਂ ਨੂੰ ਆਪਣੇ ਬੱਚਿਆਂ 'ਚ ਬਹਿ ਕੇ ਸ਼ੇਅਰ ਕਰਿਆ ਕਰੋ, ਤਾਂ ਕਿ ਅੱਗੇ ਤੋਂ ਅੱਗੇ ਚਿੰਗ ਸਪਾਰਕ ਜਗਾਉਣੀ ਬਹੁਤ ਜ਼ਰੂਰੀ ਹੈ। ਜਿਸ ਦਿਨ ਸਾਡੇ ਅੰਦਰੋਂ ਸਪਾਰਕ ਖਤਮ ਹੋ ਗਈ, ਉਸ ਦਿਨ ਅਸੀਂ ਖਤਮ ਹੋ ਜਾਵਾਂਗੇ। ਸਿੰਘ ਮਕਾਇਆ ਨਹੀਂ ਮੁੱਕਦੇ।
ਇਹ ਆਪਣੇ ਮਨ ਦੇ ਵਿੱਚੋਂ ਵਹਿਮ ਕੱਢ ਦੋ ਵੀ ਸਾਨੂੰ ਕੋਈ ਗੁਲਾਮ ਕਰ ਲੂ, ਸਾਨੂੰ ਕੋਈ ਖਤਮ ਕਰ ਦੂ, ਪੰਜਾਬ ਨੂੰ ਮਾਰ ਦੂ, ਅਸੀਂ ਮਰ ਜਾਾਂਗੇ, ਕੋਈ ਨਹੀਂ ਮਾਰ ਸਕਦਾ। ਔਰੰਗਜ਼ੇਬ ਵਰਗੇ ਆਏ, ਖਤਮ ਹੋਏ ਅਸੀਂ? ਨੋ। ਅਬਦਾਲੀ ਵਰਗੇ ਆਏ, ਖਤਮ ਹੋਏ ਅਸੀਂ? ਨੋ। ਇੰਦਰਾ ਗਾਂਧੀ ਵੀ ਵਿਚਾਰੀ ਆ ਕੇ ਚਲੇਗੀ, ਅਸੀਂ ਖਤਮ ਹੋਏ? ਆ ਬੈਠੇ ਆ, ਨਹੀਂ ਮਰਦੇ। ਕੋਈ ਖਤਰਾ ਨਹੀਂ ਸਾਨੂੰ, ਜਿੰਨਾ ਚਿਰ ਸਾਡਾ ਗੁਰੂ ਤੇ ਭਰੋਸਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਨੇ ਸਾਡੇ। ਇਹ ਕੌਮ ਕਿਸੇ ਬੰਦੇ ਦੀ ਬਣਾਈ ਹੋਈ ਥੋੜੀ ਹੈ, ਇਹ ਕਲਗੀਆਂ ਵਾਲੇ ਦੀ ਕੌਮ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੌਮ ਹੈ। ਇਹਨੂੰ ਕੋਈ ਬੰਦਾ ਨਹੀਂ ਮਾਰ ਸਕਦਾ। ਬਸ ਅਸੀਂ ਮਰਾਂਗੇ ਉਦੋਂ ਜਦੋਂ ਅਸੀਂ ਆਪਣੀ ਰਹਿਣੀ ਬਹਿਣੀ ਨਾਲੋਂ ਟੁੱਟ ਕੇ, ਗੁਰੂ ਸਾਹਿਬ ਨੇ ਕਿਹਾ ਨਾ, ਜਬ ਲਗ ਖਾਲਸਾ ਰਹੇ ਨਿਆਰਾ ਤਬ ਲਗ ਤੇਗ। ਯੈਸ, ਅਸੀਂ ਉਦੋਂ ਮਰਾਂਗੇ ਜਦੋਂ ਅਸੀਂ ਆਪਣਾ ਨਿਆਰਾਪਣ ਖਤਮ ਕਰ ਲਿਆ, ਜਦੋਂ ਅਸੀਂ ਆਇਡੈਂਟੀਟੀ ਆਪਣੀ ਖਤਮ ਕਰ ਲਈ, ਆਪਣੀ ਭਾਸ਼ਾ ਛੱਡਿਆ, ਆਪਣਾ ਇਤਿਹਾਸ ਨਹੀਂ ਪੜ੍ਹਿਆ, ਆਪਣੇ ਬੱਚਿਆਂ ਨੂੰ ਨਾਲ ਗੁਰਮਤ ਦੇ ਪੰਧ ਹੀ ਨਹੀਂ ਬਣਾਇਆ, ਸੰਗਤ ਨਹੀਂ ਕੀਤੀ, ਆਪਣੇ ਇਤਿਹਾਸ ਤੋਂ, ਆਪਣੇ ਸਿਧਾਂਤਾਂ ਤੋਂ, ਆਪਣੇ ਸ਼ਹੀਦਾਂ ਤੋਂ, ਆਪਣੇ ਆਗੂਆਂ ਤੋਂ ਬੇਮੁਖ ਹੋ ਕੇ, ਦੁਬਦਾ ਵਿੱਚ ਪੈ ਕੇ, ਆਪਸੀ ਭਰਾ ਮਾਰੂ ਜੰਗ ਵਿੱਚ ਪੈ ਗਏ ਨਾ, ਫਿਰ ਅਸੀਂ ਖਤਮ ਹੋਵਾਂਗੇ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ, ਇਨਫੋਰਮੇਸ਼ਨ ਤੇ ਨੌਲੇਜ ਦਾ ਡਿਫਰੈਂਸ ਜਸਟੀਫਾਈ ਕਰਿਆ ਕਰੋ, ਜ਼ਰੂਰ ਕਰਿਆ ਕਰੋ। ਡੋਂਟ ਟੇਕ ਇਟ ਕਿ ਜੋ ਕੁਛ ਤੁਸੀਂ ਸੋਸ਼ਲ ਮੀਡੀਆ ਤੇ ਆ ਤੇ ਮੈਨੂੰ ਬਹੁਤ ਨੌਲੇਜ ਆ ਗਈ ਆ, ਦੈਟ ਇਜ਼ ਨਾਟ ਆਲਵੇਜ਼ ਅਥੈਂਟਿਕ। ਉਹਦੀ ਅਥੈਂਟਿਸਿਟੀ ਚੈੱਕ ਕਰਿਆ ਕਰੋ। ਪੰਜਾਬ ਵਿੱਚ ਵੀ ਹਾਂ, ਸਭ ਤੋਂ ਫੋਰਮੋਸਟ ਐਜੂਕੇਸ਼ਨ ਤੇ ਗੁਰਮਤ ਦੇ ਜਿਹੜੇ ਆਪਾਂ, ਮੈਨੂੰ ਲੱਗਦਾ ਆਪਾਂ ਆਪੋ ਆਪਣੇ ਪਰਿਵਾਰ ਹੀ ਸਾਂਭ ਲਈਏ, ਪਰਿਵਾਰ ਆਪੇ ਸਾਂਭਿਆ ਜਾਣਾ, ਪੰਜਾਬ ਵੀ ਸਾਂਭਿਆ ਜਾਣਾ। ਇਹਨਾਂ 'ਚੋਂ ਇੱਕ ਸਵਾਲ ਸੀਗਾ ਕਿ ਜਿਹੜਾ ਸਿੰਘ ਦਾ ਰੋਲ ਆ, ਸਿੰਘ ਦਾ ਕੀ ਰੋਲ ਹੁੰਦਾ ਆ ਗ੍ਰਸਤੀ ਜੀਵਨ ਵਿੱਚ? ਸਿੰਘ ਦਾ ਕੀ ਰੋਲ ਹੋਣਾ ਚਾਹੀਦਾ ਆ? ਚਲੋ, ਸਤ ਬਚਨ ਬੈਟਰ ਸੀ ਜੇ ਆਪਾਂ ਕਿਸੇ ਸਿੰਘ ਨੂੰ ਪੁੱਛ ਲੈਂਦੇ। ਬੀਬੀਆਂ ਨੂੰ ਤਾਂ ਬੀਬੀਆਂ ਦੇ ਰੋਲ ਪਤਾ ਹੁੰਦੇ, ਫਿਰ ਵੀ ਵਾਟ ਆਈ ਐਕਸਪੈਕਟ। ਪਰ ਪਹਿਲਾਂ ਮੇਰੀ ਬੇਨਤੀ ਹੈ ਵੀ ਜਿਹੜੀ ਬੀਬੀ ਪੰਜਾਬ ਦੀ ਬਰੋਟਨ ਬੋਰਨ ਹੋਊਗੀ, ਉਹ ਪਹਿਲਾਂ ਤਾਂ ਇਹੀ ਐਕਸਪੈਕਟ ਕਰੂਗੀ ਵੀ ਸਿੰਘ ਨੂੰ ਪੰਜਾਬੀ ਆਉਂਦੀ ਹੋਵੇ, ਬੋਲਣ 'ਚ ਵੀ ਅਤੇ ਸਮਝਣ 'ਚ ਵੀ। ਦੂਸਰੀਆਂ ਭਾਸ਼ਾਵਾਂ ਸਿੱਖਣਾ ਬਹੁਤ ਚੰਗੀ ਗੱਲ ਆ। ਇਨਫੋਰਮੇਸ਼ਨ ਸਾਨੂੰ ਬੇਸ ਹੋਣੀ ਚਾਹੀਦੀ ਆ, ਵੱਧ ਤੋਂ ਵੱਧ ਲੈਂਗੁਏਜ ਸਿੱਖਣਾ ਟੈਲੈਂਟ ਆ, ਬਹੁਤ ਚੰਗੀ ਗੱਲ ਆ। ਪਰ ਮਾਤ ਭਾਸ਼ਾ ਨੂੰ ਛੱਡਣਾ ਗੁਨਾਹ ਹੈ। ਸੋ ਇਸ ਕਰਕੇ ਪ੍ਰਾਇਓਰਟੀ ਇਸ ਗੱਲ ਨੂੰ ਆਪਾਂ ਦਈਏ ਕਿ ਜੇ ਹੁਣ ਆਪਣੇ ਸਪੀਕਿੰਗ ਸਕਿੱਲ ਪੰਜਾਬੀ ਦੀ ਡਿਵੈਲਪ ਨਹੀਂ ਕਰਾਂਗੇ ਤਾਂ ਸਾਡੀ ਦੂਜੀ, ਤੀਜੀ, ਚੌਥੀ ਪੀੜ੍ਹੀ ਅਲਟੀਮੇਟਲੀ ਉਹਦੇ ਵਿੱਚੋਂ ਇਹ ਚਿਣਗ ਪੰਜਾਬੀ ਦੀ, ਗੁਰਮੁਖੀ ਦੀ ਅਲੋਪ ਹੁੰਦੀ ਜਾਣੀ ਆ, ਮਿਟਦੀ ਜਾਣੀ ਆ। ਸਲੋ, ਐਟਲੀਸਟ ਸਲੋ ਤਾਂ ਹੋ ਹੀ ਜਾਊਗੀ, ਹੈ ਨਾ। ਸੋ ਇਸ ਕਰਕੇ ਆਪਾਂ, ਮੇਰੀ ਬੇਨਤੀ ਆ ਪ੍ਰਬੰਧਕਾਂ ਨੂੰ ਕਿ ਤੁਸੀਂ ਬਹੁਤ ਚੰਗੇ ਕਾਰਜ ਕਰ ਰਹੇ ਹੋ। ਮੈਂ ਤਾਂ ਤੁਹਾਡੇ ਕੋਲੋਂ ਸਿੱਖਣ ਆਈ ਹਾਂ, ਮੈਂ ਤੁਹਾਡੇ ਕੋਲੋਂ ਸਿੱਖਣ ਆਈ ਹਾਂ। ਸੋ ਮੇਰੀ ਇਹਦੇ ਵਿੱਚ ਮੇਰੀ ਇੱਕ ਨਿੱਕਾ ਜਿਹਾ ਸੁਜੈਸ਼ਨ ਆ ਵੀ, ਕਿਉਂਕਿ ਮੇਰਾ ਫੀਲਡ ਅਕੈਡਮਿਕਸ ਆ, ਟੀਚਿੰਗ ਆ ਨਾ, ਫਰੋਮ ਲਾਸਟ 23 years ਫਰੋਮ ਟੀਚਰ ਟੂ ਹੈਡ ਟੀਚਰ ਐਂਡ ਟੂ ਐਡਮਿਨਿਸਟ੍ਰੇਸ਼ਨ ਨਾਓ। ਸੋ ਆਈ ਐਕਸਪੈਕਟ ਵੀ ਤੁਸੀਂ ਇੱਕ ਟੌਪਿਕ ਜਾਂ ਇੱਕ ਟਾਕ ਗੁਰਮੁਖੀ 'ਤੇ ਕਮਿਊਨੀਕੇਸ਼ਨ ਸਕਿੱਲ ਡਿਵੈਲਪ ਕਰਨ ਲਈ ਪੰਜਾਬੀ 'ਚ ਉਹ ਜ਼ਰੂਰ ਰੱਖੋ। ਕਿਉਂਕਿ ਗੁਰੂ ਅੰਗਦ ਦੇਵ ਪਾਤਸ਼ਾਹ ਦਾ ਹੁਣ ਅਸੀਂ ਜਿਹੜਾ ਜਨਮ ਦਿਹਾੜਾ ਮਨਾਉਣਾ ਸ਼ੁਰੂ ਕੀਤਾ, ਗੁਰਮੁਖੀ ਦਿਵਸ ਵਜੋਂ ਮਨਾਉਣਾ ਸ਼ੁਰੂ ਕੀਤਾ ਇਨ ਆਲ ਦਾ ਸਕੂਲਸ ਅੰਡਰ SGPC ਮੈਨੇਜਮੈਂਟ, ਜਿਨ੍ਹਾਂ ਦੀ ਮੈਂ ਮੈਨੇਜਮੈਂਟ ਦੇਖਦੀ ਹਾਂ। ਸੋ ਇਸ ਚੀਜ਼ ਨੂੰ ਲੈ ਕੇ ਸਾਨੂੰ ਥੋੜ੍ਹਾ ਜਿਹਾ ਤੁਸੀਂ ਆਪਣਾ ਅਮੈਂਡਮੈਂਟਸ ਆਪਣੇ ਵਿੱਚ ਕਰ ਸਕਦੇ ਹੋ। ਸੋ ਜਿੱਥੇ ਸਿੰਘ ਦੇ ਰੋਲ ਦੀ ਗੱਲ ਆ, ਸਭ ਤੋਂ ਪਹਿਲਾਂ ਤਾਂ ਨੋਬਡੀ ਇਜ਼ ਪਰਫੈਕਟ। ਇੱਕ ਗੱਲ ਮੰਨ ਕੇ ਚੱਲੋ, ਕੋਈ ਵੀ ਸੰਪੂਰਨ ਨਹੀਂ ਹੈ। ਮੈਨੂੰ ਪਤਾ ਨਹੀਂ ਤੁਸੀਂ ਕਿਸ ਰੂਪ ਦੇ ਵਿੱਚ ਇਹ ਸਵਾਲ ਪੁੱਛਿਆ, ਬਟ ਜਦੋਂ ਕੋਈ ਬੀਬੀ ਐਕਸਪੈਕਟ ਕਰਦੀ ਆ ਬਈ ਉਹਦਾ ਜਿਹਦੇ ਨਾਲ ਆਨੰਦ ਕਾਰਜ ਹੋਣਾ ਜਾਂ ਜਿਹਦੇ ਨਾਲ ਉਹਨੇ ਸਾਰੀ ਜ਼ਿੰਦਗੀ ਨਿਭਾਉਣੀ ਆ, ਉਹ ਸਿੰਘ ਕਿਸ ਤਰ੍ਹਾਂ ਦਾ ਹੋਵੇ, ਮੈਨੂੰ ਐਂ ਲੱਗਦਾ ਹੈ ਕਿ ਜਦੋਂ ਅਸੀਂ ਇੱਕੋ ਪੁਆਇੰਟ ਵਾਈਜ਼ ਪੈਰਾਮੀਟਰ ਕਰਾਂਗੇ ਨਾ, ਉਹ ਆਪਣੇ ਆਪ ਦੇ ਅਸੀਂ ਪਰਸਨੈਲਿਟੀ ਦੇ ਗੁਣ ਉੱਦਾਂ ਦੇ ਸ਼ਾਇਦ ਸਾਡੇ 'ਚ ਨਹੀਂ ਵੀ ਹੁੰਦੇ, ਪਰ ਜਦੋਂ ਅਸੀਂ ਕਿਸੇ 'ਤੇ
ਕੋਈ ਸ਼ਰਤਾਂ ਲੱਭਣੀਆਂ ਹੁੰਦੀਆਂ ਫਿਰ ਅਸੀਂ ਸਾਰੇ ਗਿਣਨ ਲੱਗ ਜਾਂਦੇ, ਓਨੈਸਟ ਵੀ ਹੋਵੇ, ਟਰੂਥਫੁਲ ਵੀ ਹੋਵੇ, ਉਹ ਵਧੀਆ ਬਰੇਵ ਵੀ ਹੋਵੇ, ਉਹ ਦੇਖਣ 'ਚ ਪਰਸਨੈਲਿਟੀ ਵਾਈਜ਼ ਵੀ ਸਮਾਰਟ ਹੋਵੇ, ਉਹ ਇੱਦਾਂ ਬਲਾ ਬਲਾ ਸੋ ਮੈਨੀ ਕੰਡੀਸ਼ਨਸ ਅਸੀਂ ਲੌਂਗ ਲਿਸਟ ਰੱਖ ਦਿੰਦੇ ਹਾਂ। ਬਟ ਮੈਨੂੰ ਇਹ ਲੱਗਦਾ ਕਿ ਸਭ ਤੋਂ ਪਹਿਲਾਂ ਤਾਂ ਉਹ ਮਨੁੱਖ ਹੋਵੇ, ਹਿਊਮਨ ਬੀਇੰਗ, ਡਾਊਨ ਟੂ ਅਰਥ, ਰੈਡੀ ਟੂ ਲਰਨ। ਸਾਡਾ ਤਾਂ ਨਾ ਹੀ ਮਹਾਰਾਜ ਨੇ ਸਿੱਖ ਬਣਾਇਆ, ਅਸੀਂ ਤਾਂ ਸਿੱਖਿਆ, ਵੀ ਹੈਵ ਟੂ ਲਰਨ ਸਾਰੀ ਉਮਰ ਅਸੀਂ ਸਿੱਖਦੇ ਰਹਿਣਾ। ਸਿਚੁਏਸ਼ਨ ਦੇ ਅਕੋਰਡਿੰਗ ਕਿੱਥੇ ਤੁਹਾਡੀ ਫੈਮਿਲੀ ਨੂੰ ਤੁਹਾਨੂੰ ਲੀਡ ਕਰਨਾ ਪੈਣਾ, ਉਸ ਟਾਈਮ 'ਤੇ ਤੁਸੀਂ ਲੀਡ ਕਰ ਪਾਓ। ਕਿੱਥੇ ਤੁਹਾਡੀ ਫੈਮਿਲੀ ਨੂੰ ਤੁਹਾਡੀ ਲੋੜ ਹੈ ਕਿ ਤੁਸੀਂ ਬੈਕ ਤੋਂ ਪੁਸ਼ਅਪ ਕਰੋ, ਉੱਥੇ ਤੁਸੀਂ ਐਜ਼ ਏ ਪਾਰਟਨਰ ਆਪਣੀ ਫੈਮਿਲੀ ਨੂੰ ਪਿੱਛੋਂ ਧੱਕਾ ਦੇ ਕੇ ਸਪੋਰਟ ਕਰੋ। ਕਦੇ ਤੁਹਾਨੂੰ ਲੋੜ ਹੈ ਕਿ ਉਹਨਾਂ ਦੇ ਵਿੱਚ ਖੜ੍ਹ ਕੇ ਉਹਨਾਂ ਦੀਆਂ ਸਮੱਸਿਆਵਾਂ ਸੁਣਨ ਦੀ, ਹੱਲ ਕਰਨ ਦੀ, ਤਾਂ ਤੁਸੀਂ ਉਹਨਾਂ ਦੇ ਵਿੱਚ ਖੜ੍ਹੇ ਹੋਵੋ। ਸੋ ਮੈਨੂੰ ਇਹ ਲੱਗਦਾ ਹੈ ਕਿ ਇਹ ਐਕਸਪੈਕਟੇਸ਼ਨਸ ਇਕੱਲੀਆਂ ਬੀਬੀਆਂ 'ਚ ਨਹੀਂ, ਜੇ ਆਪਾਂ ਕੋਈ ਵੀ ਰਿਸ਼ਤਾ, ਚਾਹੇ ਉਹ ਭਰਾ ਦਾ ਹੈ, ਚਾਹੇ ਉਹ ਬੇਟੇ ਦਾ ਹੈ, ਚਾਹੇ ਉਹ ਹਸਬੈਂਡ ਦਾ ਹੈ, ਰਿਲੇਸ਼ਨ ਕੁਛ ਵੀ ਹੈ, ਜਦੋਂ ਅਸੀਂ ਉਸ ਨੂੰ ਸਮੂਥ ਨਿਭਾਉਣਾ ਹੈ ਤਾਂ ਇਹ ਦੋਨਾਂ ਵੱਲੋਂ ਹੀ ਕੋਆਰਡੀਨੇਸ਼ਨ ਜਦੋਂ ਫਿੱਟ ਬੈਠੇ ਤਾਂ ਹੀ ਇਹ ਸਕਸੈਸਫੁਲ ਹੋ ਸਕਦਾ, ਫਰੋਮ ਬੋਥ ਸਾਈਡਸ, ਈਦਰ ਫਰੋਮ ਬੀਬੀ ਸਾਈਡ ਔਰ ਫਰੋਮ ਸਿੰਘ ਸਾਈਡ। ਦੋਨਾਂ ਦੀ ਜਿਹੜੀ ਪ੍ਰੋਪਰ ਬੈਲੈਂਸ ਕੋਆਰਡੀਨੇਸ਼ਨ ਆ ਇਹ ਜ਼ਰੂਰੀ। ਇਸੇ ਕਰਕੇ ਗੁਰੂ ਸਾਹਿਬ ਨੇ ਗੁਰਮਤ ਦੇ ਵਿੱਚ ਬੀਬੀ ਨੂੰ ਵੀ ਅਤੇ ਸਿੰਘ ਨੂੰ ਵੀ ਬਰਾਬਰ ਦੀ ਮਾਨਤਾ ਦਿੱਤੀ ਹੈ। ਦੇਖੋ, ਮੁਸਲਮਾਨ ਆਪਾਂ ਕਿਸੇ ਧਰਮ ਦੀ ਨਿੰਦਿਆ ਨਹੀਂ ਕਰ ਸਕਦੇ, ਨਾ ਹੀ ਆਪਾਂ ਕਰਦੇ ਹਾਂ। ਹਰ ਇੱਕ ਦਾ ਆਪਣਾ ਆਪਣਾ ਬਲੀਫ ਆ, ਹਰ ਇੱਕ ਦਾ ਆਪਣਾ ਆਪਣਾ ਫੇਥ ਆ, ਸਾਰੇ ਆਪਣੇ ਆਪਣੇ ਧਰਮ ਠੀਕ ਆ। ਪਰ ਉੱਥੇ ਬਹੁਤ ਸਾਰੀਆਂ ਰਿਸਟ੍ਰਿਕਸ਼ਨਸ ਨੇ ਬੀਬੀਆਂ ਲਈ। ਅੰਦਰ ਜਾ ਕੇ ਨਮਾਜ਼ ਨਹੀਂ ਪੜ੍ਹ ਸਕਦੀਆਂ, ਪਰਦਾ ਕਰਨਾ ਜ਼ਰੂਰੀ ਆ, ਜਾਂ ਹੋਰ ਸੋ ਮੈਨੀ। ਪਰ ਸਾਨੂੰ ਗੁਰੂ ਸਾਹਿਬ ਨੇ ਬਰਾਬਰਤਾ ਦਾ ਰਿਸ਼ਤਾ ਇਸੇ ਕਰਕੇ ਦਿੱਤਾ ਕਿ ਕਿਸੇ ਬੰਨੇ ਵੀ ਜਦੋਂ ਥੋੜ੍ਹਾ ਜਿਹਾ ਇੰਬੈਲੈਂਸ ਹੋਵੇ ਤਾਂ ਦੂਜਾ ਬਰਾਬਰ 'ਤੇ ਖੜ੍ਹ ਕੇ ਉਹਨੂੰ ਸੰਭਾਲ ਲਵੇ। ਸੋ ਮੈਨੂੰ ਇਹ ਲੱਗਦਾ ਕਿ ਰਿਸ਼ਤਿਆਂ ਦੇ ਵਿੱਚ ਸਹਿਨਸ਼ੀਲਤਾ ਅਤੇ ਸਬਰ ਸੰਤੋਖ ਜਿਹੜਾ ਮਿਟ ਰਿਹਾ, ਜੇ ਇਹ ਸਾਡੇ 'ਚ ਵਾਪਸ ਆ ਜਾਏ ਤਾਂ ਹਰ ਰਿਸ਼ਤਾ ਠੀਕ ਨਿਭ ਸਕਦਾ, ਐਜ਼ ਪਰ ਗੁਰਮਤ। ਭੈਣ ਜੀ, ਤੁਸੀਂ ਟਰਾਂਸਲੇਟ ਕਰਕੇ ਆਹੀ ਸਵਾਲ ਦੇ ਉੱਤੇ ਪੰਥਕ ਤੌਰ 'ਤੇ ਸਿੰਘ ਦਾ ਰੋਲ ਕੀ ਹੋਣਾ ਚਾਹੀਦਾ ਆ? ਪੰਥਕ ਤੌਰ 'ਤੇ ਸਿੰਘ ਦਾ ਰੋਲ, ਮੈਨੂੰ ਇਹ ਲੱਗਦਾ ਕਿ ਸਾਰੇ ਰਿਸ਼ਤਿਆਂ ਦੇ ਵਿੱਚ ਅਸੀਂ ਸਾਡੀ ਤਾ ਉਮਰ ਹੀ ਪੰਥ ਨੂੰ ਸਮਰਪਿਤ ਹੈ। ਸਾਡਾ ਹਰ ਜਿਹੜਾ ਕਰਤੱਵ ਆ ਪੰਥ ਨੂੰ ਸਮਰਪਿਤ ਹੀ ਹੋਣਾ ਚਾਹੀਦਾ, ਅਤੇ ਗੁਰੂ ਸਾਹਿਬ ਨੇ ਪ੍ਰਵਾਨ ਵੀ ਉਹੀ ਕੀਤਾ। ਸਿੰਘ ਜੇ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਆਪਣੀ ਕਿਰਤ ਨੂੰ ਜਾਂਦਾ ਤਾਂ ਇਹ ਵੀ ਪੰਥਕ ਕਰਤੱਵ ਆ ਉਹਦਾ। ਮਹਾਰਾਜ ਦਾ ਹੁਕਮ ਆ ਕਿ ਅਸੀਂ ਵਿਹਲੇ ਬਹਿ ਕੇ ਕੋਈ ਵੀ ਸਿੰਘ ਜਾਂ ਸਿੰਘਣੀ ਜੋ ਵੀ ਹੋਵੇ, ਜਿਸ ਵੀ ਤਰ੍ਹਾਂ ਦੀ ਉਹ ਕਰਮ ਕਰ ਸਕਦਾ ਆ, ਜਿਹੜਾ ਉਹਦੀ ਪੈਰੀਫਰੀ ਵਿੱਚ ਆਉਂਦਾ ਆ, ਉਹ ਆਪਣਾ ਕਿਸੇ 'ਤੇ ਡਿਪੈਂਡ ਨਾ ਹੋਵੇ, ਉਹ ਆਪਣੇ ਕਰਮ ਆਪ ਕਰੇ, ਆਪਣੀ ਕਿਰਤ ਆਪ ਕਰੇ। ਦੂਸਰਾ, ਜਿਹੜਾ ਗੁਰਮਤ ਦੀ ਰਹਿਣੀ ਬਹਿਣੀ ਗੁਰੂ ਸਾਹਿਬ ਜੀ ਨੇ ਸਾਨੂੰ ਸਿਖਾਈ ਹੈ ਕਿ ਸਾਡੀ ਰਹਿਣੀ ਬਹਿਣੀ ਕਿਸ ਤਰ੍ਹਾਂ ਹੋਵੇ, ਜਿਹੜੀ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਹਾਰਾਜ ਨੇ ਆਖਿਆ ਕਿ ਅੰਜਨ ਮਾਹੇ ਨਿਰੰਜਨ ਰਹੀਏ। ਸੱਚੇ ਪਾਤਸ਼ਾਹ ਨੇ ਕਿ ਚਾਹੇ ਅਸੀਂ ਕੋਈ ਕਿਰਤ ਕਰਦੇ ਹਾਂ, ਕੋਈ ਡਿਊਟੀ ਕਰਦੇ ਹਾਂ, ਕੋਈ ਨੌਕਰੀ ਕਰਦੇ ਹਾਂ, ਕੋਈ ਪਰਿਵਾਰਕ ਕਾਰ ਵਿਹਾਰ ਕਰਦੇ ਹਾਂ, ਜਾਂ ਕੋਈ ਸਾਡਾ ਕੋਈ ਆਪਣਾ ਮੰਨ ਲਓ ਕੋਈ ਵਿਆਹ ਸ਼ਾਦੀਆਂ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਰਦੇ ਹਾਂ, ਤਾਂ ਉਹਦੇ ਵਿੱਚ ਮਹਾਰਾਜ ਕਹਿੰਦੇ ਇੰਨਾ ਜ਼ਿਆਦਾ ਲੀਨ ਨਹੀਂ ਹੋ ਜਾਣਾ, ਇੰਨਾ ਵਿਅਸਤ ਨਹੀਂ ਹੋ ਜਾਣਾ ਕਿ ਦੁਨਿਆਵੀ ਜਿਹੜੇ ਸ਼ਕਤੀਆਂ ਨੇ ਜਾਂ ਦਰਿਆਵੀ ਵਕਾਰ ਨੇ ਉਹ ਤੁਹਾਡੇ 'ਤੇ ਹਾਵੀ ਹੋ ਜਾਣ। ਇੱਕ ਕਮਲ ਫੁੱਲ ਦੀ ਨਿਆਈ ਗੁਰਸਿੱਖ ਨੇ, ਸਿੰਘ ਨੇ ਇਸ ਸੰਸਾਰ ਵਿੱਚ ਵਿਚਰਦਿਆਂ ਸਾਰੀਆਂ ਡਿਊਟੀਆਂ ਨਿਭਾਉਂਦੇ ਨਿਰਲੇਪ ਰਹਿਣਾ। ਇਹ ਵੀ ਨਹੀਂ ਕਿ ਸੰਸਾਰ ਛੱਡ ਕੇ, ਮਹਾਰਾਜ ਨੇ ਇਹ ਵੀ ਨਹੀਂ ਸਾਨੂੰ ਆਖਿਆ ਵੀ ਤੁਸੀਂ ਗ੍ਰਸਤੀ ਨਾ ਕਰੋ, ਸੰਸਾਰ ਛੱਡ ਕੇ ਜੰਗਲਾਂ 'ਚ ਚਲ ਜਾਓ, ਸਾਰਾ ਕੁਛ ਹੀ ਤਿਆਗ ਦਿਓ। ਮਹਾਰਾਜ ਕਹਿੰਦੇ ਸਾਰੀ ਡਿਊਟੀ ਸਿੱਖਾਂ ਨੂੰ ਬਣ ਆਈ ਆ, ਜੇ ਲੋੜ ਪਵੇ ਤੇ ਸਿੱਖ ਕੌਮ ਲਈ ਆਪਣੀ ਜਾਨ ਵੀ ਵਾਰੇ, ਤਿਆਰ ਬਰ ਤਿਆਰ ਵੀ ਰਹੇ। ਜੇ ਲੋੜ ਪਵੇ ਸਿੱਖ ਨੂੰ ਗੁਰਮਤ ਦੇ ਵਿੱਚ ਗਾਂਹ ਪ੍ਰਚਾਰ ਪ੍ਰਸਾਰ ਕਰਨ ਦੀ, ਤੇ ਉਹ ਆਪਣਾ ਆਪ ਉੱਥੇ ਵੀ ਸਮਰਪਣ ਕਰੇ। ਜੇ ਲੋੜ ਪਵੇ ਸਿੱਖ ਦੀਆਂ ਸੇਵਾਵਾਂ ਦੀ ਕਿਸੇ ਹੋਰ ਬੰਨੇ, ਤਾਂ ਆਪ ਗੁਰਮਤ ਦੇ ਜਿੱਥੇ ਗੁਰਮਤ ਦਾ ਪ੍ਰਚਾਰ ਪ੍ਰਸਾਰ ਹੋਵੇ ਨਰੋਲ, ਬਿਨਾਂ ਕਿਸੇ ਦੁਵਿਧਾ ਦੇ ਪਾਏ, ਬਿਨਾਂ ਕਿਸੇ ਮਨ ਦੇ ਵਿੱਚ ਕਿਸੇ ਸ਼ੰਕਾ ਦੇ ਕੀਤੇ, ਨਿਰਵੈਰ ਨਿਰਭਉ ਦੀ ਅਰਾਧਨਾ ਕਰਕੇ ਉਹ ਆਪਣਾ ਪਾਠ ਜਿਹੜਾ
ਉਹ ਸਾਰੀ ਉਮਰ ਪਲੇ ਕਰੇ, ਪਰ ਨਾਲ ਨਾਲ ਆਪਣੀਆਂ ਦੁਨਿਆਵੀ ਡਿਊਟੀਆਂ ਜਿਹੜੀਆਂ ਉਹ ਵੀ ਸਿੰਘ ਨਿਭਾਵੇ। ਇਹ ਗੁਰੂ ਸਾਹਿਬ ਨੇ ਸਾਨੂੰ ਆਦੇਸ਼ ਦਿੱਤਾ ਅਤੇ ਮੈਨੂੰ ਲੱਗਦਾ ਹੈ ਕਿ ਜੋ ਗੁਰੂ ਸਾਹਿਬ ਨੇ ਸਾਨੂੰ ਸਮਝਾਇਆ ਉਹ ਤੋਂ ਵੱਡਾ ਤਾਂ ਕੋਈ ਲੈਸਨ, ਕੋਈ ਸੰਦੇਸ਼, ਕੋਈ ਸੁਜੈਸ਼ਨ ਦੁਨੀਆ 'ਤੇ ਦੇ ਨਹੀਂ ਸਕਦਾ। ਸੋ ਮੈਂ ਇੰਨੀਆਂ ਕੁ ਬੇਨਤੀਆਂ ਕਰਦੀ ਹਾਂ, ਜੇ ਕੋਈ ਮੇਰੇ ਤੋਂ ਜਾਣੇ ਅਣਜਾਣੇ ਵਿੱਚ ਬੋਲਦੇ ਕੋਈ ਗਲਤ ਲਫ਼ਜ਼ ਮੂੰਹੋਂ ਨਿਕਲ ਗਿਆ ਹੋਵੇ ਤਾਂ ਮੈਂ ਮਾफ़ੀ ਮੰਗਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।